शेरे पंजाब 600 AM ते निका हार्दिक स्वागत है। मैं तुहाडा मेजबान हरजीत सिंह गिल दा हरजीत सिंह गिल शो लैके तुहाडी सेवा दे विच हाजिर हां। 10:18 होए ने, 22 सितंबर का दिन है, वरा 2022 का वीरवार है। 6 हो गया आसू ते नानकशे संमत हो गई 554। निका हार्दिक स्वागत है जी। नानकशे संमत जिन्हां ने पढ़न लाया वो सरदार पाल सिंह पुरेवाल, मूल नानकशाही कैलेंडर दे रचेता जिहड़े ने उस फानी संसार तो कूच कर गए। सरदार साहब नू पंथक हलकियां दे विच प्यार करन वाले अपनी आज़ाद जिहड़ी हस्ती दा प्रगटावा करन वाले पंथक दर्दी बहुत प्यार करदे सी। पर तुहानू पता है कि कौम दे विच जिहड़ी अलझा है वह किसे नू भी चिड़दी कला दा प्रतीक जिहड़ा कोई इंसान है उहदे हत्थ छड्डमियां कैंचियां मारदे आ। फिर विवाद चाहे रख होण पर जिहड़ा मूल शाही नानक मूल नानकशाही कैलेंडर उह देगे उह सदा कौम दे नाल रहेगा। ते सरदार साहब स्वर्गवास हो गए ने, मैनूं हुणे न्यूज़ डिपार्टमेंट दस के गया। चलांगे पंजाब नूं, देस पंजाब दे झरोखे चों सरदार नवकिरण सिंह पत्ती गल्लबात करनगे। उस तों बाद अज खास तुहानूं जानकारी देने लिए उग्गे वकील ब्रिजमोहन जी आ रहे हैं। ब्रिजमोहन उन्हें दसणगे एक खास विषय ते गल्लबात करन लई कि ज्यूरी जिहड़ी है, जज की जगह ज्यूरी जद बहिंदी आ, ज्यूरी की है, ज्यूरी दीआं जिहड़ियां ड्यूटियां की ने, ज्यूरी दा जिहड़ा केस फाइनल कीता है वह जज दे कोल पावर है उन्हूं पलटण दी। सारे अलग अलग ज्यूरी दे बारे अज गल्लबात होएगी। आखिरी घंटे च वीरवार नूं आपां अपनी जिंदगी दी गल करदे आं। अज मैं तुहाडे नाल गल इह करनी है कि भई खुश रहण लई पहलां अमीर होना जरूरी है जां फिर खुशी आ जिहड़ी उह अमीरी नाल नहीं जुड़ी हुई, खुश रहण वाला ही बंदा अमीर है, जां अमीर हो के तुसीं फिर खुश रह सकते। 204-204-0600 ओनर नंबर हैगा, 604-204-0600 इस नंबर ते तुसीं ओनर मेरे नाल गलबात करनी है। ते मेरा फोन है जिहड़ा 604-729-1224 है, 604-729-1224 604-729-1224। प्यार भाई भैण जैसा ते वैद नहीं सखैन जैसा, संदेशना नहीं नैण जैसा, किसे ने सीस धोना नहीं, तिखा बोल बिंडे जैसा, स्वाद नहीं चरिंडे जैसा, टेशन बठिंडे जैसा, मिलना खड़ोना नहीं, किला नहीं चितौड़ जैसा, कौल नहीं भदौड़ जैसा, डाकू जीवने मौड़ जैसा, किसे देश होना नहीं, सूरमा नहीं शेर जैसा, भंडारी नहीं कमैर जैसा, ते भगत सिंह दलेर जैसा, दलेर पैदा होना नहीं, कोयल जैसा बोल ते हंस जैसी तोर है नहीं, जहर जैसा कौड़ा ते शहर, शहद जैसा मिठा नहीं, जर्मनी दी तोप ते सफाई नहीं, फ्रांस जैसी रूम उसम रूम दे जवान जेहा, जवान कोई डिठा नहीं, थली जैसा बैल ते इराकी ना ईरान जैसा, बंगर दी मझ जैसा, किसे भी मैं दा पिठा नहीं, रजब अली जैसा ना अकलहीन शायर कोई, वारिस शाह दी हीर ते समान कोई चिट्ठा नहीं, वारिस शाह दी हीर दे समान कोई चिट्ठा नहीं। बाबू रजवली जी दसदे है। सारिआं दा धन्नवाद जिथे भी बैठे हो जी, प्रोग्राम सुन रहे हो। 604-204-0600 ऑन एयर नंबर है, 604-204-0600। सरदार नवकिरण सिंह पत्ती मेरे नाल ने, तुहाडे तक गल्लबात पहुँचाउंदे ने। सरदार हरप्रीत सिंह गिल भोला, फतेहगढ़िया चैंपियन ड्राइविंग स्कूल, 604-897-3600, 604-897-3600। क्लास 1 तो क्लास 7 तक दे लाइसेंस तुसीं इन्हां तों लै सकदे हो, 604-897-3600। ट्रेनिंग पूरी है, वधिया ड्राइवर तुहानूं बना के फिर मार्केट दे विच लोकल नौकरी भी तुहानूं लभ के दिंदे ने, 604-897-3600। ते नाल इको ही जगह है जिथों तुसी इंश्योरेंस संबंधी जानकारी लेनी है। तो जानकारी का मतलब ये नहीं भी इंश्योरेंस भी उतों ही तुसी करवाना, खेड़े नहीं पेंदे, मेरे कहण का मतलब ये है।
604-8282-7213 ਸਰਦਾਰ ਪਰਮਿੰਦਰ ਸਿੰਘ ਥਿੰਨ ਦਾ ਇਹ ਨੰਬਰ ਹੈ, thinkinsurance.ca ਇੱਥੇ ਜਾਣਕਾਰੀ ਤੁਸੀਂ ਸਾਰੀ ਲੈ ਸਕਦੇ ਹੋ। ਮਿਲੀਅਨ ਡਾਲਰ ਰਾਉਂਡ ਟੇਬਲ ਜਿਹੜਾ ਟੌਪ ਆਫ ਦਾ ਟੇਬਲ ਦਾ ਅਵਾਰਡ ਉਹਨਾਂ ਨੂੰ ਮਿਲਿਆ ਹੋਇਆ। 604-8282-7213 ਸਰ ਨਵਕਿਰਨ ਸਿੰਘ ਜੀ ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਅੱਛਾ ਰੇਲਾਂ ਫੇਰ ਪੰਜਾਬ 'ਚ ਰੁਕੀਆਂ ਜੀ? ਜੀ ਗਿੱਲ ਸਾਹਿਬ, ਅੱਜ ਪੰਜਾਬ ਦੇ ਵਿੱਚ ਰੇਲ ਗੱਡੀਆਂ ਮੁਕੰਮਲ ਰੂਪ ਦੇ ਵਿੱਚ ਬੰਦ ਰਹੀਆਂ। 12 ਵਜੇ ਤੋਂ 3 ਵਜੇ ਤੱਕ ਦਾ ਤਾਂ ਸੱਦਾ ਹੀ ਸੀਗਾ ਕਿਸਾਨਾਂ ਦਾ, ਲੇਕਿਨ ਰੇਲਾਂ ਨੇ ਜਿਹੜੀਆਂ ਉਹ ਉਦੋਂ ਪਹਿਲਾਂ ਹੀ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ। ਔਰ ਫਿਰ ਵੀ ਰੇਲ ਦਾ ਸਿਸਟਮ ਆਪਣੇ ਬਹੁਤੇ ਸਰੋਤਿਆਂ ਨੂੰ ਪਤਾ ਹੀ ਹੈ ਕਿਵੇਂ ਦਾ ਹੁੰਦਾ, ਜੇ ਇੱਕ ਵਾਰ ਲੇਟ ਹੋ ਗਈ 2-3 ਦਿਨ ਲੇਟ ਹੀ ਚੱਲੀ ਜਾਂਦੀਆਂ ਨੇ, ਇਹਨਾਂ ਦਾ ਸਿਸਟਮ ਨਿਕਲਣਾ ਔਖਾ ਹੋ ਜਾਂਦਾ। ਸੋ ਅੱਜ ਪੰਜਾਬ ਦੇ ਵਿੱਚ ਰੇਲ ਗੱਡੀਆਂ ਬੰਦ ਹੋਈਆਂ। ਵੱਡੀ ਗੱਲ ਇਹ ਹੈ ਕਿ ਇਹ ਰੇਲ ਗੱਡੀਆਂ ਅੱਜ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਬੰਦ ਰਹੀਆਂ, ਕਿਉਂਕਿ ਮੋਸਟਲੀ ਇਹ ਹੁੰਦਾ ਗਾ ਕਿ ਰੇਲ ਗੱਡੀਆਂ ਸੈਂਟਰ ਦਾ ਵਿਭਾਗ ਆ, ਰੇਲ ਗੱਡੀਆਂ ਕੇਂਦਰ ਸਰਕਾਰ ਖਿਲਾਫ ਰੋਕੀਆਂ ਜਾਂਦੀਆਂ। ਪਰ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦਿਆਂ ਕਿਸਾਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਰੇਲਾਂ ਰੋਕੀਆਂ। ਔਰ ਪੰਜਾਬ ਸਰਕਾਰ ਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਗਿੱਲ ਸਾਹਿਬ, ਇੱਕ ਤਾਂ ਜਿਹੜਾ ਲੰਪੀ ਸਕਿਨ ਬਿਮਾਰੀ ਦੇ ਕਰਕੇ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ, ਗਾਈਆਂ ਬਹੁਤ ਮਰ ਗਈਆਂ, ਉਸ ਮਸਲੇ 'ਚ ਕੋਈ ਸਰਵੇ ਨਹੀਂ ਕਰਾਇਆ, ਕੋਈ ਕਿਸੇ ਨੂੰ ਧੇਲਾ ਜਿਹੜਾ ਦਿੱਤਾ ਨਹੀਂ, ਟਾਲਾ ਵੱਟ ਲਿਆ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਗੁਲਾਬੀ ਸੁੰਡੀ ਤੇ ਇੱਕ ਨਕਲੀ ਕੀਟਨਾਸ਼ਕਾਂ ਦੇ ਕਰਕੇ ਨਰਮਾ ਤਬਾਹ ਹੋਇਆ, ਉਹਦਾ ਮੁਆਵਜ਼ਾ ਜਿਹੜਾ ਉਹਦੇ ਵਾਲੇ ਪਾਸੇ ਨੂੰ ਨਹੀਂ ਤੁਰੇ। ਇਸ ਤੋਂ ਇਲਾਵਾ ਗਿੱਲ ਸਾਹਿਬ ਗੱਲਬਾਤ ਕਰੀਏ ਤਾਂ ਜੀਰਾ ਨੇੜੇ ਇੱਕ ਸ਼ਰਾਬ ਦੀ ਫੈਕਟਰੀ 1.25 ਮਹੀਨੇ ਤੋਂ ਧਰਨਾ ਚੱਲ ਰਿਹਾ ਧਰਤੀ 'ਚੋਂ, ਜਿੱਥੇ 300 ਫੁੱਟ ਤੇ ਬੋਰ ਕਰਦੇ ਨੇ, 350 ਤੇ ਕਰਦੇ ਨੇ, 400 ਫੁੱਟ ਤੇ ਬੋਰ ਕਰਦੇ ਨੇ, ਥੱਲਿਓਂ ਲਾਹਣ ਆਉਂਦਾ ਅਲਕੋਹਲ ਦੀ ਵੇਸਟੇਜ ਕਹਿ ਲਈਏ ਉਹ ਆਉਂਦੀ ਹੈ। ਔਰ ਲੋਕ ਇਹ ਕਹਿ ਰਹੇ ਨੇ ਕਿ ਮਾਲਬਰੋ ਜਿਹੜੀ ਸ਼ਰਾਬ ਦੀ ਫੈਕਟਰੀ ਹੈ ਇਹਨੂੰ ਬੰਦ ਕਰੋ ਜੀ। ਇਸ ਤੋਂ ਇਲਾਵਾ ਜੀ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇੱਕ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਬਠਿੰਡਾ ਜ਼ਿਲ੍ਹੇ ਦੇ ਵਿੱਚ ਆਪਦਾ ਖੇਤ ਪੱਧਰਾ ਕਰ ਰਿਹਾ ਸੀ, ਔਰ ਇਹਨਾਂ ਦਾ MLA ਸੁਖਵੀਰ ਸਿੰਘ ਮਾਈਸਰਖਾਨਾ ਮੌੜ ਮੰਡੀ ਵਾਲਾ ਖੇਤ 'ਚ ਜਾ ਵੜਿਆ, ਜਾ ਕੇ ਗਿੱਲ ਸਾਹਿਬ ਕਹਿੰਦਾ ਤੂੰ ਤਾਂ ਮਾਈਨਿੰਗ ਕਰ ਰਿਹਾ, ਕਹਿੰਦਾ ਮਾਈਨਿੰਗ ਨੀ ਮੈਂ ਤਾਂ ਪੱਧਰਾ ਕਰ ਰਿਹਾ, ਸਾਡੇ ਤਾਂ ਟਿੱਬੇ ਨੇ ਬਠਿੰਡੇ ਦੇ ਟਿੱਬੇ ਪੱਧਰੇ ਕਰ ਰਿਹਾ, ਕਹਿੰਦਾ ਨਾ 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 ਇਹ ਤਾਂ ਮਾਈਨਿੰਗ ਹੈ, 3 ਫੁੱਟ ਤੋਂ ਥੱਲੇ ਮਾਈਨਿੰਗ ਹੁੰਦੀ ਆ। ਔਰ ਉੱਥੇ ਉਹਨੇ ਥਾਣੇਦਾਰ ਨੂੰ ਫੋਨ ਕੀਤਾ, ਥਾਣੇਦਾਰ ਆਇਆ ਨੀ, ਥਾਣੇਦਾਰ ਸਸਪੈਂਡ ਲਾਈਨ ਹਾਜ਼ਰ ਕਰਾਤਾ। ਉਸ ਤੋਂ ਬਾਅਦ ਉਹਨੇ DSP ਨੂੰ SSP ਨੂੰ ਫੋਨ ਕੀਤੇ, ਵੱਡੇ ਅਫਸਰ ਆ ਗਏ, ਕਿਸਾਨ ਦੇ ਖਿਲਾਫ ਟਰੈਕਟਰ ਫੜ ਲਏ, ਉਹਨਾਂ ਖਿਲਾਫ ਮਾਈਨਿੰਗ ਐਕਟ ਲਾਤਾ। ਇਹ ਵੀ ਮਸਲਾ ਸੀਗਾ ਕਿ ਅਸੀਂ ਜ਼ਮੀਨ ਪੱਧਰੀ ਕਰਦੇ ਹਾਂ, ਸਰਕਾਰ ਕਹਿੰਦੀ 3 ਫੁੱਟ ਤੋਂ ਥੱਲੇ ਜੇ ਤੁਸੀਂ ਪੱਧਰੀ ਵੀ ਕਰੋਗੇ ਮਾਈਨਿੰਗ ਐਕਟ ਹੈ, ਮਾਈਨਿੰਗ ਤਹਿਤ ਕੇਸ ਦਰਜ ਹੋਣਗੇ। ਖੈਰ ਇਸ ਮਸਲੇ ਦੇ ਵਿੱਚ ਤਾਂ ਅੱਜ ਕਿਸਾਨਾਂ ਦੀ ਜਿੱਤ ਹੋਈ ਹੈ ਕਿ ਰੇਲਵੇ ਲਾਈਨ ਦੇ ਉੱਤੇ ਆ ਕੇ SSP ਨੂੰ ਕਹਿਣਾ ਪਿਆ, ADC ਨੂੰ ਕਹਿਣਾ ਪਿਆ ਕਿ ਅਸੀਂ ਇਹ ਕੇਸ ਵਾਪਸ ਲੈਂਦੇ ਹਾਂ, ਇਹ ਕੇਸ ਕਿਸਾਨ ਦੇ ਖਿਲਾਫ ਗਲਤ ਹੋ ਗਿਆ ਸੀ, ਲੇਕਿਨ MLA ਇਹਨਾਂ ਦਾ ਹਜੇ ਤੱਕ ਨਹੀਂ ਸੀ ਮੰਨ ਰਿਹਾ। ਸੋ ਇਸ ਮਸਲੇ ਨੂੰ ਲੈ ਕੇ ਕਿਸਾਨਾਂ ਨੇ ਸੰਘਰਸ਼ ਸ਼ੁਰੂ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤਿੱਖਾ ਆਊਗਾ, ਕਿਉਂਕਿ ਪਿਛਲੇ ਦਿਨਾਂ 'ਚ ਬੇਰੁਜ਼ਗਾਰਾਂ ਦੇ ਕਈ ਥਾਂ ਲਾਠੀਚਾਰਜ ਹੋਏ ਨੇ ਪੰਜਾਬ ਸਰਕਾਰ ਖਿਲਾਫ ਧਰਨਿਆਂ ਦੌਰਾਨ, ਉੱਚ ਸਿੱਖਿਆ ਮੰਤਰੀ ਮੀਤ ਹੇਅਰ ਦੀ ਕੋਠੀ ਮੂਹਰੇ ਪ੍ਰੋਫੈਸਰਾਂ ਨੂੰ ਬੇਤਹਾਸ਼ਾ ਕੁੱਟਿਆ ਗਿਆ, ਉਹ ਵੀ ਸਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰੇ ਸੰਗਠਿਤ ਹੋ ਕੇ ਆ ਰਹੇ ਨੇ ਜੀ। ਅੱਛਾ ਜੀ, ਸਮਾਗਮ ਇੱਕ ਰੋਜ਼ਾ ਜਿਹੜਾ ਸੱਦਿਆ ਸੀ ਉਹ ਤਾਂ ਰਾਜਪਾਲ ਨੇ ਡੱਕਤਾ, ਹੁਣ ਕੀ ਹੋ ਰਹੀ ਹੈ ਰਾਜਨੀਤੀ? ਹੁਣ ਗਿੱਲ ਸਾਹਿਬ ਦੇਖੋ, ਇਹ ਮਸਲਾ ਪੋਲੀਟੀਕਲ ਬਣ ਗਿਆ। ਅੱਜ ਆਮ ਆਦਮੀ ਪਾਰਟੀ ਵਾਲੇ ਨੇ ਤਾਂ ਕਿ ਗਵਰਨਰ ਸਾਹਿਬ ਨੇ ਸਾਡਾ ਇੱਕ ਦਿਨ ਦਾ ਜਿਹੜਾ ਸੈਸ਼ਨ ਆ ਉਹ ਰੱਦ ਕਰਤਾ, ਉਹਨੂੰ ਲੈ ਕੇ ਪ੍ਰੋਟੈਸਟ ਕੀਤਾ ਰਾਜਪਾਲ ਭਵਨ ਵੱਲ ਨੂੰ। ਰਾਹ ਦੇ ਵਿੱਚ ਤਖਤੀਆਂ ਇਹਨਾਂ ਨੇ ਚੱਕੀਆਂ ਹੋਈਆਂ ਸੀ, ਪ੍ਰੋਟੈਸਟ ਕਰਦਿਆਂ ਨੇ ਨਾਰੇ ਮਾਰਦੇ ਇਹ ਉੱਧਰ ਨੂੰ ਵਧੇ, ਉੱਥੇ ਪੁਲਿਸ ਨੇ ਰੋਕ ਲਏ, ਉੱਥੇ ਧਰਨਾ ਲਾ ਕੇ ਬੈਠ ਗਏ ਆਮ ਆਦਮੀ ਪਾਰਟੀ ਦੇ ਲੀਡਰ। ਔਰ ਇਹਨਾਂ 'ਚੋਂ ਵੱਡੀ ਗੱਲ ਇਹ ਕਿ ਬਹੁਤਿਆਂ ਨੇ ਹਿੰਦੀ ਦੀਆਂ ਤਖਤੀਆਂ ਫੜੀਆਂ ਹੋਈਆਂ ਸੀ ਗਿੱਲ ਸਾਹਿਬ, ਹਿੰਦੀ 'ਚ ਲਿਖੇ ਹੋਏ ਨਾਰੇ। ਹੁਣ ਜੇ ਦਿੱਲੀ ਜਾ ਕੇ ਹਿੰਦੀ ਦੀਆਂ ਤਖਤੀਆਂ ਕੋਈ ਫੜੇ ਮੰਨੀ ਗੱਲ, ਔਰ ਚੰਡੀਗੜ੍ਹ ਸਾਡੇ ਪੰਜਾਬ ਦੇ ਪਿੰਡਾਂ ਨੂੰ ਜਾੜ ਕੇ ਵਸਾਇਆ ਗਿਆ, ਸਾਡਾ ਪੰਜਾਬ ਦਾ ਹੱਕ ਹੈ, ਬਾਕੀ ਚੰਡੀਗੜ੍ਹ 'ਚ ਤਾਂ ਪੰਜਾਬੀ ਜਾਣਦੇ ਨੇ ਲੋਕ, ਉੱਥੇ ਕਿਉਂ ਹਿੰਦੀ ਵਾਲੀਆਂ ਤਖਤੀਆਂ ਫੜੀ ਫਿਰਦੇ ਸੀ ਇਹਨਾਂ ਦੇ MLA? ਦੂਜੀ ਗੱਲ, ਮਾਨਸਾ ਵਾਲਾ ਜਿਹੜਾ ਇਹਨਾਂ ਦਾ MLA ਸਾਹਿਬ ਆ ਵਿਜੇ ਸਿੰਗਲਾ ਜੀ, ਜਿਹੜਾ ਸਿਹਤ ਮੰਤਰੀ ਸੀ ਕੁਰਸੀ ਤੋਂ ਲਾਇਆ ਸੀ, ਉਹ ਵੀ ਹਿੰਦੀ ਦੀ ਤਖਤੀ ਚੱਕੀ ਫਿਰੇ। ਮੈਨੂੰ ਤਾਂ ਇਹ ਨੀ ਸਮਝ ਆਈ ਵੀ ਉਹ ਮੂਹਰੇ ਲੀਡਰ ਬਣਿਆ ਫਿਰਦਾ ਸੀਗਾ ਕਿ ਆਮ ਆਦਮੀ ਪਾਰਟੀ ਨੇ ਉਹਦੇ ਬਾਰੇ ਅਜੇ ਤੱਕ ਸਪਸ਼ਟ ਹੀ ਨਹੀਂ ਕੀਤਾ। ਭਗਵੰਤ ਮਾਨ ਨੇ ਉਦੋਂ ਕਿਹਾ ਸੀ ਕਿ ਮੇਰੇ ਕੋਲ ਸਬੂਤ ਆ, ਉਹ ਮੰਨਿਆ ਗਾ ਉਹਨੇ ਕਰਪਸ਼ਨ ਕੀਤੀ ਹੈ, ਤੇ ਫਿਰ ਅੱਜ ਕਿਵੇਂ ਪਾਰਟੀ ਦਾ ਲੀਡਰ? ਖੈਰ ਫਿਰ ਵੀ ਇਹਨਾਂ ਨੇ ਗਿੱਲ ਸਾਹਿਬ ਕੀਤਾ ਗਵਰਨਰ ਹਾਊਸ ਵੱਲ ਨੂੰ ਪ੍ਰੋਟੈਸਟ,
ਔਰ ਭਾਰਤੀ ਜਨਤਾ ਪਾਰਟੀ ਵਾਲੇ ਇਕੱਠੇ ਹੋ ਕੇ ਆ ਗਏ ਕਿ ਅਸੀਂ ਭਗਵੰਤ ਮਾਨ ਦੀ ਕੋਠੀ ਨੂੰ ਚੱਲੇ ਹਾਂ ਚੰਡੀਗੜ੍ਹੀ, ਔਰ ਉਹਨਾਂ ਨੇ ਉੱਥੇ ਜਿੱਥੇ ਰੋਕਾਂ ਲਾਈਆਂ ਗਾਹਾਂ ਪਾਣੀ ਦੀਆਂ ਵਿਛਾੜਾਂ ਮਾਰੀਆਂ, ਔਰ ਗਿੱਲ ਸਾਹਿਬ ਉੱਥੇ ਉਹ ਲੋਕਾਂ 'ਚ ਪਾਣੀ ਦੀਆਂ ਵਿਛਾੜਾਂ ਖਾ ਰਹੇ ਸੀ, ਅਸ਼ਵਨੀ ਸ਼ਰਮੇ ਵਰਗੇ, ਕੇਵਲ ਢਿੱਲੋਂ ਵਰਗੇ ਵੱਡੇ ਵੱਡੇ ਸੰਤਕਾਰ, ਸੁਨੀਲ ਜਾਖੜ ਵੀ ਨਾਲ ਫਿਰਦਾ ਸੀਗਾ, ਔਰ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਕਦੇ ਹਾਂ ਦਾ ਨਾਰਾ ਨੀ ਮਾਰਿਆ ਜਦੋਂ ਬੇਰੁਜ਼ਗਾਰਾਂ 'ਤੇ ਪਾਣੀ ਦੀਆਂ ਵਿਛਾੜਾਂ ਪੈਂਦੀਆਂ ਨੇ ਨਾ, ਇਹ ਕਦੇ ਨੀ ਜਾ ਕੇ ਖੜੇ ਬੇਰੁਜ਼ਗਾਰਾਂ ਨਾਲ, ਨਾ ਭਾਜਪਾ ਵਾਲੇ, ਨਾ ਕਾਂਗਰਸ ਵਾਲੇ, ਨਾ ਆਮ ਆਦਮੀ ਪਾਰਟੀ ਵਾਲੇ, ਔਰ ਅੱਜ ਉੱਥੇ ਪ੍ਰੋਟੈਸਟ ਕਰ ਰਹੇ ਸੀਗੇ। ਉਧਰੋਂ ਕਾਂਗਰਸ ਨੇ ਵੀ ਗਿੱਲ ਸਾਹਿਬ, ਭਾਵੇਂ ਇਹ ਤਾਂ ਦੋਨੇ ਪਾਰਟੀਆਂ 'ਚ ਚੰਡੀਗੜ੍ਹ ਦੀਆਂ ਸੜਕਾਂ 'ਤੇ ਨਜ਼ਰ ਆਈਆਂ ਵੱਖੋ ਵੱਖਰੇ ਰੂਪ 'ਚ, ਕਾਂਗਰਸ ਵਾਲੇ ਨੇ ਮੀਟਿੰਗ ਕੀਤੀ, ਮੀਟਿੰਗ ਤੋਂ ਬਾਅਦ ਰਾਜੇ ਬਣਿੰਗ ਨੇ ਆਖਿਆ ਮੈਂ ਵੀ ਸ਼ੁਰਲੀ ਛੱਡ ਦਿਆਂ, ਵੀ ਉਹ ਕਹਿੰਦਾ 25-25 ਕਰੋੜ ਰੁਪਇਆ ਦੇ ਰਹੇ ਨੇ ਸਾਡੇ, ਉਦੋਂ 10 ਜਾ ਰਹੇ ਨੇ, ਗਿੱਲ ਸਾਹਿਬ ਸ਼ੁਰਲੀ ਉਹਨੇ ਅੱਜ ਛੱਡਤੀ, ਕਹਿੰਦਾ 9 MLA ਤਾਂ ਆਮ ਆਦਮੀ ਪਾਰਟੀ ਦੇ ਸਾਡੇ ਵੀ ਸੰਪਰਕ 'ਚ ਨੇ, ਸਾਡੇ 'ਚ ਨਹੀਂ ਆਉਣ ਨੂੰ ਫਿਰਦੇ, ਆਪਦੇ ਵਾਲੇ ਸਮਝਦੇ ਨੀ, ਆਮ ਆਦਮੀ ਪਾਰਟੀ ਵਾਲੇ ਕਹਿੰਦਾ ਸਾਡੇ ਕਣੀ ਆਉਣ ਨੂੰ ਫਿਰਦੇ ਨੇ, ਸ਼ੁਰਲੀ ਉਹਨੇ ਵੀ ਛੱਡਤੀ। ਖੈਰ ਚਲੋ, ਜਦੋਂ ਦੌਰ ਹੁੰਦਾ ਸ਼ੁਰਲੀਆਂ ਛੱਡਣ ਦਾ ਸਾਰੇ ਹੀ ਛੱਡ ਰਹੇ ਨੇ, ਸੋ ਇਹ ਮਸਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਧਰੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਅੱਜ ਕੈਬਨਿਟ ਮੀਟਿੰਗ ਕੀਤੀ ਗਈ ਭਗਵੰਤ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ। ਕੈਬਨਿਟ ਮੀਟਿੰਗ ਦੇ ਵਿੱਚ ਗਿੱਲ ਸਾਹਿਬ ਇਹ ਫੈਸਲਾ ਕੀਤਾ ਕਿ 27 ਸਤੰਬਰ ਨੂੰ ਇੱਕ ਰੋਜ਼ਾ ਅਜਲਾਸ ਆ, ਸੈਸ਼ਨ ਆ ਜਿਹੜਾ ਉਹ ਬੁਲਾ ਲਿਆ ਗਿਆ। ਬਸ ਫਰਕ ਸਿਰਫ ਇਹ ਹੈ ਕਿ ਜਿਹੜਾ ਪਹਿਲਾਂ ਇੱਕ ਰੋਜ਼ਾ ਸੈਸ਼ਨ ਬੁਲਾਇਆ ਸੀਗਾ ਉਹ ਸੈਸ਼ਨ ਇਸ ਕਰਕੇ ਬੁਲਾਇਆ ਸੀਗਾ ਕਿ ਉੱਥੇ ਅਸੀਂ ਬਹੁਮਤ ਸਾਬਤ ਕਰਨਾ ਹੈ, ਜਿਹੜਾ ਹੁਣ ਇਹਨਾਂ ਨੇ ਟੈਕਨੀਕਲੀ ਇਹਦੇ 'ਚ ਫਰਕ ਪਾ ਲਿਆ, ਹੁਣ ਵਾਲਾ ਰੱਦ ਨਹੀਂ ਹੋ ਸਕਦਾ, ਕਿਉਂਕਿ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਮਸਲੇ ਵਿਚਾਰਨੇ ਇਹਦੇ 'ਚ। ਦੋ ਮਸਲੇ ਚਿੰਨਤ ਕੀਤੇ ਨੇ, ਪਰਾਲੀ ਤੇ ਬਿਜਲੀ, ਕਹਿੰਦੇ ਪਰਾਲੀ ਦੇ ਮਸਲੇ ਤੇ ਔਰ ਬਿਜਲੀ ਦੇ ਮਸਲੇ ਤੇ ਅਸੀਂ ਡਿਸਕਸ ਕਰਨਾ, ਇਸ ਕਰਕੇ ਅਸੀਂ ਇੱਕ ਰੋਜ਼ਾ ਸੈਸ਼ਨ ਹੈਗਾ ਜਿਹੜਾ ਉਹ ਬੁਲਾਇਆ। ਸੋ ਹੁਣ 27 ਸਤੰਬਰ ਨੂੰ ਇੱਕ ਰੋਜ਼ਾ ਸੈਸ਼ਨ ਹੈਗਾ ਜਿਹੜਾ ਉਹ ਹੋਊਗਾ, ਕਿਵੇਂ ਨੇਪਰੇ ਚੜ੍ਹਦਾ, ਕੀ ਰਾਜਨੀਤੀ ਉਹਦੇ 'ਚ ਹੁੰਦੀ ਹੈ, ਕੀ ਚਰਚਾ, ਇੱਕ ਦਿਨ 'ਚ ਕੀ ਚਰਚਾ ਹੋਣੀ ਹੈ ਗਿੱਲ ਸਾਹਿਬ, ਚਰਚਾ ਕਰਨੀ ਹੈ ਤਾਂ ਕਈ ਦਿਨ ਰੱਖਣ। ਦੂਜਾ ਇਹ ਕਿ ਬੂਹੇ ਆਈ ਜਨ ਬਿਨੋ ਕੁੜੀ ਦੇ ਕੰਨ, ਪਰਾਲੀ ਤਾਂ ਫੂਕਣ ਤੇ ਆ ਗਏ ਕਿਸਾਨ, ਉਹਨਾਂ ਕੋਲੇ ਹੁਣ ਤੱਕ ਕੋਈ ਹੱਲ ਨਹੀਂ ਦਿੱਤਾ, ਹੁਣ ਇਹਨਾਂ ਨੇ ਚਰਚਾ ਕਰਨੀ ਹੈ ਜੀ। ਕਾਰਨ ਇੱਕ ਹੋ ਗਿਆ ਨਾ ਜੀ, ਉਹਨਾਂ ਦੀ ਰੱਖੀ ਇੱਟ ਜਿਹੜੀ ਚੱਕਤੀ ਰਾਜਪਾਲ ਨੇ, ਰੌਲਾ ਇਹ ਆ। ਅੱਛਾ, ਕਿਹੜਾ ਵਿਧਾਇਕ ਤੇ ਪੁਲਸੀਆ ਲੜੇ ਜਲੰਧਰ ਦੇ ਵਿੱਚ, ਕਿਹੋ ਜਿਹੀ ਲੜਾਈ ਹੋਈ? ਇਹ ਤਾਂ ਗਿੱਲ ਸਾਹਿਬ ਪੂਰੀ ਜੰਮ ਕੇ ਲੜਾਈ ਹੋਈ ਇੱਕ ਦੂਜੇ ਦੇ ਨਾਲ ਦੇ ਤਰੇ ਦੀ, ਔਰ ਵੀਡੀਓ ਵੀ ਵਾਇਰਲ ਹੋ ਗਈ ਕਹਿੰਦੇ। ਅੱਛਾ, ਔਰ ਮਸਲਾ ਗਿੱਲ ਸਾਹਿਬ ਇਹ ਬਣਿਆ, ਇਹ ਹੈਗਾ ਆਮ ਆਦਮੀ ਪਾਰਟੀ ਦਾ MLA ਜਲੰਧਰ ਤੋਂ ਰਮਨ ਅਰੋੜਾ, ਤੇ ਉਧਰੋਂ ਦੂਜਾ ਹੈਗਾ DCP ਡਿਪਟੀ ਕਮਿਸ਼ਨਰ ਪੁਲਿਸ, ਉਹ ਹੈਗਾ ਨਰੇਸ਼ ਡੋਗਰਾ। ਅੱਛਾ, ਨਰੇਸ਼ ਡੋਗਰਾ ਤੇ ਆਮ ਆਦਮੀ ਪਾਰਟੀ ਦੇ MLA ਰਮਨ ਅਰੋੜਾ ਦੇ ਵਿੱਚ ਜੰਮ ਕੇ ਜਿਹੜੀ ਹੈਗੀ ਉਹ ਲੜਾਈ ਹੋਈ ਹੈ। ਦਰਅਸਲ ਮਸਲਾ ਇਹ ਸੀ, ਉੱਥੇ ਸ਼ਾਸਤਰੀ ਨਗਰ ਆ ਜਿਹੜਾ ਜਲੰਧਰ ਦਾ, ਉੱਥੇ ਦੋ ਦੁਕਾਨਾਂ ਨੂੰ ਲੈ ਕੇ ਵਿਵਾਦ। ਹੁਣ ਦੱਸਦੇ ਦਾ ਸੀਗਾ MLA ਤੇ ਦੂਜੇ ਪਾਸੇ ਸੀਗਾ DCP। MLA ਇੱਕ ਪਾਸੇ ਜ਼ੋਰ ਜਮਾਈ ਕਰ ਰਿਹਾ ਸੀ, DCP ਦੂਜੇ ਪਾਸੇ ਕਰ ਰਿਹਾ ਸੀ। ਇਹਨਾਂ ਦੀ ਉੱਥੇ ਆਪਸ ਦੇ ਵਿੱਚ ਦੁਕਾਨਦਾਰਾਂ ਦੇ ਸਾਹਮਣੇ ਤੂੰ ਤੂੰ ਮੈਂ ਹੋ ਗਈ ਗਾਲੀ ਗਲੋਚ, ਗਾਲੀ ਗਲੋਚ ਗਿੱਲ ਸਾਹਿਬ ਵੱਧ ਗਈ, ਧੱਕੇ ਮੁੱਕੀ ਤੱਕ ਪਹੁੰਚ ਗਈ। ਉਦੋਂ ਬਾਅਦ ਕੁਛ ਵਿੱਚ ਪੈ ਗਏ ਵੀ ਚਲੋ ਬਹਿ ਕੇ ਮਸਲਾ ਹੱਲ ਕਰ ਲਓ, ਕਹਿੰਦੇ ਚਲੋ ਜੀ ਬਹਿ ਕੇ ਗੱਲ ਕਰ ਲੈਂਦੇ ਹਾਂ। ਇੱਕ ਪਾਸੇ ਟਾਇਰਾਂ ਦੀ ਦੁਕਾਨ ਦਾ ਮਾਲਕ ਸੀ, ਦੂਜੇ ਪਾਸੇ ਕੱਪੜਾ ਵਪਾਰੀ ਸੀ, ਔਰ ਇਹ ਦੱਸਦੇ ਨੇ ਕਿ ਕੱਪੜਾ ਵਪਾਰੀ ਦਾ ਪੱਖ ਹੈਗਾ ਜਿਹੜਾ ਉਹ ਪੁਲਿਸ ਅਫਸਰ ਲੈ ਰਿਹਾ ਸੀ, ਔਰ ਟਾਇਰਾਂ ਦੀ ਦੁਕਾਨ ਵਾਲੇ ਦੇ ਪੱਖ ਦੇ ਵਿੱਚ MLA ਸੀ। ਬਾਅਦ ਦੇ ਵਿੱਚ ਕਹਿੰਦੇ ਇੱਕ ਮੀਡੀਆ ਹਾਊਸ ਦੇ ਇੱਕ ਪੱਤਰਕਾਰ ਦੇ ਮੀਡੀਆ ਹਾਊਸ ਦੇ ਅਦਾਰੇ ਦੇ ਉੱਥੇ ਦੋਨਾਂ ਨੂੰ ਬੁਲਾ ਲਿਆ ਵੀ ਆ ਜਾਓ ਗੱਲ ਨਿਬੇੜੀਏ। ਗਿੱਲ ਸਾਹਿਬ ਗੱਲ ਕੀ ਨਿਬੇੜਨੀ ਸੀ, ਗਾਲੀ ਗਲੋਚ, ਧੱਕਾ ਮੁੱਕੀ, ਉੱਥੋਂ ਕੁੱਟਮਾਰ ਹੋ ਗਈ। ਕੁੱਟਮਾਰ ਤੋਂ ਬਾਅਦ ਜਿਹੜੀ ਵੀਡੀਓ ਕਹਿੰਦੇ ਵਾਇਰਲ ਹੋਈ ਆ ਉਹਦੇ ਵਿੱਚ ਤਾਂ ਇਹ ਪਤਾ ਲੱਗਿਆ ਹੈਗਾ ਕਿ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਜਿਹੜੇ ਉਹ ਪੁਲਿਸ ਅਫਸਰ ਨੂੰ ਕੁੱਟ ਗਏ। ਇਹ ਗੱਲ ਅਜੇ ਤੱਕ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਦੋਂ ਬਾਅਦ ਪੁਲਿਸ ਕੇਸ ਬਣਨ ਦੀਆਂ ਗੱਲਾਂ ਹੋਰ ਕਹਾਣੀਆਂ ਤੁਰ ਪਈਆਂ। ਖੈਰ ਰਾਤ ਹੁੰਦਿਆਂ ਹੁੰਦਿਆਂ ਇਸ ਮਸਲੇ ਦੇ ਉੱਤੇ ਹੁਣ ਸਮਝੌਤਾ ਦੋਨਾਂ ਨੂੰ ਬਿਠਾ ਕੇ ਕਰਾਤਾ, ਸਰਕਾਰ ਤੱਕ ਗੱਲ ਵੱਗ ਗਈ ਸੀ, ਗੱਲ ਬਹੁਤ ਵੱਡੀ ਪੱਧਰ ਦੇ ਉੱਤੇ ਉੱਡ ਗਈ ਸੀ, ਭਾਵੇਂ ਬਹੁਤ ਸਾਰੇ ਮੀਡੀਆ ਅਦਾਰੇ ਚੁੱਪ ਕਰਕੇ ਬਹਿ ਗਏ, ਇਸ ਮਸਲੇ ਨੂੰ ਦਿਖਾਇਆ ਨਹੀਂ, ਕਿਉਂਕਿ ਵੀ ਸਰਕਾਰ ਦੀ ਜਾਂ ਵਿਧਾਇਕ ਦੀ ਬਦਕੋਈ ਹੋਊਗੀ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਅਫਸਰਾਂ ਨੂੰ ਪੈ ਨਿਕਲੇ, ਦਿਖਾਇਆ ਨੀ। ਲੇਕਿਨ ਇਹਦੀ ਚਰਚਾ ਗਿੱਲ ਸਾਹਿਬ ਜਿਹੜੀ ਹੈ ਉਹ ਭੱਜ ਗਈ। ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇਸ ਵਿਸ਼ੇ ਤੇ ਟਵੀਟ ਕਰਤਾ, ਖਹਿਰਾ ਹੋਰੀ ਕਹਿੰਦੇ ਵੀ ਦੇਖੋ ਜਿਹੜਾ ਦੁਕਾਨ ਪਿੱਛੇ ਲੜਦਾ ਫਿਰਦਾ ਹੈ, ਜੇ 25 ਕਰੋੜ ਦੀ ਆਫਰ ਕੀਤੀ ਹੁੰਦੀ ਫਿਰ ਤੁਸੀਂ ਆਪ ਸੋਚ ਸਕਦੇ ਹੋ ਕਹਿੰਦੇ ਕੀ ਹੁੰਦਾ। ਤਾਂ ਇਹ ਇਸ ਤਰੀਕੇ ਦੇ ਨਾਲ ਉਹਦੇ ਟਵੀਟ ਤੋਂ ਬਾਅਦ ਵਾਹਵਾ ਮਸਲਾ ਭੱਜ ਗਿਆ ਜੀ। ਅੱਛਾ ਜੀ, ਹੁਣ ਦੱਸਿਓ ਵੀ ਦੇਵੀ ਲਾਲ ਉਹਨਾਂ ਦੇ ਜਨਮ ਦਿਨ ਤੇ
ਕੌਣ ਕੌਣ ਇਕੱਠੇ ਹੋ ਰਹੇ ਨੇ ਹਰਿਆਣੇ 'ਚ? ਦੇਖੋ ਜੀ, ਦੇਵੀ ਲਾਲ ਹੋਰਾਂ ਦਾ ਜਨਮ ਦਿਨ ਆ ਜਿਹੜਾ, ਉਹ ਬਹੁਤ ਭਖਵਾਂ ਸਿਆਸੀ ਖਾੜਾ ਬੰਦ ਹੈ। ਔਰ ਦੇਵੀ ਲਾਲ ਹੋਰਾਂ ਦੇ ਜਨਮ ਦਿਨ ਮੌਕੇ 25 ਸਤੰਬਰ ਨੂੰ ਭਾਰਤੀ ਜਨਤਾ ਪਾਰਟੀ ਦੇ ਵਿਰੋਧੀ ਜਿਹੜੇ ਲੀਡਰ ਨੇ ਉਹ ਸਾਰੇ ਇਕਜੁੱਟ ਹੋ ਕੇ ਆ ਰਹੇ ਨੇ, ਔਰ ਉੱਥੋਂ ਗਿੱਲ ਸਾਹਿਬ ਐਲਾਨ ਕਰਨਾ। ਇਹ ਪਤਾ ਲੱਗਿਆ ਗਾ ਕਿ ਤਾਊ ਦੇਵੀ ਲਾਲ ਦਾ ਜਿਹੜਾ ਇਹ ਜਨਮ ਦਿਨ ਮਨਾਇਆ ਜਾ ਰਿਹਾ ਹੈ ਕਿ ਇਹ ਅਸਲ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ਼ ਜਿਹੜਾ ਖੇਮਾ ਗਾ ਉਹਦੇ ਵੱਲੋਂ ਇਕੱਠੇ ਹੋਣ ਦੀ ਤਿਆਰੀ ਕੀਤੀ ਜਾ ਰਹੀ ਆ। ਔਰ ਇਸ ਸਮਾਗਮ ਦੇ ਵਿੱਚ ਗਿੱਲ ਸਾਹਿਬ ਨਿਤਿਸ਼ ਕੁਮਾਰ ਪਹੁੰਚ ਰਿਹਾ ਬਿਹਾਰ ਤੋਂ, ਲਾਲੂ ਪ੍ਰਸ਼ਾਦ ਯਾਦਵ ਨਾਲ ਹੀ ਆਊ, ਉਹਦੇ ਦੋਨੇ ਇਕੱਠੇ ਆਉਣਗੇ। ਇਸ ਤੋਂ ਇਲਾਵਾ ਸ਼ਰਦ ਪਵਾਰ ਪਹੁੰਚ ਰਿਹਾ ਮਹਾਰਾਸ਼ਟਰ ਵਾਲਾ, ਉਧਰੋਂ ਸ਼ਿਵ ਸੈਨਾ ਵਾਲਾ ਉਧਵ ਠਾਕਰੇ ਵੀ ਵਿਹਲਾ ਕਰਤਾ ਪਿੱਛੇ ਜੇ, ਭਾਜਪਾ ਜਿਹੜਾ ਮੇਨ ਲੀਡਰ ਹੈਗਾ ਉਹਨੂੰ ਲੈ ਗਏ ਸੀਗੇ ਆਪਦੇ ਨਾਲ, ਔਰ ਉਹ ਸ਼ਿੰਦੇ ਨੂੰ, ਸ਼ਿੰਦੇ ਨੇ ਮੁੱਖ ਮੰਤਰੀ ਬਣ ਗਿਆ, ਠਾਕਰੇ ਵਿਹਲਾ ਹੋ ਗਿਆ, ਉਹ ਵੀ ਆ ਰਿਹਾ। ਇਸ ਤੋਂ ਇਲਾਵਾ ਜੀ DMK ਦੀ ਆਗੂ ਕਣੀ ਮੋਜੀ ਉਹ ਵੀ ਆ ਰਹੀ ਹੈ। ਇਸ ਤੋਂ ਇਲਾਵਾ ਗੱਲਬਾਤ ਕਰੀਏ ਗਿੱਲ ਸਾਹਿਬ ਤਾਂ ਫਾਰੁਖ ਅਬਦੁੱਲਾ ਖੱਬੇ ਪੱਖੀ ਆਗੂਆਂ ਦੇ ਪਹੁੰਚਣ ਦੀ ਜਿਹੜੀ ਗੱਲ ਆ ਉਹ ਕੀਤੀ ਜਾ ਰਹੀ ਹੈ। ਉਧਰ ਇਹ ਵੀ ਪਤਾ ਲੱਗਿਆ ਕਿ ਇਸ ਰੈਲੀ ਦੇ ਵਿੱਚ ਜਾਂ ਇਸ ਜਨਮ ਦਿਨ ਦੇ ਸਮਾਗਮ ਦੇ ਉੱਤੇ ਆਉਣ ਤੋਂ ਪਹਿਲਾਂ ਲਾਲੂ ਪ੍ਰਸ਼ਾਦ ਯਾਦਵ ਤੇ ਨਿਤਿਸ਼ ਕੁਮਾਰ ਬਿਹਾਰ ਤੋਂ ਉਡਾਣ ਭਰਨਗੇ, ਆਉਣਗੇ ਦਿੱਲੀ। ਦਿੱਲੀ ਪਹਿਲਾਂ ਉਹ ਸੋਨੀਆ ਗਾਂਧੀ ਦੇ ਘਰੇ ਜਾਣਗੇ, ਸੋਨੀਆ ਗਾਂਧੀ ਨਾਲ ਸਵੇਰੇ ਸਵੇਰੇ ਬੈਠ ਕੇ ਗੱਲਬਾਤ ਕਰਕੇ ਉੱਥੋਂ ਫੇਰ ਇੱਥੇ ਰੈਲੀ 'ਚ ਆ ਰਹੇ ਨੇ ਹਰਿਆਣੇ 'ਚ। ਇਹ ਜਿਹੜੀ ਜਾਣਕਾਰੀ ਮਿਲੀ ਇਹ ਤੋਂ ਲੱਗਦਾ ਗਾ ਕਿ ਗੱਲਾਂ ਤੰਦਾਂ ਇਕੱਠੀਆਂ ਹੋ ਗਈਆਂ। ਹੁਣ ਸਾਰੇ ਗਿੱਲ ਸਾਹਿਬ ਇੱਕੋ ਹੀ ਪਰਿਵਾਰ ਕਣੀ ਨੇ, ਜਿਹੜਾ ਕਹਿੰਦਾ ਕਿ ਦੇਵੀ ਲਾਲ ਕਹਿਣਾ ਤਾਂ ਸਾਡੀ ਬਾਹਲੀ ਆੜੀ ਆ, ਬਾਦਲ ਪਰਿਵਾਰ। ਹੁਣ ਇਹ ਜਾਂਦੇ ਆ ਕਿ ਨਹੀਂ ਜਾਂਦੇ, ਹੁਣ ਕਹਾਣੀ ਇਹਨਾਂ ਤੇ ਆ ਟਿੱਕੀ। ਦੇਖੋ ਇਹ ਵੀ ਹੋ ਸਕਦਾ ਵੀ ਇਹ ਭਾਜਪਾ ਵਾਲਿਆਂ ਨੂੰ ਵੀ ਫੋਨ ਕਰ ਲੈਣ ਵੀ ਦੇਖੋ ਜੀ ਸਾਡੀ ਬਹੁਤ ਨੇੜਤਾ, ਸਾਨੂੰ ਤਾਂ ਜਾਣਾ ਪਊ। ਪ੍ਰਕਾਸ਼ ਸਿੰਘ ਬਾਦਲ ਇਸ ਗੱਲ ਚੋਂ ਜਾ ਸਕਦੇ, ਪਰ ਸੁਖਬੀਰ ਬਾਦਲ ਜੇ ਜਾਂਦਾ ਤਾਂ ਉੱਥੇ ਫਿਰ ਨਿਤਿਸ਼ ਕੁਮਾਰ ਵਰਗੇ ਦੂਜੇ ਜਿਹੜੇ ਲੀਡਰ ਨੇ ਉਹ ਵੀ ਕਹਿਣਗੇ ਵੀ ਆਓ ਆਪਾਂ ਇਕੱਠੇ ਹੋਈਏ, ਫਿਰ ਇਹਦੇ ਲਈ ਔਖਾ ਹੋਜੂ ਕਿਉਂਕਿ ਭਾਜਪਾ ਕਣੀ ਉਹ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੀ ਚੋਣ ਦੌਰਾਨ ਪਤਾ ਲੱਗਿਆ ਗਾ ਵੀ ਇਹ ਤਾਂ ਮਾੜਾ ਜਿਹਾ ਹੋਕਰਾ ਮਾਰੇ ਤੋਂ ਬਿਨ ਚੱਪਲਾਂ ਪਾਏ ਭੱਜਦੇ ਨੇ ਭਾਜਪਾ ਕਣੀ ਜੀ। ਵੱਡੇ ਬਾਦਲ ਹੋਣੀ ਜਾਣਗੇ, ਪੱਗ ਵਟਾਈ ਹੋਈ ਆ, ਛੋਟੇ ਨੇ ਨਹੀਂ ਜਾਣਾ, ਦੇਖ ਲਓ ਇੱਥੇ ਕਹਾਣੀ ਆ। ED ਤੇ NIA ਨੇ ਕਿੱਥੇ ਛਾਪੇਮਾਰੀ ਕੀਤੀ ਜੀ? ਗਿੱਲ ਸਾਹਿਬ ਇਹ ਨਾ ਅੱਜ ਬਹੁਤ ਵੱਡੀ ਪੱਧਰ ਦੇ ਉੱਤੇ ਹੋਇਆ ਗਾ, ਇਹ ਵੈਲ ਪਲੈਨਡ ਤਰੀਕੇ ਦੇ ਨਾਲ ED ਤੇ NIA ਨੇ ਛਾਪੇਮਾਰੀ ਕੀਤੀ ਹੈ। ਇਹ ਨਾ ਭਾਰਤ ਪੱਧਰ ਦਾ ਇੱਕ ਫਰੰਟ ਆ, ਪਾਪੂਲਰ ਫਰੰਟ ਆਫ ਇੰਡੀਆ PFI। 15 ਸੂਬਿਆਂ ਦੇ ਵਿੱਚ ਅੱਜ ਇੱਕੋ ਟਾਈਮ ਛਾਪੇਮਾਰੀ ਕੀਤੀ ਆ, 45 ਲੋਕਾਂ ਨੂੰ ਗ੍ਰਿਫਤਾਰ ਕੀਤਾ, ਹਾਲਾਂਕਿ 100 ਦੇ ਲਗਭਗ ਗਿਣਤੀ ਦੱਸੀ ਜਾਂਦੀ ਆ, ਪਰ ਜੋ ਕਨਫਰਮ ਕੀਤਾ ਏਜੰਸੀ ਨੇ NIA ਨੇ ਕਿ 15 ਸੂਬਿਆਂ 'ਚੋਂ ਅਸੀਂ 45 ਲੋਕਾਂ ਨੂੰ ਗ੍ਰਿਫਤਾਰ ਕੀਤਾ। ਕੇਰਲਾ ਤੋਂ 19 ਜਾਣੇ, ਤਾਮਿਲਨਾਡੂ ਤੋਂ 11, ਕਰਨਾਟਕ ਤੋਂ 7, ਆਂਧਰਾ ਪ੍ਰਦੇਸ਼ ਤੋਂ 4, ਰਾਜਸਥਾਨ ਤੋਂ 2, ਤੇਲੰਗਾਨਾ ਤੇ ਉੱਤਰ ਪ੍ਰਦੇਸ਼ ਤੋਂ 1-1 ਗ੍ਰਿਫਤਾਰੀ ਕੀਤੀ ਆ। ਔਰ 15 ਸੂਬਿਆਂ ਦੇ ਵਿੱਚ ਛਾਪੇਮਾਰੀ ਕੀਤੀ ਹੈ। ਇਹ ਜਿਹੜਾ PFI ਆ ਗਿੱਲ ਸਾਹਿਬ, ਇਹ ਅਸਲ ਦੇ ਵਿੱਚ ਪਿਛਲੇ ਸਮੇਂ ਤੋਂ ਸਰਕਾਰ ਦੀ ਨਜ਼ਰ ਦੇ ਵਿੱਚ ਸੀ। ਇਹ ਸੰਗਠਨ ਪਿਛਲੇ ਸਮੇਂ ਉਦੋਂ ਵੀ ਚਰਚਾ 'ਚ ਆਇਆ ਸੀ, ਕੁਝ ਮਹੀਨੇ ਪਹਿਲਾਂ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਨਾ ਜਾ ਰਹੇ ਸੀ 12 ਜੁਲਾਈ ਨੂੰ, ਔਰ ਉਦੋਂ ਕਿਹਾ ਗਿਆ ਸੀਗਾ ਕਿ ਇਹ ਜਿਹੜਾ ਸੰਗਠਨ ਹੈਗਾ ਇਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਦੀ ਫੇਰੀ ਤੋਂ ਪਹਿਲਾਂ ਕੋਈ ਜਿਹੜਾ ਦਾਅਵਾ ਕੀਤਾ ਗਿਆ, ਉਦੋਂ ਬਾਅਦ ਇਹਨਾਂ ਦਾ ਪਰਦਾਫਾਸ਼ ਕਰਨ ਦੀ ਗੱਲ ਚੱਲੀ ਸੀ, ਫਿਰ ਇਹ ਚੱਲਿਆ ਸੀ ਇਹਨਾਂ ਨੂੰ ਫੰਡਿੰਗ ਹੋ ਰਹੀ ਆ। ED ਤੇ NIA ਉਦੋਂ ਤੋਂ ਇਸ ਮਸਲੇ ਦੇ ਉੱਤੇ ਵਰਕ ਕਰ ਰਹੀਆਂ ਸੀਗੀਆਂ, ਔਰ ਅੱਜ ਇਹ ਜਿਹੜੀਆਂ ਗ੍ਰਿਫਤਾਰੀਆਂ ਨੇ ਇਹ ਹੋਈਆਂ ਨੇ। 2000 ਜਿਹੜਾ PFI ਆ, ਪਾਪੂਲਰ ਫਰੰਟ ਆਫ ਇੰਡੀਆ, ਉਹਦੀ ਜਾਂਚ ਸ਼ੁਰੂ ਹੋਈ ਸੀ। 8 ਦੇ ਵਿੱਚ ਨੈਸ਼ਨਲ ਏਜੰਸੀ NIA ਦੀ ਨਜ਼ਰ ਇਹ ਸੰਗਠਨ ਦੇ ਉੱਤੇ ਟਿਕੀ ਸੀਗੀ, ਔਰ ਲਗਾਤਾਰ ਇਹ ਮਸਲਾ ਗਾ ਜਿਹੜਾ ਉਹ ਚੱਲ ਰਿਹਾ ਸੀਗਾ। ਇਹਦੇ 'ਚ ਜ਼ਿਆਦਾਤਰ ਮੁਸਲਮਾਨ ਜਿਹੜੇ ਨੌਜਵਾਨ ਨੇ PFI, ਇਹ ਉਹਨਾਂ ਦੀ ਜਥੇਬੰਦੀ ਹੈ, ਔਰ ਇਹਦੇ ਉੱਤੇ ਜਿਹੜਾ ਗਾ ਲਗਾਤਾਰ ਸ਼ਿਕੰਜਾ ਕੱਸਿਆ ਗਿਆ ਹੈਗਾ ਜੀ। ਅੱਛਾ ਜੀ, ਇੱਕ ਅਗਲੀ ਖਬਰ ਜਿਹੜੀ ਉਹ ਬੜੀ ਹਿਰਦੇ ਵੇਦਕ ਆ, ਮੈਨੂੰ ਪੁੱਛਦਿਆਂ ਸੰਗ ਆਉਂਦੀ ਹੈ ਬਈ ਇਹ ਪੰਜਾਬ 'ਚ ਹੋ ਕੀ ਰਿਹਾ। ਕੋਟਕਪੂਰੇ 'ਚ ਕੋਈ ਬਲਾਤਕਾਰ ਦੀ ਸ਼ਿਕਾਰ ਧਿਆਣੀ ਆ, ਕੋਈ 14 ਵਰ੍ਹਿਆਂ ਦੀ, ਅਤੇ ਉਹ ਗਰਭਵਤੀ ਆ ਜੀ। ਜੀ ਜੀ ਗਿੱਲ ਸਾਹਿਬ, ਇਹ ਬੜਾ ਮੰਦਭਾਗੀ ਗੱਲ ਹੈਗੀ, 14 ਸਾਲਾਂ ਦੀ ਇਹ ਬੱਚੀ ਹੈ, 8 ਮਹੀਨਿਆਂ ਦੀ ਗਰਭਵਤੀ ਹੈ ਇਹ ਕੋਟਕਪੂਰਾ ਦੀ ਘਟਨਾ ਹੈਗੀ।
ਔਰ ਇਸ ਲੜਕੀ ਦੇ ਨਾਲ ਲਗਾਤਾਰ ਜਿਹੜਾ ਰੇਪ ਹੈਗਾ ਉਹ ਕਈ ਦਿਨ ਕਈ ਮਹੀਨੇ ਹੁੰਦਾ ਰਿਹਾ ਹੈਗਾ ਔਰ ਇਹ ਪਤਾ ਲੱਗਿਆ ਗਿੱਲ ਸਾਹਿਬ ਕਿ ਲੜਕੀ ਗਰੀਬ ਪਰਿਵਾਰ ਦੀ ਹੈ ਇਹਦਾ ਬਾਪ ਤੇ ਇਹਦਾ ਭਰਾ ਉਹ ਦੋਨੇ ਚਲੇ ਜਾਂਦੇ ਸੀ ਦਿਹਾੜੀ ਮਜ਼ਦੂਰੀ ਕਰਨ ਉਸ ਤੋਂ ਬਾਅਦ ਇਹਦੀ ਜਿਹੜੀ ਭਰਜਾਈ ਹੈ ਉਹ ਆਪਣੇ ਕੋਲ ਬੰਦੇ ਬੁਲਾਉਂਦੀ ਸੀ ਔਰ ਇਸ ਲੜਕੀ ਨੂੰ ਵੀ ਜਿਹੜਾ ਹੈਗਾ ਉਹ ਜਹਿਰੀ ਕੋਈ ਦਵਾਈ ਨਸ਼ੇ ਵਾਲੀ ਖਵਾ ਕੇ ਰੇਪ ਕਰਵਾਉਂਦੀ ਸੀ ਔਰ ਉਸ ਮਸਲੇ ਦੇ ਵਿੱਚ ਹੁਣ ਉਹ ਤਾਂ ਫਰਾਰ ਹੋ ਗਈ ਇਹਦੀ ਭਰਜਾਈ ਉਸ ਦਿਨ ਦੀ ਫਰਾਰ ਆ ਜਿਸ ਦਿਨ ਦੀ ਗੱਲ ਸਾਹਮਣੇ ਆਈ ਹੈ ਲੇਕਿਨ ਇਹ ਬੱਚੀ ਹੁਣ 14 ਵਰਿਆਂ ਦੀ ਉਮਰ ਹੈ ਇਹਦੀ 8 ਮਹੀਨਿਆਂ ਦੀ ਗਰਭਵਤੀ ਹੈ ਸੋ ਦੋਸ਼ੀ ਨੇ ਜਿਹੜੇ ਉਹਨਾਂ ਖਿਲਾਫ਼ ਸਖ਼ਤ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ ਜੀ ਔਰ ਇਹ ਪਤਾ ਲੱਗਿਆ ਗਾ ਕਿ ਇਸ ਮਸਲੇ ਦੇ ਵਿੱਚ 2 ਜਣਿਆਂ ਨੂੰ ਜਿਹੜਾ ਗ੍ਰਿਫ਼ਤਾਰ ਕੀਤਾ ਗਿਆ ਹੈਗਾ ਜਦਕਿ ਜਿਹੜੀ ਇਹਦੀ ਭਰਜਾਈ ਹੈ ਜਿਹੜੀ ਸਾਰੇ ਮਸਲੇ ਦੀ ਸੂਤਰਧਾਰ ਹੈਗੀ ਉਹਦੀ ਭਾਲ ਜਾਰੀ ਹੈ ਜੀ ਅੱਛਾ ਜੀ ਅਤੇ ਫੋਰਟਿਸ ਵਾਲੇ ਸਿੰਘ ਭਰਾਵਾਂ ਨੂੰ ਫਿਰ ਜਿਨ੍ਹਾਂ ਦਾ ਰੇੜਕਾ ਪੈ ਰਿਹਾ ਕੇਸ ਨਾਲ ਰਾਧਾ ਸਵਾਮੀ ਡੇਰਾ ਵੀ ਜੁੜਿਆ ਹੋਇਆ ਉਹਦੇ ਬਾਰੇ ਦੱਸੋ ਜੀ 6 ਮਹੀਨੇ ਦੀ ਸਜ਼ਾ ਹੋ ਗਈ ਜੀ ਇਹਨਾਂ ਨੂੰ ਇਹ ਬੜਾ ਗਿੱਲ ਸਾਹਿਬ ਸਿੰਘ ਭਰਾਵਾਂ ਦਾ ਮਸਲਾ ਇਹਨਾਂ ਦਾ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ 2018 ਦੇ ਵਿੱਚ ਵੀ ਚਰਚਾ ਚੱਲੀ ਸੀ ਇਸ ਮਸਲੇ ਦੀ ਕਿਉਂਕਿ ਜਿਹੜੀ ਰਣਵੈਕਸੀ ਲੈਬੋਰਟਰੀਜ਼ ਆ ਉਦੋਂ ਇਹਨਾਂ ਨੇ ਜਾਪਾਨੀ ਕੰਪਨੀ ਦਾਇਚੀ ਆ ਖਾਸੀ ਵੱਡੀ ਕੰਪਨੀ ਆ ਉਹਨੂੰ ਵੇਚਤੀ ਸੀ ਉਦੋਂ ਬਾਅਦ ਦਾਇਚੀ ਵਾਲਿਆਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਇਹਨਾਂ ਨੂੰ ਬਹੁਤ ਘਸੀਟਿਆ ਉਹ ਕਹਿੰਦੇ ਸਾਨੂੰ ਕੰਪਨੀ ਦੇਤੀ ਸਾਨੂੰ ਇਹ ਦੱਸਿਆ ਨੀ ਵੀ ਅਮਰੀਕੀ ਫੂਡ ਤੇ ਡਰੱਗ ਡਿਪਾਰਟਮੈਂਟ ਚ ਜਾਂਚ ਚੱਲ ਰਹੀ ਆ ਔਰ ਉਹਨਾਂ ਨੇ 3500 ਕਰੋੜ ਦਾ ਹਰਜਾਨਾ ਪਾਤਾ ਫਿਰ ਉਦੋਂ ਇਹ ਮਸਲਾ ਚਰਚਾ ਦਾ ਵਿਸ਼ਾ ਬਣਿਆ ਸੀਗਾ ਰਣਵੈਕਸੀ ਵਾਲਾ ਫਿਰ ਉਸ ਤੋਂ ਬਾਅਦ ਇਹਨਾਂ ਨੇ ਫੋਰਟਿਸ ਵਾਲਾ ਜਿਹੜਾ ਹੈਗਾ ਉਹ ਇੱਕ ਐਗਰੀਮੈਂਟ ਕੀਤਾ ਦਾਇਚੀ ਵਾਲਿਆਂ ਨੇ ਉਸ ਮਸਲੇ ਚ ਹਾਈ ਕੋਰਟ ਲੈ ਗਏ ਇਹਨਾਂ ਨੂੰ ਔਰ ਅੱਜ ਇਹਨਾਂ ਦੋਨੇ ਭਰਾਵਾਂ ਨੂੰ ਮਾਲਵਿੰਦਰ ਸਿੰਘ ਤੇ ਸ਼ਿਵਿੰਦਰ ਸਿੰਘ ਨੂੰ ਜਿਹੜਾ ਸੁਪਰੀਮ ਕੋਰਟ ਨੇ 6 ਮਹੀਨੇ ਜੇਲ੍ਹ ਦੀ ਸਜ਼ਾ ਸੁਣਾਈ ਆ ਚੀਫ ਜਸਟਿਸ ਉਮੇਸ਼ ਲਲਿਤ ਦੀ ਅਗਵਾਈ ਵਾਲੇ ਬੈਂਚ ਨੇ ਦੋਵਾਂ ਨੂੰ ਇਹ ਸਜ਼ਾ ਫੋਰਟਿਸ ਦੇ ਸ਼ੇਅਰ ਆ ਜਿਹੜੇ ਉਹ ਮਲੇਸ਼ੀਆ ਅਧਾਰਤ IHH ਹੈਲਥ ਕੇਅਰ ਨੂੰ ਵੇਚਣ ਸੰਬੰਧੀ ਇੱਕ ਕੇਸ ਦੇ ਵਿੱਚ ਸੁਣਾਈ ਆ ਇਹ ਤੋਂ ਪਹਿਲਾਂ ਦੋਨਾਂ ਨੂੰ ਅਦਾਲਤ ਦੀ ਤੋਹੀਨ ਦਾ ਦੋਸ਼ੀ ਵੀ ਠਹਿਰਾਇਆ ਗਿਆ ਸੀਗਾ ਕਿਉਂਕਿ ਅਦਾਲਤ ਨੂੰ ਵੀ ਟੱਚ ਜਾਣਦੇ ਸੀ ਔਰ ਸੁਪਰੀਮ ਕੋਰਟ ਨੇ ਫੋਰਟਿਸ ਦੇ ਜਿਹੜੇ ਸ਼ੇਅਰ ਆ ਉਹ ਵੇਚਣ ਦੀ ਫੋਰੈਂਸਿਕ ਜਾਂਚ ਦੇ ਹੁਕਮ ਵੀ ਦਿੱਤੇ ਨੇ ਇਹਨਾਂ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਮੱਸਿਆਵਾਂ ਵਧਣਗੀਆਂ ਕਿਉਂਕਿ ਜਾਪਾਨ ਦੀ ਜਿਹੜੀ ਇਹ ਕੰਪਨੀ ਹੈ ਡਾਇਚੀ ਉਹਨਾਂ ਨੇ ਇਸ ਵਿਸ਼ੇ ਨੂੰ ਹੋਰ ਵੀ ਕਈ ਥਾਵਾਂ ਤੇ ਚੁਣੌਤੀ ਦਿੱਤੀ ਹੋਈ ਹੈਗੀ ਇਹਨਾਂ ਦੇ ਖਿਲਾਫ ਜੀ ਧੰਨਵਾਦ ਜੀ ਅਤੇ ਕੱਲ੍ਹ ਸਵੇਰੇ ਇਸ ਹਫ਼ਤੇ ਦਾ ਆਖਰੀ ਪ੍ਰੋਗਰਾਮ ਸ਼ੁੱਕਰਵਾਰ ਨੂੰ ਆਪਾਂ ਕਰਾਂਗੇ 10:20 ਤੁਹਾਡੇ ਨਾਲ ਸਾਂਝ ਪਏਗੀ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਅਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਸਰ ਨਵਕਿਰਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਟਰੂਡੋ ਸਰਕਾਰ ਨੇ ਕੁਛ ਇਮੀਗ੍ਰੇਸ਼ਨ ਦੇ ਬਾਰੇ ਅਤੇ ਸਿਟੀਜ਼ਨਸ਼ਿਪ ਦੇ ਬਾਰੇ ਨਵੇਂ ਐਲਾਨ ਕੀਤੇ ਨੇ ਉਹਨਾਂ ਐਲਾਨਾਂ ਦੀ ਜਾਣਕਾਰੀ ਲਈ ਮੇਰੇ ਨਾਲ CWC ਇਮੀਗ੍ਰੇਸ਼ਨ ਤੋਂ ਅਮਨ ਖਹਿਰਾ ਜੀ ਨੇ ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਐਲਾਨ ਨੇ ਕਦ ਲਾਗੂ ਹੋਣਗੇ ਕਿਹਨੂੰ ਇਹਦੇ ਨਾਲ ਫਾਇਦਾ ਹੋਊਗਾ ਅਮਨ ਖਹਿਰਾ ਜੀ ਸਵਾਗਤ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਜੀ ਤੁਹਾਡੇ ਸਾਰੇ ਲਿਸਨਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅਦਾਬਰ ਜੀ ਅੱਛਾ ਜੀ ਦੱਸਿਓ ਇਹਦੇ ਬਾਰੇ ਬਹੁਤ ਕਮਿਊਨਿਟੀ 'ਚ ਗੱਲਬਾਤ ਚੱਲ ਰਹੀ ਹੈ ਪੁੱਛ ਰਹੇ ਨੇ ਜੀ ਕੀ ਹੋ ਜਾਣਾ ਕਿਹਨੇ ਪੱਕੇ ਹੋ ਜਾਣਾ ਕਿਹਨੂੰ ਸਿਟੀਜ਼ਨਸ਼ਿਪ ਮਿਲ ਜਾਣੀ ਹੈ ਸਮਝਾਇਓ ਇਹਦੇ ਬਾਰੇ ਜੀ ਬਿਲਕੁਲ ਮਿਨਿਸਟਰ ਨੇ ਪਰਸੋਂ ਹੀ ਜਿਹੜੀ ਅਨਾਊਂਸਮੈਂਟ ਕੀਤੀ ਸੀ ਉਹਦੇ ਵਿੱਚ ਜਿਹੜੇ ਮੋਸ਼ਨ 44 ਤੋਂ ਇਹ ਗੱਲ ਤੁਰੀ ਸੀ ਔਰ ਪੁਰਾਣਾ ਜਿਹੜਾ ਪ੍ਰੋਗਰਾਮ ਇੱਕ ਚਲਾਇਆ ਸੀ ਸਰਕਾਰ ਨੇ ਪਾਇਲਟ ਪ੍ਰੋਜੈਕਟ TR-to-PR ਜਿਹਦੇ ਵਿੱਚ ਇਮੀਗ੍ਰੇਸ਼ਨ ਲੈਣੀ ਬਹੁਤ ਸੌਖੀ ਕੀਤੀ ਸੀ ਉਹਦੇ 'ਚ ਸਰਕਾਰ ਨੇ ਜਿਵੇਂ 90,000 ਜਿਹੜੇ ਐਪਲੀਕੈਂਟ ਸੀ ਉਹਨਾਂ ਨੂੰ ਮਦਦ ਕੀਤੀ ਵੀ ਉਹ ਚਾਹੇ ਉਹ ਹੈਲਥ ਕੇਅਰ ਸੈਕਟਰ ਸੀ ਜਾਂ ਸਟੂਡੈਂਟ ਕੈਨੇਡਾ ਦੇ ਵਿੱਚ ਆਏ ਹੋਏ ਸੀ ਜਾਂ ਹੋਰ ਕਈ ਆਕੂਪੇਸ਼ਨ ਅੰਡਰ ਪ੍ਰੈਸ਼ਰ ਦੇ ਥੱਲੇ ਕੰਮ ਕਰ ਰਹੇ ਸੀ ਉਹਨਾਂ ਨੂੰ ਇਮੀਗ੍ਰੇਸ਼ਨ ਦੇਣ ਲਈ ਸਰਕਾਰ ਨੇ ਇੱਕ ਵੱਖਰਾ ਟਰੈਕ ਜਾਂ ਇੱਕ ਵੱਖਰੀ ਲਾਈਨਅਪ ਜਿਹੜੀ ਸੀ ਸਟਾਰਟ ਕੀਤੀ ਸੀ ਸੋ ਉਸੇ ਉਮੀਦ 'ਤੇ ਜਿਹੜੇ ਹੈਲਥ ਕੇਅਰ ਵਰਕਰ ਸੀ ਜਾਂ ਹੋਰ ਜਿਹੜੇ ਸਟੂਡੈਂਟ ਸੀ ਸਪੈਸ਼ਲੀ ਇੰਟਰਨੈਸ਼ਨਲ ਗ੍ਰੈਜੂਏਟ ਸੀ ਔਰ ਜਿਹੜੇ ਕਈ ਐਸੈਂਸ਼ੀਅਲ ਵਰਕਰਸ ਕੰਮ ਕਰਦੇ ਸੀ ਕੈਨੇਡਾ ਵਿੱਚ ਉਹਨਾਂ ਨੂੰ ਉਮੀਦ ਸੀ ਕੋਈ ਪਰਮਾਨੈਂਟ ਪ੍ਰੋਗਰਾਮ ਜਿਹੜਾ ਸਰਕਾਰ ਲਾਂਚ ਕਰੇਗੀ ਜੀ ਪਰ ਸਰਕਾਰ ਨੇ ਡਾਇਰੈਕਟਲੀ ਕੋਈ ਪ੍ਰੋਗਰਾਮ ਲਾਂਚ ਨਹੀਂ ਕੀਤਾ ਬਟ ਐਕਸਪ੍ਰੈਸ ਐਂਟਰੀ ਦਾ ਜਿਹੜਾ ਸਿਸਟਮ ਹੈ ਜਿਹੜਾ ਸਿਲੈਕਸ਼ਨ ਸਿਸਟਮ ਹੈ ਉਹਨੂੰ ਰਿਫੋਰਮ ਕੀਤਾ ਤੋ ਉਹਨੂੰ ਰਿਫੋਰਮ ਕਰਨ ਦਾ ਮਤਲਬ ਹੈਗਾ ਵੀ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਮਿਨਿਸਟਰ ਨੇ ਇੱਕ ਬਿੱਲ ਇੰਟਰੋਡਿਊਸ ਕੀਤਾ ਸੀ ਜੀ ਜਿਹੜਾ ਕਿ ਬਜਟ ਬਿੱਲ ਸੀਗਾ ਜਿਹੜਾ ਸਰਕਾਰ ਨੇ ਉਸ ਵਕਤ ਮੈਜੋਰਿਟੀ ਦੇ ਨਾਲ ਜਿਹੜੀ ਹੈ
ਜਿਹੜਾ ਬਿੱਲ ਸੀਗਾ ਪਾਸ ਹੋਇਆ ਸੀ ਉਹਦਾ ਰੀਜ਼ਨ ਇਹ ਸੀਗਾ ਬਿਕਾਜ਼ ਮਿਨਿਸਟਰ ਇਹ ਮੰਗਦੇ ਸੀ ਵੀ ਜਿਹੜਾ ਐਕਸਪ੍ਰੈਸ ਐਂਟਰੀ ਪੂਲ ਹੈ ਉਹਦਾ ਜਿਹੜਾ ਸਿਲੈਕਸ਼ਨ ਕ੍ਰਾਈਟੇਰੀਆ ਉਹਦੇ 'ਚ ਫਿਰ ਬਦਲ ਕੀਤਾ ਜਾਵੇ। ਹੁਣ ਮਿਨਿਸਟਰ ਕੋਲ ਲਿਮਿਟਿਡ ਪਾਵਰਸ ਨੇ ਵੀ ਉਹ ਕਿਹੜੇ ਇੰਡੀਵਿਜੁਅਲ ਨੂੰ ਕੈਨੇਡਾ ਦੇ ਵਿੱਚ ਸਿਲੈਕਟ ਕਰ ਸਕਦਾ। ਉਹ ਸਿਰਫ ਦੋ ਫੈਕਟਰਸ 'ਤੇ ਹੀ ਕੰਮ ਕਰਦਾ, ਇੱਕ ਤਾਂ ਹੁੰਦਾ ਕੈਟਾਗਰੀ ਨੂੰ ਲੈ ਕੇ ਵੀ ਕਿਹੜੀ ਕੈਟਾਗਰੀ 'ਚ ਇੰਡੀਵਿਜੁਅਲ ਅਪਲਾਈ ਕਰ ਰਿਹਾ, ਦੂਸਰਾ ਉਹਦਾ ਕੰਪ੍ਰੀਹੈਂਸਿਵ ਰੈਂਕਿੰਗ ਸਿਸਟਮ ਜਾਂ CRS ਸਕੋਰ ਕੀ ਹੈ। ਮਿਨਿਸਟਰ ਨੇ ਜਿਹੜੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਸੀ ਉਹ 'ਚ ਉਹਨਾਂ ਨੇ ਮੰਗਿਆ ਸੀ ਵੀ ਸਾਨੂੰ ਆਕੂਪੇਸ਼ਨ ਸਿਲੈਕਸ਼ਨ ਦਾ ਅਧਿਕਾਰ ਦਿਓ, ਸਾਨੂੰ ਲੈਂਗੁਏਜ ਦੀ ਸਿਲੈਕਸ਼ਨ ਦਾ ਅਧਿਕਾਰ ਦਿਓ। ਕੋਈ ਨੀ ਹੈਗਾ ਵੀ ਇੰਗਲਿਸ਼ ਦੀ ਘੱਟ ਜਿਹੜੀ ਰਿਕੁਆਇਰਮੈਂਟ ਆ ਉਹ ਅਪਰੂਵ ਹੋ ਜਾਏਗੀ। ਲੈਂਗੁਏਜ ਤੋਂ ਭਾਵ ਸੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੀ ਫਰੈਂਕੋਫੋਨ ਮਾਈਗ੍ਰੇਸ਼ਨ ਹੈ ਇਨਸਾਈਡ ਕੈਨੇਡਾ ਆਊਟਸਾਈਡ ਕਿਬੈਕ ਉਹਨੂੰ ਵਧਾਉਣਾ ਚਾਹੁੰਦੇ ਹਾਂ ਅਸੀਂ, ਕਿਉਂਕਿ ਉਹ ਜਿਹੜੀ ਫਰੈਂਕੋਫੋਨ ਕਮਿਊਨਿਟੀਜ਼ ਨੇ, ਪਹਿਲਾਂ ਮੈਂ ਇਹ ਵੀ ਦੱਸਦਾ ਵੀ ਕਈ ਇੰਡੀਵਿਜੁਅਲ ਇਹ ਸਮਝਦੇ ਨੇ ਵੀ ਇਮੀਗ੍ਰੇਸ਼ਨ ਮਿਨਿਸਟਰ ਨੇ ਜਿਹੜੇ ਫਰੈਂਚ ਸਪੀਕਿੰਗ ਨੇ ਜਾਂ ਜਿਹਨਾਂ ਦੀ ਫਰੈਂਚ ਦਾ ਟੈਸਟ ਦਿੱਤਾ ਹੋਇਆ ਉਹਨਾਂ ਨੂੰ ਇਮੀਗ੍ਰੇਸ਼ਨ ਖੋਲੀ ਹੈ। ਇਹ ਅਨਾਊਂਸਮੈਂਟ ਬਿਲਕੁਲ ਉਹਦੇ ਰਿਲੇਟਡ ਨਹੀਂ ਹੈ। ਫਰੈਂਕੋਫੋਨ ਦਾ ਮਤਲਬ ਹੈ ਤੁਸੀਂ ਡੇਲੀ ਫਰੈਂਚ ਯੂਜ਼ਰ ਹੋ। ਸੋ ਉਹਦੇ 'ਚ 28 ਕੰਟਰੀਜ਼ ਨੇ ਜਿਹੜੀਆਂ ਸਿਲੈਕਟ ਕੀਤੀਆਂ ਗਈਆਂ, ਉਹਦੇ 'ਚ ਹਿੰਦੁਸਤਾਨ ਬਿਲਕੁਲ ਪਾਰਟ ਨਹੀਂ ਹੈ ਬਿਕੋਜ਼ ਉੱਥੇ ਫਰੈਂਚ ਨਹੀਂ ਬੋਲੀ ਜਾਂਦੀ। ਸੋ ਉਹਨਾਂ ਇੰਡੀਵਿਜੁਅਲ ਨੂੰ ਇਹਦਾ ਸਿੱਧਾ ਫਾਇਦਾ ਹੋਏਗਾ। ਸੋ ਹੁਣ ਹੋਏਗਾ ਕਿ ਜਿਹੜੀ ਸਰਕਾਰ ਹੈ ਬਿਗਨਿੰਗ ਆਫ ਨੈਕਸਟ ਈਅਰ ਜਿਹੜੇ ਡਰਾਜ਼ ਕੱਢੇਗੀ ਉਹਦੇ ਵਿੱਚ ਜਿਹੜੀ ਸਿਲੈਕਸ਼ਨ ਹੋਇਆ ਕਰੇਗੀ ਉਹ ਆਕੂਪੇਸ਼ਨ ਨੂੰ ਲੈ ਕੇ ਹੋਇਆ ਕਰੇਗੀ। ਮਿਨਿਸਟਰ ਜਿਹੜਾ ਦੱਸਿਆ ਕਰੇਗਾ ਵੀ ਸਾਨੂੰ ਇਹ ਆਕੂਪੇਸ਼ਨ ਦੀ ਰਿਕੁਆਇਰਮੈਂਟ ਹੈ, ਜੇ ਅਨਡਿਜ਼ਾਇਰਡ ਜਿਹੜੇ ਐਪਲੀਕੈਂਟਸ ਨੇ ਜਿਹਨਾਂ ਨੂੰ ਮਿਨਿਸਟਰ ਨੇ ਕਿਹਾ ਵੀ ਅਨਡਿਜ਼ਾਇਰਡ ਨੇ ਵੀ ਕੈਨੇਡਾ ਨੂੰ ਉਹਨਾਂ ਦੀ ਜ਼ਰੂਰਤ ਨਹੀਂ ਹੈ, ਬਟ ਉਹ ਬਾਕੀ ਜਿਹੜੇ ਕ੍ਰਾਈਟੀਰੀਆ ਨੂੰ ਮੀਟ ਕਰਦੇ ਨੇ ਉਹ ਹਾਈ ਸਕਿੱਲ ਦੇ ਐਪਲੀਕੈਂਟਸ ਨੇ ਪਲੱਸ ਉਹਨਾਂ ਦਾ CR ਸਕੋਰ ਵੀ ਹਾਈ ਹੈ, ਉਹਨਾਂ ਨੂੰ ਫਿਰ ਲਾਈਨ ਅਪ ਚੋਂ ਬਾਹਰ ਕੱਢ ਦੇਣਗੇ। ਜਿਹਨਾਂ ਦੇ ਲੋ ਸਕੋਰਿੰਗ ਕੈਂਡੀਡੇਟਸ ਨੇ ਬਟ ਉਹਨਾਂ ਦਾ ਸਪੈਸੀਫਿਕ ਆਕੂਪੇਸ਼ਨ 'ਚ ਐਕਸਪੀਰੀਅੰਸ ਹੈ ਉਹਨਾਂ ਨੂੰ ਸਿਲੈਕਟ ਕਰ ਲਿਆ ਕਰਨਗੇ। ਸੋ ਜਿਹੜਾ ਮੋਸ਼ਨ 44 ਹੈ ਉਹ ਪੋਜ਼ਿਟਿਵ ਟਰਾਂਸਲੇਸ਼ਨ ਇਹੀ ਹੋਈ ਹੈ ਵੀ ਹੁਣ ਜਿਹੜੇ ਨੇ ਇਹੋ ਜਿਹੇ ਇੰਡੀਵਿਜੁਅਲ ਦਾ ਵੀ ਉਮੀਦ ਜਾਗੀ ਹੈ ਜਿਹਨਾਂ ਨੂੰ CRS ਸਕੋਰ ਵੀਕ ਹੁੰਦਾ, ਇੰਗਲਿਸ਼ ਕਮਜ਼ੋਰ ਹੈ ਜਾਂ ਉਹਨਾਂ ਦਾ ਜਿਹੜਾ ਬਾਕੀ ਕ੍ਰੈਡੈਂਸ਼ੀਅਲ ਨੇ ਐਜੂਕੇਸ਼ਨ ਹੈ ਉਹ ਵੀਕ ਹੈ, ਉਹ ਵੀ ਕੈਨੇਡਾ ਦੇ ਵਿੱਚ ਆ ਸਕਦੇ ਨੇ। ਇਸ ਤੋਂ ਇਲਾਵਾ ਜਿਹੜੀ ਅਨਦਰ ਬੜੀ ਅਨਾਊਂਸਮੈਂਟ ਹੈ ਉਹ ਨਵੰਬਰ ਮਹੀਨੇ ਦੇ ਵਿੱਚ ਸਰਕਾਰ ਨੇ 16 ਨਵੰਬਰ ਨੂੰ ਲਾਗੂ ਕਰ ਦੇਣਾ ਜਿਹੜਾ ਨਵਾਂ ਨੌਕ ਸਿਸਟਮ ਹੈ 2022 ਦਾ, ਉਹਨੂੰ ਬਦਲ ਦੇਣਾ ਹੀ, ਉਹਨੂੰ ਜਿਹੜੀ ਨੈਸ਼ਨਲ ਆਕੂਪੇਸ਼ਨ ਕਲਾਸੀਫਿਕੇਸ਼ਨ ਦੀ ਜਗ੍ਹਾ ਤੇ TA ਸਿਸਟਮ ਲੈ ਕੇ ਆਉਣਾ, ਜਿਸ ਤੋਂ ਭਾਵ ਹੈ ਵੀ ਜਿਹੜੀਆਂ ਕੁਛ ਆਕੂਪੇਸ਼ਨਾਂ ਲੋ NOC ਕੋਡ ਦੀਆਂ ਹੁੰਦੀਆਂ ਸੀ ਉਹ ਹਾਈ ਸਕਿੱਲ ਦੇ ਵਿੱਚ ਆ ਜਾਣਗੀਆਂ, ਜਿਹਦੇ ਵਿੱਚ ਟਰੱਕ ਡਰਾਈਵਿੰਗ ਇੱਕ ਬਹੁਤ ਵੱਡੀ ਇੰਡਸਟਰੀ ਹੈ। ਟਰੱਕ ਡਰਾਈਵਰ ਜਿਹੜੇ ਨੇ ਉਹ ਅੱਜ ਦੀ ਡੇਟ ਦੇ ਵਿੱਚ ਉਹ ਲੋ ਸਕਿੱਲ ਦੇ ਵਿੱਚ ਕਾਊਂਟ ਕੀਤੇ ਜਾਂਦੇ ਨੇ, ਬਟ ਨਵੰਬਰ 16 ਤੋਂ ਬਾਅਦ ਉਹ ਹਾਈ ਸਕਿੱਲ ਦੇ ਵਿੱਚ ਆ ਜਾਣਗੇ। ਸੋ ਉਹਦੇ ਨਾਲ ਕੀ ਹੋਏਗਾ ਜਿਹੜੀਆਂ ਬਾਕੀ ਹਾਈ ਸਕਿੱਲ ਦੀਆਂ ਜਿਹੜੀਆਂ ਜਿਹੜੀਆਂ ਪ੍ਰੋਸੈਸ ਕ੍ਰਾਈਟੀਰੀਆ ਜਿਹਦੇ ਵਿੱਚ ਫੈਡਰਲ ਸਕਿੱਲ ਵਰਕਰ ਹੋ ਗਿਆ ਜਾਂ ਫੈਡਰਲ ਸਕਿੱਲ ਟ੍ਰੇਡ ਵਰਕਰ ਹੋ ਗਿਆ, ਸੋ ਇਹੀ ਜਿਹੜੀਆਂ ਹਾਈ ਸਕਿੱਲ ਆਕੂਪੇਸ਼ਨ ਕੈਟੇਗਰੀਜ਼ ਨੇ ਉਹਨਾਂ ਵਿੱਚ ਵੀ ਟਰੱਕ ਡਰਾਈਵਰ ਜਾਂ ਕ੍ਰੀਡਿੰਗ ਐਕਸਪੀਰੀਅੰਸ ਕਲਾਸ ਹੋ ਗਿਆ ਫੋਰ ਦੈਟ ਮੈਟਰ, ਉਹਨਾਂ ਵਿੱਚ ਵੀ ਟਰੱਕ ਡਰਾਈਵਰ ਐਪਲੀਕੇਸ਼ਨ ਸਿੱਧੀ ਫਾਈਲ ਕਰ ਪਾਉਣਗੇ। ਸੋ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਟਰੱਕ ਡਰਾਈਵਰ ਨੇ ਜੋ ਘੱਟ ਪੜ੍ਹੇ ਲਿਖੇ ਨੇ ਉਹਨਾਂ ਦਾ ਸਕੋਰ ਘੱਟ ਹੈ ਪਰ ਉਹਨਾਂ ਕੋਲ ਐਕਸਪੀਰੀਅੰਸ ਵੱਧ ਹੈ, ਔਰ ਕੈਨੇਡਾ ਜਾ ਕੇ ਉਹਨਾਂ ਨੇ ਜੇ ਹੋਰ ਵੱਧ ਪੁਆਇੰਟ ਸਕੋਰ ਕਰ ਸਕਦੇ ਨੇ ਕੈਨੇਡਾ 'ਚ ਆ ਕੇ, ਤਾਂ ਸਿਰਫ ਇੱਕ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ 'ਤੇ ਡਿਪੈਂਡੈਂਟ ਨਹੀਂ ਰਹਿਣਗੇ, ਉਹ ਫੈਡਰਲ ਪ੍ਰੋਗਰਾਮ ਦਾ ਵੀ ਜਿਹੜਾ ਫਾਇਦਾ ਲੈ ਸਕਣਗੇ ਔਰ ਇਮੀਗ੍ਰੇਸ਼ਨ ਜਿਹੜੀ ਆ ਆਸਾਨੀ ਨਾਲ ਲੈ ਸਕਿਆ ਕਰਨਗੇ। ਇੱਕ ਇਹ ਦੱਸਿਓ ਜੀ, ਭਾਈਚਾਰੇ 'ਚ ਬੜੀ ਗੱਲ ਚੱਲ ਰਹੀ ਆ ਵੀ ਹੁਣ ਤਾਂ ਬਸ ਆ ਵੋਟਾਂ ਤੋਂ ਪਹਿਲਾਂ ਸਾਰੇ ਪੱਕੇ ਕਰ ਦੇਣੇ ਨੇ, ਇਹ ਇਸ ਤਰ੍ਹਾਂ ਕਦੇ ਹੋਇਆ ਵੀ ਸਾਰੇ ਪੱਕੇ ਕਰ ਦੇਣੇ ਨੇ, ਕੋਈ ਕ੍ਰਾਈਟੀਰੀਆ ਹੋਏਗਾ ਉਹਦਾ? ਨਹੀਂ ਜੀ, ਇਹ ਤਾਂ ਬਹੁਤ ਸੌਖਾ ਹੋਵੇ ਜੇ ਏਦਾਂ ਡਿਸੀਜਨ ਲੈਣਾ ਹੋਵੇ ਜਾਂ ਏਦਾਂ ਵੋਟਾਂ ਮਿਲਦੀਆਂ ਹੋਣ ਤਾਂ ਸਰਕਾਰ ਪਹਿਲਾਂ ਹੀ ਕੰਮ ਕਰੇ ਵੀ ਇਮੀਗ੍ਰੇਸ਼ਨ ਹੈ ਉਹਨੂੰ ਪੱਕੇ ਕਰਦੇ ਸਾਰਿਆਂ ਨੂੰ, ਔਰ ਵੋਟਾਂ ਵੀ ਸਪੈਸ਼ਲੀ ਵੀ ਟਾਈਮ ਦੇ ਉੱਤੇ ਪੱਕੇ ਕਰਿਆ ਦਾ ਫਿਰ ਯਾਦ ਵੀ ਰੱਖਦੇ ਲੋਕ, ਵੋਟਾਂ 'ਚ ਬਹੁਤ ਫਾਇਦਾ ਹੁੰਦਾ। ਪਰ ਸਰਕਾਰ ਕੋਲ ਲਿਮਿਟੇਸ਼ਨ ਨੇ, ਸਰਕਾਰ ਕੋਲ ਇੱਕ ਪਰਟੀਕੁਲਰ ਕੈਪ ਹੈ 1% ਆਫ ਦਾ ਟੋਟਲ ਕੈਨੇਡੀਅਨ ਪਾਪੂਲੇਸ਼ਨ, ਉਹ ਤੋਂ ਵੱਧ ਨੂੰ ਪੱਕਾ ਨਹੀਂ ਕਰ ਸਕਦੀ, ਉਹ ਤੋਂ ਬਾਅਦ ਵੀ ਜਿਹੜੇ 60% ਹੈ ਉਹ ਜਿਹੜਾ ਕੈਟੇਗਰੀ ਜਿਹੜੀ 1% ਹੈ ਉਹਦਾ ਅੱਗੇ ਉਹ 60% ਜਿਹੜਾ ਹੈਗਾ ਉਹ ਇਕਨੋਮਿਕ ਕਲਾਸ ਨੂੰ ਹੈ, 40% ਜਿਹੜਾ ਨੋਨ ਇਕਨੋਮਿਕ ਕਲਾਸ ਨੂੰ ਹੈ। ਨਾ ਜਿਹੜੀ ਸਭ ਤੋਂ ਬੜੀ ਪ੍ਰੋਬਲਮ ਜਿਹੜੀ ਪੈਦਾ ਹੋ ਰਹੀ ਹੈ ਇਹ ਜਿਹੜਾ ਸਾਰਾ ਸਿਨੈਰੀਓ ਹੈ, ਜਾਂ ਇਮੀਗ੍ਰੇਸ਼ਨ ਦਾ ਜਿਹੜਾ ਇੰਨਾ ਇੰਟਰਸਟ ਹੈ ਜਾਂ ਇਮੀਗ੍ਰੇਸ਼ਨ ਦੀਆਂ ਨਿਊਜ਼ ਇੰਨੀਆਂ ਕੁ ਵੱਧ ਰਹੀਆਂ ਨੇ, ਬਿਕੋਜ਼ ਇਮੀਗ੍ਰੈਂਟ ਜਿਹੜੇ ਨੋਨ ਪਰਮਾਨੈਂਟ ਇਮੀਗ੍ਰੈਂਟ ਹੈ ਉਹ ਕੈਨੇਡਾ 'ਚ ਬਹੁਤ ਵੱਧ ਗਏ ਨੇ, ਔਰ ਉਹਨੂੰ ਚਾਹਤ ਹੈਗੀ ਹੈ ਵੀ ਉਹ ਪਰਮਾਨੈਂਟ ਇਮੀਗ੍ਰੇਸ਼ਨ ਹਾਸਲ ਕਰਨ, ਔਰ ਉਹਦੇ ਮੁੱਦਾ ਵੀ ਇਮੀਗ੍ਰੇਸ਼ਨ ਦੇ ਰਿਲੇਟਡ ਹੀ ਹੁੰਦਾ ਜੀ। ਇਸ ਕਰਕੇ ਜੇ ਤੁਹਾਡੀ ਪਾਪੂਲੇਸ਼ਨ ਦੇ ਵਿੱਚ ਇਹੋ ਜਿਹੇ ਇੰਡੀਵਿਜੁਅਲ ਹੋਣਗੇ ਜਿਹਨਾਂ ਨੂੰ ਇਮੀਗ੍ਰੇਸ਼ਨ ਚਾਹੀਦੀ ਹੈ,
ਔਰ ਮੋਸਟ ਡਿਜ਼ਾਇਰਡ ਥਿੰਗ ਹੈ ਉਹਨਾਂ ਦੀ ਲਾਈਫ ਉਹਦੇ ਡਿਪੈਂਡੈਂਟ ਹੁੰਦੀ ਹੈ ਤਾਂ ਬਿਲਕੁਲ ਇਹ ਜਿਹੜੀ ਹੈ ਡਿਸਕਸ ਹੁੰਦੀ ਹੈ ਤੁਸੀਂ ਇਮੈਜਿਨ ਕਰੋ ਬਾਈ ਜੀ ਜਿਹੜੀ ਐਟ ਐਨੀ ਗਿਵਨ ਪੁਆਇੰਟ ਆਫ ਟਾਈਮ ਅੱਜ ਦੀ ਡੇਟ ਦੇ ਵਿੱਚ 6.5 ਲੱਖ ਸਟੂਡੈਂਟ ਐਵਰੇਜ ਕੈਨੇਡਾ ਦੇ ਵਿੱਚ ਰਹਿੰਦਾ ਔਰ ਜਿਹੜੀ ਇਮੀਗ੍ਰੇਸ਼ਨ ਦਿੱਤੀ ਜਾਂਦੀ ਹੈ ਉਹ ਤਾਂ ਸਿਰਫ 30,000 to 35,000 ਨੂੰ ਅਕੋਮੋਡੇਟ ਕੀਤਾ ਜਾਂਦਾ ਪਿਛਲੀ ਵਾਰ ਸਰਕਾਰ ਨੇ ਜ਼ਰੂਰ ਜਿਹੜਾ ਸੀਗਾ 80,000 ਨੂੰ ਅਕੋਮੋਡੇਟ ਕੀਤਾ ਸੀ ਔਰ ਇੱਕ ਸਾਲ ਸੀ ਸੋ ਜਿਹੜਾ ਤੁਸੀਂ ਇਮੈਜਿਨ ਕਰੋ ਕਿੰਨੇ ਸਟੂਡੈਂਟਸ ਨੇ ਸਰਕਾਰ ਕੀ ਕਰ ਰਹੀ ਹੈ ਉਹਨਾਂ ਨੂੰ ਸਿਰਫ ਇੱਕ ਆਪਾਂ ਕਹੀਏ ਵੀ ਜਿਵੇਂ ਹੋਸਪਿਟਲ ਚ ਬੰਦਾ ਪਿਆ ਹੁੰਦਾ ਉਹਨੂੰ ਉਹਨੂੰ ਗੈਸੀ ਸਾਹ ਮਿਲਦਾ ਵੀ ਉਹ ਸਰਵਾਈਵ ਕਰ ਸਕੇ ਉਸੇ ਤਰ੍ਹਾਂ ਦੀ ਇੱਕ ਜਿਹੜੀ ਸਰਕਾਰ ਕੀ ਕਰ ਰਹੀ ਹੈ ਇੱਕ ਟੈਂਪਰੇਰੀ ਉਹਨਾਂ ਨੂੰ ਰਿਲੀਫ ਦੇ ਰਹੀ ਹੈ ਟੈਂਪਰੇਰੀ ਰਿਲੀਫ ਇਹ ਹੈਗਾ ਵੀ ਜਦੋਂ ਉਹਨਾਂ ਦਾ 3 ਸਾਲ ਤੋਂ ਬਾਅਦ ਪਰਮਿਟ ਐਕਸਪਾਇਰ ਹੁੰਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਸਰਕਾਰ ਨੇ ਉਹਨੂੰ ਵਧਾ ਕੇ 18 ਮਹੀਨੇ ਹੋਰ ਅੱਗੇ ਲੈ ਗਈ ਤਾਂ ਕਿ ਇਹ ਮੁੱਦਾ ਨਾ ਬਣ ਸਕੇ ਔਰ ਉਹ ਇੰਡੀਵਿਜੁਅਲ ਜਿਵੇਂ ਸਟ੍ਰਾਬੇਰੀ ਦਾ ਇੱਕ ਇੰਸੀਡੈਂਟ ਹੋਇਆ ਇਹੋ ਜਿਹੇ ਇੰਸੀਡੈਂਟ ਤਾਂ ਬਹੁਤ ਆਮ ਹੋ ਜਾਣਗੇ ਉਨੀ ਤਾਂ ਆਪਣੇ ਕੋਲ ਪੁਲਿਸ ਨਹੀਂ ਹੈਗੀ ਵੀ ਜਿਹੜੇ ਕੰਟਰੋਲ ਕਰ ਸਕਣ ਉਹਨਾਂ ਇੰਡੀਵਿਜੁਅਲ ਨੂੰ ਔਰ ਵੈਰੀ ਮੱਚ ਇਹ ਪੋਸੀਬਲ ਹੈ ਬਾਈ ਜੀ ਇਲੈਕਸ਼ਨ ਤੋਂ ਬਾਅਦ ਇਹ ਹੋ ਸਕਦਾ ਜਿਹੜੀ ਮਾਸ ਡੈਪੂਟੇਸ਼ਨ ਹੈ ਜਿਵੇਂ ਇੰਗਲੈਂਡ 'ਚ ਹੋਈ ਸੀ ਮਾਸ ਡੈਪੂਟੇਸ਼ਨ ਜਿਹੜੀ ਹੈ ਉਹ ਕੈਨੇਡਾ 'ਚ ਵੀ ਪੋਸੀਬਲ ਇਹੋ ਜਿਹਾ ਬਿਲਕੁਲ ਲੈ ਕੇ ਆਉਣ ਜਿੱਥੇ ਮਾਸ ਡੈਪੂਟੇਸ਼ਨ ਹੋਵੇ ਕਿਉਂਕਿ ਇੰਨੇ ਇੰਡੀਵਿਜੁਅਲ ਨੂੰ ਤਾਂ ਪਰਮਨੈਂਟ ਇਮੀਗ੍ਰੇਸ਼ਨ ਦੇਣੀ ਇੰਪੋਸੀਬਲ ਹੈ ਆਖਰ 'ਚ ਇੱਕ ਦੱਸਿਓ ਜੀ ਕੋਈ ਸਿਟੀਜ਼ਨਸ਼ਿਪ ਦੇ ਬਾਰੇ ਵੀ ਗੱਲਬਾਤ ਚੱਲ ਰਹੀ ਹੈ ਜਿਨ੍ਹਾਂ ਦੇ ਟੈਸਟ ਨਹੀਂ ਪਾਸ ਹੁੰਦਾ ਕੋਈ ਉਮਰ ਵਧੇਰੀ ਹੋ ਗਈ ਹੋਵੇ ਜੀ ਬਿਲਕੁਲ ਉਹਦੇ ਵਿੱਚ ਜਿਹੜੀ ਰੈਗੂਲੇਟਰੀ ਚੇਂਜ ਹਾਲੇ ਹੋਇਆ ਨਹੀਂ ਹੈਗੇ ਇਹ ਸੰਭਵ ਹੈਗੀਆਂ ਹੁਣ ਵੀ ਇਹ ਪ੍ਰੋਵਿਜ਼ਨ ਹੈਗਾ ਜਿਹੜੇ 65 ਈਅਰਸ ਤੋਂ ਅਬਵ ਨੇ ਉਹਨਾਂ ਕੋਲ ਪ੍ਰਿਵਿਲੇਜ ਹੈਗੀ ਹੈ ਪਰ ਉਹ ਏਜ ਘਟਾਉਣ ਦੀ ਗੱਲ ਕਰ ਰਹੇ ਨੇ ਵੀ ਘੱਟ ਜਿਹੜੀ ਏਜ ਵਾਲੇ ਨੇ ਉਹ ਵੀ ਇਹਦੇ 'ਚ ਕੁਆਲੀਫਾਈ ਕਰ ਸਕਣ ਬਟ ਐਜ਼ ਲੌਂਗ ਐਜ਼ ਤੁਸੀਂ ਆਪਣੀ ਪਰਮਨੈਂਟ ਰੈਜ਼ੀਡੈਂਸੀ ਨੂੰ ਮੇਨਟੇਨ ਕਰ ਸਕਦੇ ਹੋ ਉਹਨਾਂ ਨੂੰ ਇਹਦਾ 'ਚ ਕੋਈ ਜ਼ਿਆਦਾ ਯੂ ਨੋ ਜਿਹੜਾ ਹੈਗਾ ਡਿਫਰੈਂਸ ਨਹੀਂ ਹੈ ਓਨਲੀ ਪ੍ਰੋਬਲਮ ਇਜ਼ ਤੁਹਾਡਾ ਵੋਟਿੰਗ ਰਾਈਟ ਨਹੀਂ ਹੈ ਇਹਦਾ ਬਟ ਅਦਰਵਾਈਜ਼ ਜਿਹੜੇ ਤੁਸੀਂ ਇੰਡੀਵਿਜੁਅਲਸ ਨੇ ਜਿਹੜੇ ਤੁਸੀਂ ਐਜ਼ ਅ ਸਿਟੀਜ਼ਨ ਬਣਦੇ ਨੇ ਕਈ ਇੰਡੀਵਿਜੁਅਲਸ ਇਹੋ ਜਿਹੀ ਕੰਟਰੀਜ਼ ਤੋਂ ਆਉਂਦੇ ਨੇ ਜਿਨ੍ਹਾਂ ਦਾ ਨਿਸ਼ਾਨੀ ਸਿਟੀਜ਼ਨਸ਼ਿਪ ਲੈ ਕੇ ਵਾਪਸ ਜਾਣਾ ਹੁੰਦਾ ਤੋ ਇਸ ਲਈ ਸਰਕਾਰ ਨੂੰ ਉਹਦੀ ਕੋਈ ਪ੍ਰੈਫਰੈਂਸ ਨਹੀਂ ਹੈ ਜਾਂ ਕੋਈ ਹਾਈ ਜਿਹੜੀ ਡਿਮਾਂਡ ਡਿਸੀਜਨ ਨਹੀਂ ਹੈ ਜਿਹਦੇ ਕਰਕੇ ਸਰਕਾਰ ਇਮੀਡੀਏਟਲੀ ਕੋਈ ਡਿਸੀਜਨ ਲਵੇ ਇਹਦੀ ਗੱਲਬਾਤ ਜ਼ਰੂਰ ਚੱਲ ਰਹੀ ਹੈ ਧੰਨਵਾਦ ਜੀ ਅਖੀਰ 'ਚ ਆਪਣਾ ਫੋਨ ਨੰਬਰ ਦਿਓ ਜੀ ਬਿਲਕੁਲ ਜਿਹੜਾ ਬਾਈ ਜੀ ਕਾਲ ਕੀਤਾ ਜਾ ਸਕਦਾ ਸਾਡਾ ਜਿਹੜਾ ਸਰੀ ਆਫਿਸ ਹੈ 6045985555 ਜਾਂ ਫਿਰ ਜਿਹੜਾ ਐਬਸਵੋਰਡ ਦਾ ਆਫਿਸ ਹੈ 6048524444 ਉੱਥੇ ਕਾਲ ਕਰਕੇ ਮੁਕੰਮਲ ਜਿਹੜੀ ਜਾਣਕਾਰੀ ਉਹ ਲਈ ਜਾ ਸਕੇਗੀ ਧੰਨਵਾਦ ਜੀ ਤੇ ਸ਼ੁਭ ਸ਼ਾਮ ਥੈਂਕ ਯੂ ਬ੍ਰਿਜਮੋਹਨ ਜੀ ਸਵਾਗਤ ਹੈ ਸਤਿ ਸ੍ਰੀ ਅਕਾਲ ਹਾਂ ਸਤਿ ਸ੍ਰੀ ਅਕਾਲ ਹਰਜੀਤ ਜੀ ਕੀ ਹਾਲਤ ਦਾ ਬਹੁਤ ਵਧੀਆ ਜੀ ਤੁਸੀਂ ਸੁਣਾਓ ਕਰਨੀ ਕਰਨ ਬਾਈ ਧੰਨਵਾਦ ਬਹੁਤ ਬਹੁਤ ਜਿਊਰੀ ਦਾ ਇੱਕ ਬਹੁਤ ਮਨ ਦੇ ਵਿੱਚ ਸਾਡੇ ਭੁਲੇਖੇ ਲਾ ਦਿਓ ਸ਼ੰਕਾਵਾਂ ਨੇ ਜਦ ਕੋਈ ਚਿੱਠੀ ਆ ਜਾਵੇ ਅਦਾਲਤ ਵੱਲੋਂ ਅਸੀਂ ਡਰ ਜਾਂਦੇ ਹਾਂ ਵੀ ਡਿਊਟੀ 'ਤੇ ਸੱਦ ਲਿਆ ਅਤੇ ਫਿਲਮਾਂ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਅਤੇ ਟੀ ਵੀ 'ਤੇ ਦੇਖਦੇ ਹਾਂ ਕਿ 12 ਜਣੇ ਬੈਠੇ ਨੇ 14 ਜਣੇ ਬੈਠੇ ਨੇ 10 ਜਣੇ ਬੈਠੇ ਨੇ ਅਤੇ ਅਦਾਲਤੀ ਕੇਸ ਦਾ ਉਹ ਫੈਸਲਾ ਕਰਦੇ ਨੇ ਇਹਨੇ ਇਹ ਕੌਣ ਨੇ ਜੀ ਜਿਹੜੀ ਜਿਊਰੀ ਹੁੰਦੀ ਆ ਹਾਂਜੀ ਹਰਜੀਤ ਜੀ ਜਿਊਰੀ ਸਿਸਟਮ ਭਾਈਚਾਰੇ ਦੇ ਆਮ ਲੋਕਾਂ 'ਚੋਂ ਯੂਨੋ ਆਮ ਲੋਕਾਂ ਨੂੰ ਜੱਜ ਬਣਨ ਦੀ ਆਗਿਆ ਦਿੰਦਾ ਜੀ ਅਤੇ ਇੱਕ ਵਾਰ ਜਦੋਂ ਅਦਾਲਤ ਦੁਆਰਾ ਉਸ ਵਿਅਕਤੀ ਨੂੰ ਕਿਸੇ ਕੇਸ ਲਈ ਜੱਜ ਬਣਨ ਲਈ ਬੁਲਾਇਆ ਜਾਂਦਾ ਤਾਂ ਜਾਂ ਤਾਂ ਜੀ ਉਹ ਜੱਜ ਬਣ ਜਾਂਦਾ ਪਰ ਜੇ ਉਹ ਗੈਰ ਹਾਜ਼ਰ ਹੋ ਜਾਵੇ ਤਾਂ ਉਸਨੂੰ ਗ੍ਰਿਫ਼ਤਾਰ ਕੀਤਾ ਜਾ ਸਕਦਾ ਅਤੇ ਇੱਥੋਂ ਤੱਕ ਕਿ ਜੇਲ੍ਹ 'ਚ ਵੀ ਡੱਕਿਆ ਜਾ ਸਕਦਾ ਜੀ ਕੈਨੇਡਾ ਵਿਚਲੇ ਬਹੁਤ ਸਾਰੇ ਹੋਰ ਕਾਨੂੰਨਾਂ ਦੀ ਤਰ੍ਹਾਂ ਆਪਣਾ ਜਿਹੜਾ ਜਿਊਰੀ ਪ੍ਰਣਾਲੀ ਦਾ ਇਹ ਵੀ ਇੰਗਲੈਂਡ ਤੋਂ ਇੰਪੋਰਟ ਕੀਤਾ ਗਿਆ ਜੀ ਜਿਊਰੀ ਸਿਸਟਮ ਦੀ ਵਰਤੋਂ ਇੰਗਲੈਂਡ 'ਚ 1200 ਤੋਂ ਕੀਤੀ ਜਾ ਰਹੀ ਹੈ ਅੱਛਾ ਜੀ ਕੈਨੇਡਾ ਵਿੱਚ ਤਕਰੀਬਨ 822 ਸਾਲਾਂ ਬਾਅਦ ਵੀ ਅਸੀਂ ਹਰ ਰੋਜ਼ ਉਸੇ ਕਾਨੂੰਨੀ ਪ੍ਰਣਾਲੀ ਦੀ ਵਰਤੋਂ ਕਰਦੇ ਆ ਰਹੇ ਹਾਂ ਜੀ ਇਹ ਇਹ ਅੱਜ ਦੀ ਗੱਲਬਾਤ ਆਪਣੇ ਲਈ ਤਾਂ ਜ਼ਰੂਰੀ ਹੈ ਕਿਉਂਕਿ ਹੁਣ ਤੁਸੀਂ ਦੇਖਿਆ ਹੀ ਹੈ ਕਿ ਵੀ ਬਹੁਤ ਵੱਡੀ ਮਾਤਰਾ ਵਿੱਚ ਯੂਨੋ ਲੋਕ ਹੁਣ ਕੈਨੇਡਾ ਵਿੱਚ ਨਵੇਂ ਆ ਰਹੇ ਹਾਂ ਅਤੇ ਕਿਉਂਕਿ ਆਪਣਾ ਇਹ ਜਿਹੜਾ ਜਿਊਰੀ ਸਿਸਟਮ ਇੰਗਲੈਂਡ ਆਪਣਾ ਇੰਡੀਆ ਵਿੱਚ ਨਹੀਂ ਹੈ ਅਤੇ ਇੱਥੇ ਹੈਗਾ ਅਤੇ ਜੇ ਕਿਸੇ ਨੂੰ ਵੀ ਜਿਊਰੀ ਸੰਮਨ ਸਰਵ ਹੁੰਦੇ ਹਾਂ ਤਾਂ ਉਹਨਾਂ ਨੂੰ ਬਹੁਤ ਹੀ ਯੂਨੋ ਉਹਨੂੰ ਸੀਰੀਅਸਲੀ ਲੈਣਾ ਚਾਹੀਦਾ ਜੀ ਅੱਛਾ ਜੀ ਇੱਕ ਦੱਸਿਓ ਤੁਸੀਂ ਬ੍ਰੇਕਿੰਗ ਨਿਊਜ਼ ਕੀਤੀ ਸੀ ਮੇਰੇ ਹੀ ਸ਼ੋਅ ਦੇ ਵਿੱਚ ਕੈਲਗਰੀ ਤੁਸੀਂ ਗਏ ਹੋਏ ਸੀ ਫੜ ਫੜ ਕੇ ਬੰਦਿਆਂ ਨੂੰ ਅਦਾਲਤਾਂ 'ਚ ਨੂੰ ਲੈ ਗਏ ਜੀ ਮਾਲ ਦੇ ਵਿੱਚੋਂ ਉਹ ਕੀ ਘਟਨਾ ਸੀ ਜੀ ਜੀ ਮੈਂ ਕੈਨੇਡਾ ਭਰ 'ਚ ਆਲਮੋਸਟ 3 ਦਹਾਕਿਆਂ ਤੋਂ ਅਪਰਾਧਿਕ ਕੇਸਾਂ ਦੀ ਪੈਰਵੀ ਕਰਦਾ ਆ ਰਿਹਾ ਜੀ ਜੀ ਮੇਰਾ ਇਹ ਖਿਆਲ ਸੀਗਾ ਵੀ ਹੁਣ ਤਾਂ ਯੂਨੋ ਆਲਮੋਸਟ 3 ਸਾਲਾਂ 'ਚ ਸਭ ਕੁਝ ਦੇਖਿਆ ਸੁਣਿਆ ਬਿਨ ਦੇਟ ਡਨ ਦੈਟ ਸੋਰਟ ਆਫ ਸਪੀਕ ਜੀ ਪਰ
जून 2022 च मैं कह लगी एक वड्डा क्रिमिनल केस लड़ रहा सी जी, आते जिन्हां 90 लोकां नूं अदालत विच आउण दा जूरी नोटिस सर्व होए सीगे, उन्हां विचों बहुत सारे बहाने बना के ज्यूरी सर्विस तो रुखसत होने की कोशिश कर रहे थे। अबाउट 2 घंटे बाद यू नो इट बिकेम क्लीयर भी साडे कोल ज्यूरी बनाने लई काफी लोग नहीं हैं। इस तो बाद जिहड़ा अपना जज सी उसने ऑर्डर दिता, जिहड़े कोर्ट के शेरिफ हुंदे आ भी जिहड़ा बिल्कुल उत्थे डाउनटाउन का कोर माल है उहदे विच जाके 50 लोकां नूं राइट वे लियाओ, ते जेकर किसी ने आना कनी कीती ਤਾਂ ਉਹਨਾਂ ਨੂੰ ਹੱਥਕੜੀਆਂ ਲਗਾ ਕੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਜੀ। ਅੱਛਾ ਜੀ, ਤੇ ਇਹ ਜ਼ਬਰਦਸਤੀ ਇਹਨੂੰ ਕਿਸ ਤਰ੍ਹਾਂ ਲੈ ਕੇ ਜਾ ਸਕਦੇ ਆ, ਇਹਦੀ ਆਗਿਆ ਕੌਣ ਦਿੰਦਾ ਜੀ, ਸਾਡੇ ਮਨੁੱਖੀ ਹੱਕ ਫਿਰ ਕਿੱਥੇ ਖੜਨਗੇ? ਕਿਨਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਵੀ ਸਾਡੇ ਬਹੁਤ ਸਾਰੇ ਕਾਨੂੰਨ ਇੰਗਲੈਂਡ ਤੋਂ ਇੱਥੇ ਲਿਆਏ ਗਏ ਆ, ਜਿਸ ਵਿੱਚ ਇਹ ਵੀ ਸ਼ਾਮਿਲ ਹੈ ਜੀ। ਇਹ ਜਿਹੜੀ ਵਿਧੀ ਜਿਸ ਨੂੰ ਟੇਲਸਮੈਨ ਵਜੋਂ ਜਾਣਿਆ ਜਾਂਦਾ ਹੈ, 1820 ਵਿੱਚ ਇੰਗਲੈਂਡ ਤੋਂ ਲਈ ਗਈ ਸੀ ਜੀ। ਇਹ ਅਦਾਲਤ ਨੂੰ ਸ਼ਕਤੀ ਦਿੰਦੀ ਹੈ ਕਿ ਉਹ ਜਨਤਾ ਦੇ ਕਿਸੇ ਵੀ ਵਿਅਕਤੀ ਨੂੰ ਜੂਰਰ ਵਜੋਂ ਲਿਆ ਸਕਦੀ ਹੈ, ਅਤੇ ਜੇ ਉਹ ਇਨਕਾਰ ਕਰਦੇ ਹਨ ਤਾਂ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਜੀ। ਮੇਰੇ ਕੇਸ ਵਿੱਚ ਅਦਾਲਤ ਦੇ ਅਫਸਰਾਂ ਦੇ ਨਾਲ ਨਾਲ ਕੈਲਗਰੀ ਦੇ ਪੁਲਿਸ ਅਫਸਰ ਵੀ ਜੱਜ ਨੇ ਭੇਜੇ। ਅੱਛਾ ਜੀ। ਉਹਨਾਂ 50 ਲੋਕਾਂ ਨੂੰ ਨੇ ਜਦੋਂ ਜੱਜ ਦੇ ਹੁਕਮ ਦੀ ਪਾਲਣਾ ਕਰਨ ਲਈ ਪੁਲਿਸ ਅਫਸਰਾਂ ਦੀਆਂ ਪੁਲਿਸ ਅਫਸਰ ਦੀ ਵਰਦੀਆਂ ਅਤੇ ਬੰਦੂਕਾਂ ਵੇਖੀਆਂ, ਅਤੇ ਕਿਸੇ ਨੇ ਵੀ ਨਾ ਨਹੀਂ ਕੀਤੀ ਅਤੇ ਸਹਿਮਤ ਸਾਰੇ ਸਹਿਮਤ ਹੋ ਗਏ। ਜਿਵੇਂ ਕਿ ਆਪਾਂ ਯੂ ਨੋ ਅੱਜ ਦੀ ਕਰੰਟ ਨਿਊਜ਼ ਮੇਰੇ ਕੋਲ ਤੁਸੀਂ ਵੀ ਕਵਰ ਕਰੋਗੇ ਜਾਂ ਕੱਲ ਰਾਤ ਦਾ ਸਾਰਾ ਰੌਲਾ ਪਿਆ ਹੋਇਆ, ਜਿਵੇਂ ਕਿ ਵਲਾਡੀਮਿਰ ਪੁਟਿਨ ਨੇ ਆਰਡਰ ਦਿੱਤਾ ਵੀ ਮੈਨੂੰ ਹੁਣ 3 ਲੱਖ ਬੰਦੇ ਆਪਣੇ ਕੰਟਰੀ ਚੋਂ ਚਾਹੀਦੇ ਆ ਜਿਹੜੇ ਕਿ ਰਾਈਟ ਵੇ ਫੌਜ ਵਿੱਚ ਭਰਤੀ ਹੋਣ, ਤਾਂ ਕਿ ਯੂਕਰੇਨ ਦੇ ਉੱਪਰ ਜਿਹੜਾ ਹਮਲਾ ਉਹਨੂੰ ਜਾਰੀ ਰੱਖਿਆ ਜਾਵੇ ਜੀ। ਸੋ ਯੂ ਨੋ ਸਰਕਾਰਾਂ ਕੋਲ ਇਹ ਤਾਕਤ ਹੈਗੀ ਹੈ ਕਿ ਵੀ ਉਹ ਆਪਣੇ ਜਿਹੜੇ ਸਿਟੀਜ਼ਨਸ ਹੈ ਉਹਨਾਂ ਨੂੰ ਯੂ ਨੋ ਕੋਈ ਵੀ ਸਰਵਿਸ ਲਈ ਯੂ ਨੋ ਉਹ ਮਜਬੂਰ ਕਰ ਸਕਦੇ ਆ। ਸੋ ਇਸ ਕੇਸ ਵਿੱਚ ਯੂ ਨੋ ਬਹੁਤ ਸਾਰੇ ਵਕੀਲਾਂ ਨੂੰ ਵੀ ਸ਼ਾਇਦ ਇਹ ਨਾਂ ਪਤਾ ਹੋਵੇ, ਪਰ ਇਹ ਆਪਣੇ ਕ੍ਰਿਮੀਨਲ ਕੋਡ ਦੀ ਦਫਾ ਵਿੱਚ ਜੱਜ ਨੂੰ ਸੁਪੀਰੀਅਰ ਕੋਰਟ ਦੇ ਜੱਜ ਕੋਲ ਤਾਕਤ ਹੈ ਕਿ ਵੀ ਕਿਸੇ ਵੀ ਬੰਦੇ ਨੂੰ ਗ੍ਰਿਫਤਾਰ ਕਰਕੇ ਜੂਰੀ ਸਰਵ ਕਰਨ ਲਈ ਮਜਬੂਰ ਕੀਤਾ ਜਾ ਸਕਦਾ ਜੀ। ਪਰ ਉਹਦਾ ਲੈਵਲ ਜੀ, ਉਹਨੂੰ ਕਿਸ ਤਰ੍ਹਾਂ ਉਹਦੀ ਚੋਣ ਕਿਸ ਤਰ੍ਹਾਂ ਕਰਦੇ ਨੇ, ਉਹਦੀ ਪੜ੍ਹਾਈ, ਉਹਦੀ ਯੋਗਤਾ, ਉਹਨਾਂ ਨੇ ਕਿਸੇ ਦਾ ਜੀਵਨ ਅਤੇ ਮੌਤ ਦੀ ਦੇ ਵਿੱਚ, ਮਤਲਬ ਜੇਲ੍ਹ ਅਤੇ ਆਮ ਜ਼ਿੰਦਗੀ ਦੇ ਵਿੱਚ ਉਹਨੇ ਫੈਸਲਾ ਸੁਣਾਉਣਾ ਜੀ, ਉਹਦੀ ਕ੍ਰੈਡੀਬਿਲਿਟੀ ਬੰਦੇ ਦੀ ਕਿਸ ਤਰ੍ਹਾਂ ਚੈੱਕ ਕਰਦੇ ਜੂਰਰ ਦੀ? ਯੂ ਨੋ ਪਿਛਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਾਫੀ ਚਿਰ ਤੋਂ ਅਸੀਂ ਇਸ ਤਰ੍ਹਾਂ ਦੇ ਕੇਸ ਕਰ ਰਹੇ ਹਾਂ। ਮੈਂ ਬਹੁਤ ਸਾਰੀਆਂ ਭਾਵਨਾਵਾਂ ਅਧੀਨ ਬੱਚਿਆਂ ਨੂੰ ਰੋਂਦੇ ਹੋਏ, ਪਿਤਾਵਾਂ ਨੂੰ ਉਸ ਵਿਅਕਤੀ ਤੇ ਹਮਲਾ ਕਰਦੇ ਹੋਏ ਦੇਖਿਆ ਜਿਸਨੇ ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਿਆ ਜੀ, ਕਿਉਂਕਿ ਕੋਰਟ ਕਚਹਿਰੀਆਂ ਵਿੱਚ ਇਮੋਸ਼ਨਸ ਬਹੁਤ ਹਾਈ ਹੋ ਜਾਂਦੇ ਜੀ। ਯੂ ਨੋ ਪਰ ਯੂ ਨੋ ਉਸ ਦਿਨ ਵਰਗਾ ਜਿਹੜਾ ਭਾਵਨਾਵਾਂ ਨੂੰ ਮੈਂ ਕਦੇ ਵੀ ਨਹੀਂ ਵੇਖਿਆ। ਲੋਕ ਵਿਸ਼ਵਾਸ ਨਹੀਂ ਕਰ ਸਕਦੇ ਸੀ ਕਿ ਇਹ ਵੀ ਸੰਭਵ ਹੋ ਸਕਦਾ ਕਿ ਉਹ ਮਾਲ ਵਿੱਚ ਤਾਂ ਸਿਰਫ ਘੁੰਮਣ ਹੀ ਗਏ ਆ, ਅਤੇ ਪੁਲਿਸ ਉਹਨਾਂ ਕੋਲ ਆਈ ਅਤੇ ਕਿਹਾ ਕਿ ਤੁਹਾਨੂੰ ਅਦਾਲਤ ਵਿੱਚ ਆਉਣਾ ਪਊਗਾ ਜੀ। ਕੈਨੇਡਾ ਵਿੱਚ ਕਿਵੇਂ ਹੋ ਸਕਦਾ, ਉਹਨਾਂ ਨੇ ਕੀ ਗਲਤ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕੀਤੇ ਜਾਣ ਦੀਆਂ ਧਮਕੀਆਂ ਕਿਉਂ ਦਿੱਤੀਆਂ ਜਾ ਰਹੀਆਂ ਸਨ, ਮੈਂ ਉਸ ਦਿਨ ਨੂੰ ਕਦੇ ਵੀ ਨਹੀਂ ਭੁਲਾ ਸਕਦਾ ਜੀ। ਯੂ ਨੋ ਪਰ ਇਹ ਇੱਕ ਆਪਣੀ ਸਿਵਿਕ ਡਿਊਟੀ ਹੈ ਜੀ, ਆਪਣੀ ਜਿਹੜੀ ਕਿ ਹਰ ਇੱਕ ਸ਼ਹਿਰੀ ਤੋਂ ਐਕਸਪੈਕਟ ਕੀਤੀ ਜਾ ਸਕਦੀ ਹੈ ਜੀ। ਸੋ ਯੂ ਨੋ ਆਪਣਾ ਜਿਹੜਾ ਨਿਆਂ ਮੰਡਲ ਭਾਵ ਜੂਰੀ ਨੂੰ ਕਿਸੇ ਆਮ ਵਿਅਕਤੀ ਨੂੰ ਸਰਕਾਰ ਦੀ ਸ਼ਕਤੀ ਤੋਂ ਬਚਾਉਣਾ ਹੁੰਦਾ ਜੀ। ਆ ਮੈਂ ਪਿਛਲੇ ਹਫ਼ਤੇ ਜੀ 3 ਵੀਕ ਦਾ ਜੂਰੀ ਟ੍ਰਾਇਲ ਸੀਗਾ ਨਿਊ ਵੈਸਟ ਵਿੱਚ, ਉਹ ਅਸੀਂ ਜਿੱਤਿਆ ਜੀ। ਉਸ ਕੇਸ ਵਿੱਚ ਯੂ ਨੋ ਸਾਰਾ ਸਿਸਟਮ ਉਸ ਬੰਦੇ ਦੇ ਖਿਲਾਫ ਹੋ ਗਿਆ ਸੀਗਾ। ਹਸਬੈਂਡ ਵਾਈਫ ਦਾ ਕੇਸ ਸੀਗਾ ਜੀ, ਉਹਨਾਂ ਦੇ ਵਿਆਹ ਨੂੰ 5 ਸਾਲ ਹੋ ਗਏ ਸੀਗੇ, ਅਤੇ ਵਾਈਫ ਨੇ ਆਪਣੇ ਹਸਬੈਂਡ ਦੇ ਉੱਪਰ ਇਲਜ਼ਾਮ ਲਾਏ ਕਿ ਵੀ ਇਹ ਪਿਛਲੇ 5 ਸਾਲ ਯੂ ਨੋ ਮੇਰੇ ਨਾਲ ਮੇਰਾ ਬਲਾਤਕਾਰ ਕਰਦਾ ਰਿਹਾ ਅਤੇ ਮੈਨੂੰ ਯੂ ਨੋ ਬੰਦੀ ਬਣਾ ਕੇ ਰੱਖਦਾ ਰਿਹਾ। ਸੋ ਵਗੈਰਾ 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 ਇਲਜ਼ਾਮ ਲਾਏ ਜੀ। ਹਰਜੀਤ ਜੀ ਮੰਨੋਗੇ ਨਹੀਂ, ਪੂਰਾ 3 ਹਫ਼ਤੇ ਕੋਰਟ 'ਚ ਕੇਸ ਚੱਲਿਆ। 3 ਹਫ਼ਤੇ ਚੱਲਣ ਤੋਂ ਬਾਅਦ ਜਿੱਦਣ ਕੁਈਨ ਦੀ ਡੈਥ ਹੋਈ ਆ, ਵੀਰਵਾਰ ਸੀਗਾ ਉਦਣ ਸਵੇਰੇ ਉਹਨਾਂ ਨੇ ਸਾਰੀ ਰਾਤ ਯੂ ਨੋ ਫੈਸਲਾ ਕਰਨ 'ਚ ਨਿਗਾਹਤੀ, ਅਤੇ ਉਹਨਾਂ ਨੂੰ ਹੋਟਲ ਵਿੱਚ ਠਹਿਰਾਇਆ ਗਿਆ। ਸਵੇਰੇ ਆ ਕੇ ਉਹਨਾਂ ਨੇ, ਸਵੇਰੇ ਦਾ ਨਹੀਂ, ਲੰਚ ਟਾਈਮ ਤੋਂ ਪਹਿਲਾਂ ਆ ਕੇ ਸਾਡੇ ਕਲਾਇੰਟ ਨੂੰ ਬਾਇਜ਼ਤ ਬਰੀ ਕੀਤਾ ਸਾਰੇ ਹੀ ਇਲਜ਼ਾਮਾਂ ਤੋਂ। ਸੋ ਜੂਰੀ ਇੱਕ ਬਹੁਤ ਹੀ ਵਧੀਆ ਰੋਲ ਪਲੇ ਕਰਦੀ ਹੈ। ਜੂਰੀ ਦਾ ਕੰਮ ਹੁੰਦਾ ਆਮ ਬੰਦੇ ਨੂੰ ਸਰਕਾਰ ਦੀ ਤਪਸ਼ ਤੋਂ ਬਚਾਉਣਾ ਜੀ। ਜੀ ਅੱਛਾ, ਉਹਦਾ ਨਿੱਜੀ ਜ਼ਿੰਦਗੀ ਦੇ ਵਿੱਚ, ਚਲੋ ਤੁਸੀਂ ਤਾਂ ਵਕੀਲ ਹੋ, ਜੱਜ
इस चीज़ च ट्रेंड ने, तुसीं इहदे विच दी पढ़ाई कीती है, जिहड़े बंदे नूं इह चीज़ां बहुत औखियां ने, कतल दीआं वीडियो गल्लां जिहड़ियां तुसीं जिहड़ियां अंदर बोलणियां ने, ते बंदा आम तां हिल जूगा जी, ज्यूरर जिहड़ा आम बंदा है उह किवें इस नूं जिहड़ा जी टैकल करूगा? डेफिनेटली जी, अजीत जी इस तो पहला भी थानू लंबे समय लई जेल विच डक्या जा सके जां थोड़ी जायदाद जब्त कर ली जाए, थोड़े भाईचारे दे थोड़े कम्यूनिटी के 12 लोगों नू लाजमी तौर पर सहमत होना पौगा भी तुसी दोषी हो जी। ये इस खास चीज़ है ज्यूरी दी जी, यू नो इस तरह किसी अपराध के केस विच भाईचारे नू भी अपनी आवाज़ सुनाने का मौका मिलता, भाईचारे के विश्वास ਅਤੇ ਮਿਆਰ ਇਹ ਫੈਸਲਾ ਕਰਨ ਵਿੱਚ ਮਦਦ ਕਰਦੇ ਹਾਂ ਵੀ ਕੋਈ ਤੁਸੀਂ ਅਪਰਾਧ ਕੀਤਾ ਵੀ ਹੈ ਜਾਂ ਇਹ ਸਿਰਫ ਇੱਕ ਯੂ ਨੋ ਇੱਕ ਖੁੰਦਕਬਾਜ਼ੀ ਸੀਗੀ। ਜਿਵੇਂ ਮੈਂ ਲਾਸਟ ਕੇਸ ਕੀਤਾ, ਉਸ ਕੇਸ ਵਿੱਚ ਅਸੀਂ ਸ਼ਰੇਆਮ ਯੂ ਨੋ ਸ਼ੋ ਕਰਤਾ ਜੀ ਨੂੰ ਕਿ ਵੀ ਇਹ ਜੋ ਜਨਾਨੀ ਬੋਲ ਰਹੀ ਹੈ ਇਹ ਬਿਲਕੁਲ ਝੂਠ ਬੋਲ ਰਹੀ ਹੈ, ਇਹਦੇ 'ਚ ਇੰਨੀਆਂ ਕੰਟਰਾਡਿਕਸ਼ਨਸ ਹੈ ਨਾ। ਇੱਕ ਵਾਰ ਤਾਂ ਜੀ ਉਹਨੇ ਪੁਲਿਸ ਵਾਲਿਆਂ ਨੂੰ ਇਹ ਵੀ ਕਿਹਾ ਸੀਗਾ ਕਿ ਵੀ ਇਹ ਮੈਂ ਯੂ ਨੋ ਇਹ ਬੰਦਾ ਮੇਰਾ ਹਸਬੈਂਡ ਨਹੀਂ ਹੈ, ਇਹ ਬੰਦਾ ਮੇਰਾ ਮਿੱਤਰ ਨਹੀਂ ਹੈ, ਇਹ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈ, ਇਹ ਸਿਰਫ ਇਸ ਵੇਲੇ ਮੇਰਾ ਦੁਸ਼ਮਣ ਹੈ। ਸੋ ਇਹ ਗੱਲਾਂ ਬਾਤਾਂ ਯੂ ਨੋ ਜਦ ਜਿਊਰੀ ਅੱਗੇ ਜਾਂਦੀਆਂ ਤਾਂ ਬਹੁਤ ਪ੍ਰਭਾਵ ਪੈਂਦਾ, ਸਪੈਸ਼ਲੀ ਜਿਹੜੀ ਆਪਣੀ ਗੋਰਿਆਂ ਦੀ ਜਿਊਰੀ ਹੈ, ਕਿਉਂਕਿ ਗੋਰਿਆਂ 'ਚ ਜਿਹੜੇ ਉਹ ਯੂ ਨੋ ਇਹਨਾਂ 'ਚ ਆਪਸ 'ਚ ਇਹ ਗੱਲ ਦੀ ਐਕਸੈਪਟੈਂਸ ਹੈ ਵੀ ਜੇ ਤੁਹਾਡੀ ਆਪਸ 'ਚ ਨਹੀਂ ਬਣਦੀ ਤਾਂ ਤੁਸੀਂ ਤਲਾਕ ਕਰ ਲਓ, ਪਰ ਯੂ ਨੋ ਇੱਕ ਦੂਜੇ ਨਾਲ ਦੁਸ਼ਮਣੀ ਵਾਲੇ ਰਾਹ 'ਤੇ ਨਹੀਂ ਤੁਰਦੇ ਜੀ। ਸੋ ਯੂ ਨੋ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ, ਯੈਸ ਮੈਂ ਹਾਲ 'ਚ ਹੀ ਕੈਲਗਰੀ 'ਚ ਹਾਂ ਜੀ, ਕੈਲਗਰੀ 'ਚ ਹੀ ਇੱਕ ਜਿਊਰੀ ਕੇਸ ਲੜਿਆ ਸੀਗਾ। ਉਸ ਕੇਸ ਵਿੱਚ ਜਦ ਪੁਲਿਸ ਅਫਸਰ ਨੇ ਆ ਕੇ ਆਪਣੀ ਗਵਾਹੀ ਦੇਣੀ ਸ਼ੁਰੂ ਹੀ ਕੀਤੀ ਸੀ ਅਤੇ ਅਸੀਂ ਉਹਨੂੰ ਪੁੱਛ ਰਹੇ ਸੀ ਵੀ ਤੂੰ ਤੇਰਾ ਕੰਮ ਕੀ ਸੀ ਉਦੋਂ, ਤੇਰਾ ਰੋਲ ਕੀ ਸੀਗਾ, ਤਾਂ ਉਹਨੇ ਇਹ ਦੱਸਿਆ ਕਿ ਮੈਨੂੰ ਮੇਰੇ ਜਿਵੇਂ ਡਿਊਟੀ ਲਾਈ ਗਈ ਸੀਗੀ ਵੀ ਮੈਂ ਬਾਥਰੂਮ ਵਿੱਚ ਜਾ ਕੇ ਜਿਹੜੇ ਮਨੁੱਖੀ ਅੰਗ ਵੱਢ ਕੇ ਯੂ ਨੋ ਜ਼ਮੀਨ ਦੇ ਉੱਪਰ ਸਿੱਟੇ ਆ ਉਹਨਾਂ ਨੂੰ ਇਕੱਠਾ ਕਰਨਾ। ਜਦ ਉਹਨੇ ਗੱਲ ਕਰਨੀ ਸ਼ੁਰੂ ਕੀਤੀ ਤਾਂ ਇੱਕ ਜੂਰਰ ਨੇ ਉੱਥੇ ਹੀ ਹੱਥ ਖੜਾ ਕਰਤਾ, ਉਹ ਕਹਿੰਦਾ ਮੈਂ ਨਹੀਂ ਇਹ ਸੁਣ ਸਕਦਾ, ਮੈਂ ਯੂ ਨੋ ਮੇਰਾ ਬਹੁਤ ਦਿਲ ਘਬਰਾ ਰਿਹਾ, ਮੈਨੂੰ ਬਹੁਤ ਐਂਗਜ਼ਾਇਟੀ ਹੋ ਰਹੀ ਹੈ। ਸੋ ਵਿੱਚ ਵਿਚਾਲੇ ਹੀ ਯੂ ਨੋ ਉਹ ਮੁਕੱਦਮਾ ਰੋਕਣਾ ਪਿਆ ਅਤੇ ਯੂ ਨੋ ਕਈ ਪ੍ਰੋਵਿੰਸਿਸ ਵਿੱਚ ਤਾਂ ਯੂ ਨੋ ਜੂਰਰਸ ਲਈ ਕਾਉਂਸਲਿੰਗ ਵਗੈਰਾ ਉਪਲਬਧ ਹੈ, ਜਿਵੇਂ ਕਿ ਅਲਬਰਟਾ ਅਤੇ ਅੰਟਾਰੀਓ, ਪਰ ਹਰ ਇੱਕ ਸੂਬੇ ਵਿੱਚ ਜਿਹੜਾ ਜੱਜ ਬੈਠਦਾ ਉਸ ਨੂੰ ਇਸ ਗੱਲ ਦਾ ਅਖਤਿਆਰ ਹੈ ਕਿ ਵੀ ਜੇ ਕਿਸੇ ਵੀ ਜੂਰਰ ਨੂੰ ਕਾਉਂਸਲਿੰਗ ਵਗੈਰਾ ਚਾਹੀਦੀ ਹੋਵੇ, ਕਿਉਂਕਿ ਯੂ ਨੋ ਬੜੇ ਸੰਸਨੀ ਕੇਸ ਸੀਨ ਅੱਗੇ ਆਉਂਦੇ ਆ ਜੀ। ਜਿਵੇਂ ਹਰਜੀਤ ਜੀ ਤੁਹਾਡੇ ਪ੍ਰੋਗਰਾਮ ਤੇ ਮੈਂ ਜਿਹੜਾ ਆਪਣਾ ਵਿਸਲਰ ਵਾਲਾ ਕੇਸ ਵੀ ਕਵਰ ਕੀਤਾ ਸੀਗਾ, ਜਿੱਥੇ 6'2" ਦੇ ਮੁੰਡੇ ਨੂੰ ਮਤਲਬ 18 ਸਾਲਾਂ ਦਾ ਜਾਂ 16-17 ਸਾਲਾਂ ਦਾ ਮੁੰਡਾ ਸੀ ਜਿਸ ਨੂੰ ਸ਼ਰੇਆਮ ਉਹਦੀ ਛਾਤੀ 'ਚ ਉਹਦੇ ਦਿਲ 'ਚ ਛੁਰਾ ਮਾਰ ਕੇ ਸ਼ਰੇਆਮ ਮਾਰ ਦਿੱਤਾ ਸੀ ਅਤੇ ਉਹਦਾ ਸਾਰੀ ਵੀਡੀਓ ਉਹਦੇ ਕਤਲ ਦੀ ਯੂ ਨੋ ਪੂਰੀ ਰਿਕਾਰਡ ਸੀਗੀ। ਸੋ ਉਹ ਵੀਡੀਓ ਮੇਰੇ ਖਿਆਲ 200 ਵਾਰ ਚਲਾਈ ਗਈ ਸੀਗੀ 6 ਮਹੀਨਿਆਂ ਦੇ ਟ੍ਰਾਇਲ ਵਿੱਚ। ਸੋ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ, ਯੈਸ ਜੂਰਰਸ 'ਤੇ ਇਸ ਗੱਲ ਦਾ ਬਹੁਤ ਹੀ ਅਸਰ ਪੈਂਦਾ ਅਤੇ ਮੇਰਾ ਖਿਆਲ ਹੈ ਕਈ ਕੇਸਿਸ ਉਹ ਜਿਹੜੇ ਫੈਕਟਸ ਆ ਉਹ ਸਾਰੀ ਉਮਰ ਨਹੀਂ ਭੁਲਾ ਸਕਦੇ ਜੀ। ਵਕੀਲ ਸਾਹਿਬ ਸਾਨੂੰ ਆਮ ਬੰਦੇ ਨੂੰ ਕਾਨੂੰਨ ਦੀ ਕੀ ਸਮਝ ਜੀ, ਫਿਰ ਇਹ ਕਿਵੇਂ ਡਿਲੀਵਰੇਟ ਕਿਵੇਂ ਕਰਦੇ ਆ ਜੀ? 12 ਜਣੇ ਆ, ਚਲੋ ਮੈਂ ਉਹ ਅੰਦਰ ਬਹਿ ਕੇ, ਇਹ ਕਿਵੇਂ ਉਹ ਜਦ ਉਹਨਾਂ ਨੂੰ ਕਾਨੂੰਨ ਦੀ ਸਮਝ ਨਹੀਂ, ਉਹ ਕਿਵੇਂ ਫਿਰ ਵਰਡਿਕਟ ਕਿਵੇਂ ਸੁਣਾਉਣਗੇ ਜੀ? ਯੂ ਨੋ ਉਹ ਸਰਕਾਰੀ ਵਕੀਲ ਜਿਸ ਦਾ ਕੰਮ ਲੋਕਾਂ ਨੂੰ ਜੇਲ੍ਹ ਵਿੱਚ ਡੱਕਣਾ ਜਾਂ ਕਿਸੇ ਵਿਅਕਤੀ ਦੀ ਜਾਇਦਾਦ ਖੋਹ ਲੈਣਾ, ਉਹ ਜਿਊਰੀ ਨੂੰ ਕਦੇ ਵੀ ਪਸੰਦ ਨਹੀਂ ਕਰਦੇ ਜੀ ਆਮ ਤੌਰ 'ਤੇ। ਯੂ ਨੋ ਪਿਛਲੇ ਜਿਵੇਂ ਮੈਂ ਤੁਹਾਨੂੰ ਦੱਸਿਆ 30 ਸਾਲਾਂ 'ਚ ਜਿਨ੍ਹਾਂ ਜਿਊਰੀਆਂ ਦੀ ਪਰਖ ਮੈਂ ਕੀਤੀ ਹੈ ਉਹਨਾਂ 30 ਸਾਲਾਂ ਵਿੱਚ ਸਰਕਾਰੀ ਵਕੀਲ ਹਮੇਸ਼ਾ ਤੁਹਾਨੂੰ ਜਿਊਰੀ ਦੀ ਸੁਣਵਾਈ ਨਾ ਕਰਨ ਲਈ ਮਨਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਮੈਂ ਬਹੁਤ ਵਾਰ ਉਦੋਂ ਜੱਜਿਸ ਦੀਆਂ ਨਜ਼ਰਾਂ ਵਿੱਚ ਬਹੁਤ ਨਿਰਾਸ਼ਾ ਵੇਖੀ ਹੈ ਅਲਬਰਟਾ 'ਚ, ਬ੍ਰਿਟਿਸ਼ ਕੋਲੰਬੀਆ 'ਚ, ਜਦੋਂ ਜਿਊਰੀ ਵੱਲੋਂ ਦੋਸ਼ੀ ਨੂੰ ਦੋਸ਼ ਮੁਕਤ ਕਰ ਦਿੱਤਾ ਜਾਂਦਾ ਪਰ ਜੱਜ ਕੁਛ ਵੀ ਨਹੀਂ ਕਰ ਸਕਦਾ ਜੀ। ਜਿਊਰੀ ਪ੍ਰਣਾਲੀ ਸਾਰੇ ਕੈਨੇਡੀਅਨਾਂ ਦੀ ਰੱਖਿਆ ਕਰਦੀ ਹੈ। ਇਸ ਤੋਂ ਪਹਿਲਾਂ ਕਿ ਸਰਕਾਰ ਤੁਹਾਨੂੰ ਕਿਸੇ ਵੀ ਸੀਰੀਅਸ ਕ੍ਰਿਮੀਨਲ ਕੇਸ ਵਿੱਚ ਜੇਲ੍ਹ ਵਿੱਚ ਸੁੱਟ ਦੇਵੇ, ਤੁਹਾਡੇ ਆਲੇ ਦੁਆਲੇ ਦੇ 12 ਲੋਕਾਂ ਨੂੰ ਲਾਜ਼ਮੀ ਤੌਰ 'ਤੇ ਸਹਿਮਤ ਹੋਣਾ ਪਵੇਗਾ, ਇਸ ਤੋਂ ਬਿਹਤਰ ਹੋਰ ਕੀ ਹੋ ਸਕਦਾ? ਸੋ ਯੂ ਨੋ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 822 ਸਾਲ ਪੁਰਾਣਾ ਜਿਹੜਾ ਸਿਸਟਮ ਚੱਲਿਆ ਅੱਜ ਦੀ ਡੇਟ ਨੂੰ ਵੀ ਉਹ ਓਨਾ ਹੀ ਕਾਮਯਾਬ ਹੈ ਜਿੰਨਾ 800 ਸਾਲ ਪਹਿਲਾਂ ਸੀਗਾ ਜੀ। ਵਕੀਲ ਸਾਹਿਬ, ਜਿਊਰੀ ਦਾ ਫਾਈਨ ਜਿਹੜੀ ਵਰਡਿਕਟ ਫਾਈਨਲ ਕੀਤਾ ਹੈ ਉਹਨੂੰ ਸੁਣਾਉਂਦਾ ਜੱਜ ਹੈ, ਕੀ ਜੱਜ ਦੇ ਕੋਲ ਕੋਈ ਅਖਤਿਆਰ ਹੈ ਉਹਨੂੰ ਪਲਟਣ ਦਾ ਬਈ ਨਾ ਇਹ ਠੀਕ ਨਹੀਂ ਜਾਂ ਰੀਟ੍ਰਾਇਲ ਦਾ? ਬਹੁਤ ਅਹਿਮੀਅਤ ਵਾਲਾ ਤੁਸੀਂ ਮੈਨੂੰ ਕੁਐਸਚਨ ਪੁੱਛਿਆ, ਥੈਂਕ ਯੂ ਫੋਰ ਆਸਕਿੰਗ ਜੀ। ਇਹ ਮੇਰੇ ਨਾਲ
ਇੱਕ ਵਾਰ ਵਾਪਰਿਆ ਸੀਗਾ ਜੀ, ਜਿੱਥੇ ਤਾਈਂ ਮੇਰੀ ਯਾਦ ਹੈ 1994 ਦੀ ਗੱਲ ਹੈ, ਐਡਮਿੰਟਨ ਵਿੱਚ ਜੱਜ ਦਾ ਨਾਂ ਸੀਗਾ ਜਸਟਿਸ ਲੈਫਸਰੂਡ, ਮੈਂ ਕਦੇ ਨਹੀਂ ਭੁੱਲ ਸਕਦਾ। ਯੈਸ, ਯੂ ਨੋ, ਜਿਊਰੀ ਦੇ ਫੈਸਲੇ ਨੂੰ ਆਮ ਤੌਰ 'ਤੇ ਜੱਜ ਉਲਟਾ ਨਹੀਂ ਸਕਦਾ ਜੀ, ਆਮ ਤੌਰ 'ਤੇ 100 ਚੋਂ ਆਲਮੋਸਟ ਆਈ ਵੁੱਡ ਸੇ 99%, 1% ਉਹਨਾਂ ਨੂੰ ਅਖਤਿਆਰ ਦਿੱਤਾ ਗਿਆ, ਔਰ ਉਸ ਕੇਸ ਵਿੱਚ ਹੋਇਆ ਸੀਗਾ ਜੀ, ਤਾਂ ਮੇਰੇ ਦਿਮਾਗ ਦਿਲੋਂ ਦਿਮਾਗ 'ਚ ਛਾਇਆ ਹੋਇਆ। ਯੂ ਨੋ, ਉਸ ਕੇਸ ਵਿੱਚ ਸਾਨੂੰ ਪ੍ਰੋਸੀਕਿਊਟਰ ਨੇ ਇੱਕ ਖਾਸ ਪੀਸ ਆਫ ਐਵੀਡੈਂਸ ਦਿੱਤਾ ਨਹੀਂ ਸੀਗਾ। ਜਦ ਜਿਊਰੀ ਨੇ ਆਪਣਾ ਵਰਡਿਕਟ ਲਿਆ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਵੀ ਸਾਨੂੰ ਇਹ ਯੂ ਨੋ ਕ੍ਰਾਊਨ ਪ੍ਰੋਸੀਕਿਊਟਰ ਵੱਲੋਂ ਇਹ ਸਬੂਤ ਸਾਨੂੰ ਦਿੱਤਾ ਨਹੀਂ ਗਿਆ ਸੀਗਾ। ਉਸੇ ਵੇਲੇ ਅਸੀਂ ਜੱਜ ਦੇ ਕਮਰੇ 'ਚ ਉਹਦੇ ਆਪਣੇ ਪਰਸਨਲ ਚੈਂਬਰ 'ਚ ਹਾਜ਼ਰ ਹੋਏ, ਤਾਂ ਫਿਰ ਪ੍ਰੋਸੀਕਿਊਟਰ ਨੇ ਆਪਣੀ ਗਲਤੀ ਮੰਨੀ ਅਤੇ ਉਸੇ ਵੇਲੇ ਉਹਨੇ ਜਿਹੜਾ ਜਿਊਰੀ ਦਾ ਫੈਸਲਾ ਸੀ ਉਹ ਬਿਲਕੁਲ ਉਲਟਾ ਕੇ ਰੱਖ ਦਿੱਤਾ। ਯੈਸ, ਹੋ ਸਕਦਾ, ਬਹੁਤ ਘੱਟ ਚਾਂਸ ਹੈ, ਮੇਰੇ ਕੇਸ 'ਚ ਪਿਛਲੇ 30 ਸਾਲਾਂ 'ਚ ਇੱਕ ਵਾਰ ਹੋਇਆ ਜੀ। ਦਿਹਾੜੀ ਜੋਤੇ ਕਰਨ ਵਾਲੇ ਬੰਦੇ ਨੂੰ ਹਾਈ ਕੋਰਟ ਦੇ ਜੱਜ ਦੀ ਤਾਕਤ ਦੇ ਦੇਣ, ਉਹਦਾ ਟੱਬਰ ਕੌਣ ਪਾਲੂਗਾ? ਯੂ ਨੋ, ਸਭ ਤੋਂ ਵੱਡੇ ਮੁੱਦਿਆਂ ਵਿੱਚੋਂ ਇੱਕ ਇਹ ਹੈ ਜੀ, ਜਿਹਨਾਂ ਲੋਕਾਂ ਨੂੰ ਜਿਊਰੀ ਵਿੱਚ ਸ਼ਾਮਲ ਹੋਣ ਲਈ ਕੰਮ ਤੋਂ ਛੁੱਟੀ ਲੈਣ ਲਈ ਮਜਬੂਰ ਕੀਤਾ ਜਾਂਦਾ ਜੀ। ਜੀ, ਕੁਝ ਕੁ ਸੂਬੇ ਤਾਂ ਯੂ ਨੋ ਜਿਊਰੀ ਦੀ ਡਿਊਟੀ ਵਾਸਤੇ ਭੁਗਤਾਨ ਜ਼ਰੂਰ ਕਰਦੇ ਹਨ, ਜਿਵੇਂ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਟੋਟਲ $20 ਪ੍ਰਤੀ ਦਿਨ ਦਿੱਤੇ ਜਾਂਦੇ ਆ, ਕਬੈਕ ਵਿੱਚ $100 ਦੀ ਰਕਮ ਹੈ ਜੀ ਜਿਹੜੀ ਐਵਰੀਡੇ ਜਿਊਰੀ ਨੂੰ ਦਿੱਤੀ ਜਾਂਦੀ ਹੈ, ਕੁਝ ਪ੍ਰਾਂਤ ਪਾਰਕਿੰਗ ਵਰਗੇ ਖਰਚਿਆਂ ਦਾ ਭੁਗਤਾਨ ਕਰਨ ਵਿੱਚ ਹੀ ਮਦਦ ਕਰਦੇ ਹਾਂ। ਦੇਸ਼ ਦਾ ਹਰੇਕ ਸੂਬਾ ਕਹਿੰਦਾ ਵੀ ਤੁਹਾਡੇ ਕੰਮ ਦੇ ਮਾਲਕ ਨੂੰ ਲਾਜ਼ਮੀ ਤੌਰ 'ਤੇ ਤੁਹਾਡੇ ਜਿਊਰੀ ਡਿਊਟੀ ਸਰਵਿਸ ਵਾਸਤੇ ਤੁਹਾਨੂੰ ਕੰਮ ਤੋਂ ਛੁੱਟੀ ਦੇਣੀ ਪਊਗੀ। ਕੁਝ ਤਾਂ ਇਹ ਵੀ ਕਹਿੰਦੇ ਹਨ ਕਿ ਤੁਹਾਡੇ ਯੂ ਨੋ ਇੰਪਲਾਇਰ ਨੂੰ ਤੁਹਾਡੇ ਪੂਰੇ ਸਮੇਂ ਦੀ ਤਨਖਾਹ ਦਾ ਭੁਗਤਾਨ ਵੀ ਕਰਨਾ ਪਊਗਾ ਉਦੋਂ ਤੱਕ ਜਦ ਤਾਈਂ ਤੁਸੀਂ ਡਿਊਟੀ ਸਰਵਿਸ ਵਗੈਰਾ ਨਿਭਾਉਂਦੇ ਹੋ, ਜਿਵੇਂ ਕਿ ਨਿਊਫਾਊਂਡਲੈਂਡ 'ਚ ਜੀ। ਸੋ ਜੇ ਤੁਹਾਨੂੰ ਜਿਊਰੀ ਨੋਟਿਸ ਸਰਵ ਹੁੰਦਾ ਤਾਂ ਤੁਹਾਨੂੰ ਮੈਂ ਇਸ ਗੱਲ ਦਾ ਯੂ ਨੋ ਪੂਰਾ ਵਿਸ਼ਵਾਸ ਦਿਲਾਉਂਦਾ ਕਿ ਵੀ ਤੁਹਾਡੇ ਇੰਪਲਾਇਰ ਨੂੰ ਤੁਹਾਨੂੰ ਛੁੱਟੀ ਦੇਣੀ ਪਊਗੀ। ਤਾਂ ਮੋਸਟ ਆਫ ਦਾ ਟਾਈਮ, ਕਿਉਂਕਿ ਇਹ ਤੁਹਾਡੀ ਸਿਵਿਕ ਡਿਊਟੀ ਹੈ, ਤੁਸੀਂ ਆਪ ਨਹੀਂ ਚੁਣੀ, ਤੁਹਾਡੇ 'ਤੇ ਇੰਪੋਜ਼ ਕੀਤੀ ਜਾਂਦੀ ਹੈ, ਮੋਸਟ ਆਫ ਦਾ ਜਿਹੜਾ ਟਾਈਮ ਜਿਹੜੇ ਇੰਪਲਾਇਰ ਆ ਉਹ ਤੁਹਾਨੂੰ ਪੇ ਵੀ ਕਰਦੇ ਆ ਜੀ। ਜੀ, ਅੱਛਾ, ਜੇ ਕੋਈ ਜਿਵੇਂ ਅਕਸਰ ਕਹਿੰਦੇ ਆ ਖਾਕੀ ਲਿਫਾਫਾ ਸਿੱਟ ਪਾੜ ਕੇ, ਜੇ ਕੋਈ ਖਤੋ ਖਤਾਬ ਹੋਇਆ ਹੋਵੇ ਭਾਈ ਤੂੰ ਜਿਊਰੀ ਲਈ ਤੈਨੂੰ ਚੁਣ ਲਿਆ ਅਤੇ ਪਾੜ ਕੇ ਸਿੱਟ ਦੇਵੇ ਲਿਫਾਫਾ, ਫਿਰ ਜੀ ਜੀ ਜਦ ਵੀ ਤੁਹਾਨੂੰ ਜਿਊਰੀ ਨੋਟਿਸ ਮਿਲਦਾ ਤਾਂ ਤੁਹਾਡੇ ਲਈ ਅਦਾਲਤ ਵਿੱਚ ਜਾਣਾ ਜ਼ਰੂਰੀ ਨਹੀਂ, ਸਗੋਂ ਲਾਜ਼ਮੀ ਹੈ ਜੀ। ਤੁਸੀਂ ਇਹ ਕਹਿੰਦੇ ਹੋਏ ਇੱਕ ਪੱਤਰ, ਜੇ ਤੁਹਾਡੇ ਕੋਲ ਕੋਈ ਮਜਬੂਰੀ ਹੈ ਤਾਂ ਤੁਸੀਂ ਡੈਫੀਨੇਟਲੀ ਇੱਕ ਐਕਸਪਲੇਨ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਜੇ ਤੁਹਾਨੂੰ ਅੰਗਰੇਜ਼ੀ ਬਿਲਕੁਲ ਨਹੀਂ ਆਉਂਦੀ ਜਾਂ ਤੁਸੀਂ ਇੰਨੇ ਬਿਮਾਰ ਹੋ ਕਿ ਕਿਸੇ ਜਿਊਰੀ ਵਿੱਚ ਸ਼ਾਮਲ ਨਹੀਂ ਹੋ ਸਕਦੇ, ਜਦੋਂ ਤੁਸੀਂ ਜਦੋਂ ਵੀ ਤੁਹਾਡੇ 'ਤੇ ਜਿਊਰੀ ਸੰਮਨ ਸਰਵ ਹੋਣੇ ਆ, ਮੇਕ ਸ਼ੋਰ ਤੁਸੀਂ ਅਦਾਲਤ ਵਿੱਚ ਜ਼ਰੂਰ ਹਾਜ਼ਰ ਹੋਣਾ ਜੀ। ਉੱਥੇ ਜਾ ਕੇ ਜੱਜ ਤੁਹਾਨੂੰ ਇੱਕ ਵਾਰ ਮੌਕਾ ਜ਼ਰੂਰ ਦਊਗਾ ਦੱਸਣ ਦਾ ਵੀ ਦੱਸੋ ਤੁਸੀਂ ਜਿਊਰੀ ਜਿਹੜੀ ਸਰਵਿਸ ਹੈ ਕਿਉਂ ਨਹੀਂ ਕਰ ਸਕਦੇ, ਕੀ ਤੁਹਾਡੇ ਛੋਟੇ ਬੱਚੇ ਆ ਜਾਂ ਤੁਸੀਂ ਯੂ ਨੋ ਇਕੱਲੇ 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 ਕਹਿ ਰਹੇ ਹੋ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਜਾਂ ਯੂ ਨੋ ਤੁਹਾਨੂੰ ਤੁਸੀਂ ਕੋਈ ਆਪਣੀ ਗੋਡੇ ਦੀ ਸਰਜਰੀ ਕਰਵਾਉਣੀ ਸੀ ਜਿਹਦੀ ਤੁਸੀਂ 6 ਮਹੀਨੇ ਹੋ ਗਏ ਵੇਟ ਕਰ ਰਹੇ ਸੀਗੇ, ਅਤੇ ਯੂ ਨੋ ਜੇ ਤੁਸੀਂ ਕੋਈ ਇਹੋ ਜਿਹੀ ਰੀਅਲ ਪ੍ਰੋਬਲਮ ਹੈ ਤਾਂ ਤੁਹਾਨੂੰ ਡੈਫੀਨੇਟਲੀ ਐਕਸਕਿਊਜ਼ ਕੀਤਾ ਜਾਊਗਾ, ਤੁਹਾਨੂੰ ਛੁੱਟੀ ਦੇ ਦਿੱਤੀ ਜਾਊਗੀ। ਪਰ ਜੇ ਤੁਸੀਂ ਜਿਊਰੀ ਦੇ ਨੋਟਿਸ ਪੱਤਰ ਨੂੰ ਅਣਗੌਲਿਆ ਕਰ ਦਿੰਦੇ ਹੋ, ਜਿਵੇਂ ਤੁਸੀਂ ਕਿਹਾ ਵੀ ਯੂ ਨੋ ਖਾਕੀ ਲਿਫਾਫਾ ਪਾੜ ਕੇ ਮਾਰਿਆ ਬੈਂਚ, ਤਾਂ ਤੁਹਾਨੂੰ ਪੱਕਾ ਅਦਾਲਤ ਤੁਹਾਡੇ ਅਰੈਸਟ ਵਾਰੰਟ ਤੁਹਾਨੂੰ ਇਸ਼ੂ ਕਰ ਸਕਦੀ ਹੈ, ਤੁਹਾਨੂੰ ਜੇਲ੍ਹ 'ਚ ਭੇਜਿਆ ਜਾ ਸਕਦਾ। ਸੋ ਕਿਸੇ ਵੀ ਕੀਮਤ 'ਤੇ ਜਦ ਤੁਹਾਨੂੰ ਜਿਊਰੀ ਸਰਵਿਸ ਦੇ ਨੋਟਿਸ ਆਉਂਦੇ ਆ ਉਹਨੂੰ ਅਣਗੌਲਿਆ ਨਾ ਕਰੋ, ਮੇਕ ਸ਼ੋਰ ਯੂ ਪੇ ਅਟੈਂਸ਼ਨ ਜੀ। ਅੱਛਾ ਜੀ, ਅਤੇ ਇਹ ਕੋਈ ਗੱਲ ਚੱਲ ਰਹੀ ਆ ਵਕੀਲ ਸਾਹਿਬ, ਕਈ ਫੌਜਦਾਰੀ ਮਾਮਲਿਆਂ 'ਚ ਜਿਊਰੀ ਖਤਮ ਹੋ ਸਕਦੀ ਹੈ ਕੈਨੇਡਾ 'ਚ? ਯੂ ਨੋ, ਕਈ ਲੋਕ ਇਸ ਦੀ ਵਕਾਲਤ ਕਰਦੇ ਆ, ਪਰ ਮੇਰਾ ਜਵਾਬ ਹੈ ਕਦੇ ਵੀ ਨਹੀਂ ਜੀ। ਕੈਨੇਡਾ ਵਿੱਚ ਜਿਹੜਾ ਜਿਊਰੀ ਦਾ ਅਧਿਕਾਰ ਇੰਨਾ ਮਹੱਤਵਪੂਰਨ ਹੈ ਕਿ ਇਹ ਆਪਣੇ ਕੈਨੇਡੀਅਨ ਕੌਂਸਟੀਟਿਊਸ਼ਨ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਜੀ। ਯੂ ਨੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕੌਂਸਟੀਟਿਊਸ਼ਨ ਆਪਣਾ ਕੈਨੇਡਾ ਦਾ ਸਰਵ ਉੱਚ ਕਾਨੂੰਨ ਹੈ ਜੀ। ਆਪਣੀ ਕੈਨੇਡੀਅਨ ਚਾਰਟਰ ਦੀ ਧਾਰਾ 11 ਮੁਤਾਬਕ ਜਦ ਤੁਹਾਨੂੰ ਕਿਸੇ ਵੀ ਓਫੈਂਸ ਲਈ ਕ੍ਰਿਮੀਨਲ ਕੋਡ ਦੇ ਓਫੈਂਸ ਲਈ ਜੇਲ੍ਹ ਯਾਤਰਾ ਹੋ ਸਕਦੀ ਹੈ ਸਾਲਾਬੱਧੀ, ਉਸ ਵਿਅਕਤੀ ਨੂੰ ਜਿਊਰੀ ਦੇ ਅਧਿਕਾਰਾਂ ਦੀ ਗਰੰਟੀ ਦਿੱਤੀ ਜਾਂਦੀ ਹੈ ਜੀ। ਅਪਰਾਧਿਕ ਮਾਮਲਿਆਂ ਵਿੱਚ ਜਿਊਰੀ ਦੇ ਅਧਿਕਾਰ ਤੋਂ ਛੁਟਕਾਰਾ ਪਾਉਣ ਦਾ ਮਤਲਬ ਸਿਰਫ ਕਾਨੂੰਨ ਪਾਸ ਕਰਨਾ ਨਹੀਂ, ਸਗੋਂ ਸੰਵਿਧਾਨ ਨੂੰ ਬਦਲਣਾ ਵੀ ਹੋਵੇਗਾ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਯੂ ਨੋ ਕੌਂਸਟੀਟਿਊਸ਼ਨ ਨੂੰ ਬਦਲਣਾ ਬਹੁਤ ਹੀ ਔਖਾ ਹੈ, ਕੁਝ ਕਹਿੰਦੇ ਹਨ ਕਿ ਲਗਭਗ ਅਸੰਭਵ ਹੀ ਹੈ ਜੀ,
ਪਰ ਇਸ ਦੇ ਬਾਵਜੂਦ ਵੀ ਕਈ ਲੋਕ ਇਸ ਨੂੰ ਬਦਲਣ ਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਵਕਾਲਤ ਕਰ ਰਹੇ ਹਾਂ ਜਿਹਨਾਂ ਹੁਣ ਜਿਵੇਂ ਹਾਲ 'ਚ ਹੀ ਕਰੰਟ ਇਸ ਵੇਲੇ ਬਹੁਤ ਗੱਲਬਾਤ ਚੱਲ ਰਹੀ ਹੈ ਕਿ ਵੀ ਕੁਈਨ ਨੂੰ ਆਪਣੇ ਯੂਨੋ ਕੋਨਸਟੀਟਿਊਸ਼ਨ ਚੋਂ ਕੱਢਣਾ ਆਪਣਾ ਮਤਲਬ ਕਿ ਆਪਣਾ ਹੈੱਡ ਆਫ ਦਾ ਸਟੇਟ ਚੋਂ ਕੱਢਣਾ ਚਾਹੀਦਾ ਸੋ ਗੱਲਾਂ ਕਰਨੀਆਂ ਬਹੁਤ ਸੌਖੀਆਂ ਪਰ ਕੋਨਸਟੀਟਿਊਸ਼ਨ ਨੂੰ ਬਦਲਣਾ ਬਹੁਤ ਹੀ ਔਖਾ ਸਾਰੇ ਸੂਬਿਆਂ ਟੈਰੀਟਰੀਜ਼ ਨੂੰ ਉਹਦੇ ਲਈ ਰਾਜ਼ੀ ਹੋਣਾ ਪਊਗਾ ਜੀ ਵਿਚ ਇਜ਼ ਨੈਕਸਟ ਇੰਪੋਸੀਬਲ 30 ਸਾਲਾਂ ਦੇ ਇਸ ਇੱਕ ਬੈਰਿਸਟਰ ਸੋਲਿਸਟਰ ਦੇ ਲੋਇਰ ਦੇ ਸਫ਼ਰ ਦੇ ਵਿੱਚ ਕੁਛ ਅਜਿਹੇ ਕੇਸ ਹੈ ਜਿਹਦੀ ਸੁਣਵਾਈ ਤੁਹਾਡੇ ਹਿਸਾਬ ਨਾਲ ਜਿਊਰੀ ਵੱਲੋਂ ਨਹੀਂ ਹੋਣੀ ਚਾਹੀਦੀ ਸੀ? ਅਗੇਨ ਅਜੀਤ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਦਾ ਕਿਉਂਕਿ ਤੁਹਾਡੇ ਯੂਨੋ ਸਵਾਲ ਥੋੜ੍ਹੇ ਜਿਹੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਆ। ਸਾਨੂੰ ਲਾਅ ਸਕੂਲ ਵਿੱਚ ਯੂਨੋ ਬਲਾਤਕਾਰ ਦੇ ਮਾਮਲਿਆਂ ਨੂੰ ਜਿਊਰੀ ਦੇ ਸਾਹਮਣੇ ਨਾ ਕਰਨ ਦੀ ਸਲਾਹ ਦਿੱਤੀ ਜਾਂਦੀ ਸੀ। ਅਸੀਂ ਉਸ ਸਲਾਹ ਦੇ ਵਿਰੁੱਧ ਕੇਸ ਕੀਤੇ ਵੀ ਅਤੇ ਜਿੱਤੇ ਵੀ ਜੀ। ਸਾਨੂੰ ਜਿਊਰੀ ਦੇ ਸਾਹਮਣੇ ਜਿਹੜੇ ਡਰੱਗ ਦੇ ਕੇਸ ਨਾ ਕਰਨ ਦੀ ਸਿਖਲਾਈ ਦਿੱਤੀ ਜਾਂਦੀ ਸੀ, ਅਸੀਂ ਉਸ ਸਲਾਹ ਦੇ ਵਿਰੁੱਧ ਕੇਸ ਕੀਤੇ ਵੀ ਅਤੇ ਜਿੱਤੇ ਵੀ। ਮੈਂ ਜਿਊਰੀ ਸਿਸਟਮ ਵਿੱਚ ਪੱਕਾ ਵਿਸ਼ਵਾਸ ਰੱਖਦਾ ਕਿਉਂਕਿ ਜਿਊਰੀ ਨੂੰ ਆਪਣੇ ਭਾਈਚਾਰੇ ਦੀ ਪੂਰੀ ਨਬਜ਼ ਵਜੋਂ ਮੰਨਿਆ ਜਾਂਦਾ ਜੀ। ਮੈਨੂੰ ਦਿਲੋਂ ਵਿਸ਼ਵਾਸ ਹੈ ਕਿ ਇਸ ਦੇਸ਼ ਵਿੱਚ ਜਿਊਰੀ ਦੇ ਇਹ 12 ਲੋਕ ਹਮੇਸ਼ਾ ਸਹੀ ਸਿੱਟੇ 'ਤੇ ਪਹੁੰਚਣਗੇ। ਮੇਰੀ ਇਹ ਆਪਣੀ ਪਰਸਨਲ ਸੋਚ ਹੈ ਹਰਜੀਤ ਜੀ ਵੀ ਜਿਹੜਾ ਇਕੱਲਾ ਕਹਿ ਰਿਹਾ ਜੱਜ ਨੇ ਜੇ ਡਿਸੀਜਨ ਕਰਨਾ ਹੁੰਦਾ ਨਾ ਉਹਦੇ ਉੱਪਰ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਪ੍ਰੈਸ਼ਰ ਹੁੰਦੇ ਆ ਯੂਨੋ ਯੂਨੋ ਪੋਲਿਸੀ ਰੀਜ਼ਨਸ ਦੇ ਵੀ ਉਹਦੇ ਜਿਹੜੇ ਜਿਹੜਾ ਉਹਦਾ ਡਿਸੀਜਨ ਆ ਉਹਦੇ ਖਮਿਆਜ਼ੇ ਕੀ ਨਿਕਲ ਗਏ ਉਹਨੂੰ ਬਹੁਤ ਦੂਰ ਦੀ ਸੋਚਣੀ ਪੈਂਦੀ ਹੈ। ਪਰ ਜਿਹੜੇ 12 ਜੂਰੀ ਦੇ ਮੈਂਬਰ ਹੈ ਉਹਨਾਂ ਨੇ ਯੂਨੋ ਆਪਣੀ ਜਿਹੜੀ ਡੇ ਟੂ ਡੇ ਲਾਈਫ ਹੈ ਕਾਮਨ ਸੈਂਸ ਯੂਜ਼ ਕਰਕੇ ਉਹਨਾਂ ਨੇ ਡਿਸੀਜਨ ਲੈਣਾ ਹੁੰਦਾ। ਜਿਵੇਂ ਮੈਂ ਆਪਾਂ ਯੂਨੋ ਤੁਹਾਡੇ ਸ਼ੋਅ 'ਤੇ ਬ੍ਰੇਕਿੰਗ ਨਿਊਜ਼ ਕੀਤੀ ਸੀਗੀ ਜਿਹੜਾ ਅਸੀਂ ਲੈਥਬ੍ਰਿਜ ਵਿੱਚ ਡਰੱਗ ਦਾ ਕੇਸ ਵੱਡਾ ਕੇਸ ਹਾਂਜੀ ਉਸ ਕੇਸ ਵਿੱਚ ਯੂਨੋ ਟ੍ਰਾਇਲ ਤੋਂ ਪਹਿਲਾਂ ਜਿਹੜੀ ਸਾਡੇ ਕਲਾਇੰਟ ਨੂੰ ਪ੍ਰੋਸੀਕਿਊਟਰ ਡੀਲ ਦੇ ਰਿਹਾ ਸੀਗਾ 14 ਸਾਲ ਦੀ ਕੈਦ ਯੂਨੋ ਉਹ ਵੀ ਕੇਸ 3 ਹਫ਼ਤੇ ਚੱਲਿਆ ਸੀ ਲੈਥਬ੍ਰਿਜ ਵਿੱਚ ਬਾ ਇੱਜ਼ਤ ਬਾਏ ਦ ਐਂਡ ਆਫ ਦਾ ਡੇ 12 ਦੇ 12 ਮੈਂਬਰਾਂ ਨੇ ਖੜ ਕੇ ਕਿਹਾ ਕਿ ਵੀ ਸਾਡਾ ਜਿਹੜਾ ਬੰਦਾ ਯੂਨੋ ਕਲਾਇੰਟ ਹੈ ਮਿਸਟਰ ਸੰਧੂ ਉਹਨੂੰ ਬਾ ਇੱਜ਼ਤ ਬਰੀ ਕੀਤਾ। ਉਹਨਾਂ ਨੇ ਕਿਹਾ ਕਿ ਵੀ ਇਹ ਡਰਾਈਵਰ ਹੈ ਇਹ ਯੂਨੋ ਇਹਦਾ ਕੋਈ ਕਸੂਰ ਨਹੀਂ ਜਿਹਨੇ ਪਿੱਛੋਂ ਉਹਦੇ ਯੂਨੋ ਆਲਮੋਸਟ ਮੇਰੇ ਖਿਆਲ 70-80 ਕਿਲੋ ਦੇ ਤਕਰੀਬਨ ਕੋਕੇਨ ਜਿਹੜੀ ਉਹਦੇ ਟਰੱਕ ਵਿੱਚ ਪਾਈ ਗਈ ਸੀ ਵੀ ਉਹਨੂੰ ਇਸ ਚੀਜ਼ ਦੀ ਕੋਈ ਨੌਲੇਜ ਨਹੀਂ ਸੀਗੀ। ਯੂਨੋ ਟਾਈਮ ਤਾਂ ਲੱਗ ਗਿਆ ਪਰ ਐਟਲੀਸਟ ਬੰਦੇ ਦੀ ਜ਼ਿੰਦਗੀ ਬਚ ਗਈ ਉਹਦੀ ਯੂਨੋ ਉਹਦਾ ਪਰਿਵਾਰ ਬਚ ਗਿਆ ਜੀ। ਅੱਛਾ ਵਕੀਲ ਸਾਹਿਬ, ਕਿਤੇ ਬਚਾਓ ਪੱਖ ਦਾ ਵਕੀਲ ਇਹ ਕਰਨ ਲਈ ਕਿ ਮੇਰੇ ਕਲਾਇੰਟ ਨੂੰ ਜੱਜ ਨੇ ਤਾਂ ਰਗੜ ਦੇਣਾ, ਇਹਨੂੰ ਜਿਊਰੀ ਦੇ ਚੱਕਰ 'ਚ ਪਾ ਦਿਓ, ਇਹ ਵੀ ਗੱਲ ਹੋ ਜਾਂਦੀ ਹੈ? ਯੂਨੋ ਜੇ ਆਮ ਤੌਰ 'ਤੇ ਜਿਹੜੀ ਸੋਚ ਹੈ ਉਹ ਹੈ ਕਿ ਵੀ ਜੇ ਤਾਂ ਤੁਹਾਡੇ ਕੋਲ ਕੋਈ ਠੋਸ ਅਤੇ ਮਜ਼ਬੂਤ ਸਬੂਤ ਹਨ ਤਾਂ ਤੁਹਾਨੂੰ ਕਿਸੇ ਜੱਜ ਨੂੰ ਇਸ ਸੰਬੰਧੀ ਯਕੀਨ ਦਵਾਉਣ ਦੀ ਕਨਵਿੰਸ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਨਹੀਂ ਕੋਲ ਤੁਹਾਡੇ ਸਬੂਤ ਹੈਗੇ ਤਾਂ ਯੂਨੋ ਕਈ ਕਹਾਵਤਾਂ ਬਣੀਆਂ ਜਿਨ੍ਹਾਂ 'ਚ ਅਸੀਂ ਬਿਲਕੁਲ ਨਹੀਂ ਵਿਸ਼ਵਾਸ ਰੱਖਦੇ ਵੀ ਤੁਸੀਂ ਜਿਊਰੀ ਨੂੰ ਭੰਬਣ ਭੁੱਸੇ 'ਚ ਪਾਉਣ ਦੀ ਕੋਸ਼ਿਸ਼ ਕਰ ਸਕਦੇ ਹੋ। ਯੂਨੋ ਮੈਂ ਇਸ ਕਹਾਵਤ ਨਾਲ ਬਿਲਕੁਲ ਵੀ ਸਹਿਮਤ ਨਹੀਂ। ਮੈਂ ਸੋਚਦਾ ਕਿ ਜਿਹੜੇ 12 ਬਕਾਇਦਾ ਲੋਕ ਜੋ ਕਿਸੇ ਜਿਊਰੀ ਵਿੱਚ ਹਨ ਉਹ ਸੁਪਰੀਮ ਕੋਰਟ ਦੇ ਜੱਜ ਜਿੰਨਾ ਹੀ ਸਹੀ ਫੈਸਲਾ ਲੈਣ ਦੇ ਪੂਰੇ ਸਮਰੱਥ ਹਨ ਜੀ, ਕਿਉਂਕਿ ਇਹ ਉਹ ਕੰਮ ਹੈ ਜਿਸ ਨੂੰ ਕਰਨ ਲਈ ਜਿਊਰੀ 'ਤੇ ਵਿਸ਼ਵਾਸ ਕੀਤਾ ਜਾਂਦਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੀ ਇਹਦੇ 12 ਜਿਊਰੀ ਦੇ ਮੈਂਬਰ ਹੁੰਦੇ ਆ, ਇਹਨਾਂ 'ਚੋਂ ਕੋਈ ਲੈਂਡਸਕੇਪਰ ਹੋ ਸਕਦਾ, ਕੋਈ ਸਿਕਿਉਰਿਟੀ ਵਾਲਾ ਹੋ ਸਕਦਾ, ਕੋਈ ਹਾਰਟ ਸਰਜਨ ਹੋ ਸਕਦਾ, ਕੋਈ ਵੀ ਯੂਨੋ। ਸੋ 12 ਬੰਦੇ ਆਪਣੇ ਜ਼ਿੰਦਗੀ ਦਾ ਅਲੱਗ ਅਲੱਗ ਤਜਰਬਾ ਲੈ ਕੇ ਫਿਰ ਉਹਨਾਂ ਨੇ ਜਦ ਰਲ ਕੇ ਫੈਸਲਾ ਕਰਨਾ ਹੁੰਦਾ ਤਾਂ ਉਹ ਫੈਸਲਾ ਆਮ ਤੌਰ 'ਤੇ ਸਹੀ ਹੀ ਹੁੰਦਾ ਜੀ। ਕੋਈ ਕਾਰਨ ਵਕੀਲ ਸਾਹਿਬ ਇਹੋ ਜਿਹਾ ਹੋ ਜਾਵੇ, ਕਈ ਵਾਰ ਅਸੀਂ ਕੋਈ ਚੀਜ਼ਾਂ ਸੈਟਅਪ ਕਰਕੇ ਜੰਮਦੇ ਹਾਂ ਵੀ ਸਾਨੂੰ ਖਾਸ ਚਮੜੀ ਤੋਂ ਨਫ਼ਰਤ ਹੈ, ਸਾਨੂੰ ਖਾਸ ਮਰਦ ਜਾਂ ਇਸਤਰੀ ਦੇ ਆਹ ਕਾਰਨ ਕਰਕੇ ਮੈਨੂੰ ਤੰਗੀ ਹੈ, ਮੈਨੂੰ ਆਹ ਧਰਮ ਨਾਲ ਤੰਗੀ ਹੈ, ਅਤੇ ਇਹੋ ਜਿਹਾ ਕੋਈ ਜਿਊਰਰ ਆ ਜਾਵੇ ਜਿਹਨੂੰ ਤੰਗੀ ਹੋਵੇ ਅਤੇ ਉਹ ਕਿਸੇ ਦੀ ਜ਼ਿੰਦਗੀ ਨੂੰ ਮੁਸ਼ਕਲ 'ਚ ਪਾ ਦੇਵੇ, ਜਾਂ ਕੋਈ ਜਿਊਰੀ ਵਾਲਾ ਇੱਥੇ ਇੱਕ ਹਾਈ ਪ੍ਰੋਫਾਈਲ ਗੈਂਗਸਟਰ ਦਾ ਕੇਸ ਹੋਇਆ ਸੀ, ਉਹਦੇ ਜੀਜੇ ਨੇ ਜਿਊਰੀ ਵਾਲੀ ਉਹ ਬੀਬੀ ਫਸਾ ਲਈ ਸੀ ਨਾਲ, ਅਤੇ ਉਹਦਾ ਦਾ ਕੇਸ ਬਹੁਤ ਵੱਡੀਆਂ ਉਹਦੀਆਂ ਖਬਰਾਂ ਬਣੀਆਂ ਸੀ। ਹੁਣ ਜਿਊਰਰ ਨੂੰ ਕ੍ਰੋਸ ਐਗਜ਼ਾਮੀਨੇਸ਼ਨ ਕਿਵੇਂ ਕਰਾਂਗੇ ਬਈ ਇਹ ਵਾਕਈ ਇਹੋ ਜਿਹੀ ਚੀਜ਼ ਕੋਈ ਪ੍ਰਭਾਵਿਤ ਨਹੀਂ ਕਰ ਰਿਹਾ?
ਅਜੀਤ ਜੀ, ਅਸੀਂ ਅਮਰੀਕਾ ਵਿੱਚ ਵੇਖਿਆ ਜਿਹੜੇ ਲੋਕ ਜਿਊਰੀ ਵਿੱਚ ਰਹੇ ਹੋਣ ਉਹਨਾਂ ਨੂੰ ਕੇਸ ਖਤਮ ਹੋਣ ਤੋਂ ਬਾਅਦ ਕਈ ਵਾਰ ਕੇਸ ਬਾਰੇ ਗੱਲ ਕਰਨ ਲਈ ਆਪਣੀ ਸਟੋਰੀ ਦੱਸਣ ਲਈ ਲੱਖਾਂ ਹੀ ਡਾਲਰ ਉਹਨਾਂ ਨੇ ਉਹਨਾਂ ਨੂੰ ਮਿਲ ਜਾਂਦੇ ਜੀ। ਕੈਨੇਡਾ ਵਿੱਚ ਜੇ ਕੋਈ ਜਿਊਰੀ ਰਜਿਆ ਕਰਦਾ ਤਾਂ ਉਸਨੂੰ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ ਜੀ। ਕੈਨੇਡਾ ਵਿੱਚ ਜਿਊਰੀਜ਼ ਨੂੰ ਕਦੇ ਵੀ ਇਹ ਨਾ ਦੱਸਣ ਲਈ ਸਹੁੰ ਚੁੱਕਣੀ ਪੈਂਦੀ ਹੈ ਵੀ ਜਦੋਂ ਉਹ ਆਪਣਾ ਫੈਸਲਾ ਕਰ ਰਹੇ ਸਨ ਜਿਊਰੀ ਰੂਮ ਵਿੱਚ ਵਾਪਰਿਆ ਕੀ ਸੀ, ਜਿਸ ਨੂੰ ਸੀਕਰਟ ਆਫ ਜਿਊਰੀ ਡਿਲੀਬਰੇਸ਼ਨਸ ਵੀ ਆਖਿਆ ਜਾਂਦਾ ਜੀ। ਮੈਂ ਸੋਚਦਾ ਕਿ ਇਹ ਬਹੁਤ ਵਧੀਆ ਕਾਨੂੰਨ ਹੈ, ਇਸ ਲਈ ਜਿਊਰੀ ਆਪਣਾ ਫੈਸਲਾ ਕਰਨ ਲਈ ਸੁਤੰਤਰਸ਼ੀਲ ਹੋ ਸਕਦੀ ਹੈ ਜੀ। ਹਾਂ, ਹੁਣ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ, ਜੇ ਕੋਈ ਹਾਈ ਪ੍ਰੋਫਾਈਲ ਕੇਸ ਹੈ ਜਿਵੇਂ ਕਿ ਉਹ ਡਰੱਗ ਕੇਸ ਸੀਗਾ ਜੀ, ਉਸ ਕੇਸ ਵਿੱਚ ਅਸੀਂ ਜੱਜ ਤੋਂ ਸਪੈਸ਼ਲ ਇਜਾਜ਼ਤ ਲਈ ਸੀਗੀ ਕਿ ਵੀ ਅਸੀਂ ਹਰ ਇੱਕ ਜਿਊਰਰ ਨੂੰ ਸਵਾਲ ਕਰਨੇ ਹੈ ਬਿਫੋਰ ਉਹ ਚੁਣਿਆ ਜਾਵੇ, ਅਤੇ ਅਸੀਂ ਹਰ ਇੱਕ ਜਿਊਰਰ ਤੋਂ ਸਵਾਲ ਪੁੱਛੇ ਸੀਗੇ ਕਿ ਵੀ ਉਹਨਾਂ ਦਾ ਜਿਹੜਾ ਵਿਚਾਰ ਹੈ ਉਹਦੇ ਵਿੱਚ ਕੋਈ ਨਸਲੀ ਭੇਦਭਾਵ ਤਾਂ ਨਹੀਂ ਹੈਗੇ ਆ, ਤੇ ਇੱਕ ਤਾਂ ਜੀ ਜੀ ਤੁਸੀਂ ਮੰਨੋਗੇ ਨਹੀਂ, ਇੱਕ ਗੋਰੇ ਨੇ ਤਾਂ ਸ਼ਰੇ ਮੈਨੂੰ ਕਹਿਤਾ, ਉਹ ਕਹਿੰਦਾ ਵੀ ਜੇ ਤੂੰ ਮੈਨੂੰ ਚੁਣਿਆ ਤਾਂ ਮੈਂ ਤੇਰੇ ਕਲਾਇੰਟ ਨੂੰ ਟੰਗਣਾ ਹੀ ਟੰਗਣਾ। ਮੈਂ ਕੀ ਗੱਲ, ਕਹਿੰਦਾ ਵੀ ਸਾਡੇ ਇੱਥੇ ਨਾ ਲੈਥਬ੍ਰਿਜ ਦੇ ਬਾਰਡਰ ਤੇ ਕਹਿੰਦਾ ਬਹੁਤ ਪ੍ਰੋਬਲਮ ਹੈ, ਔਰ ਮੋਸਟਲੀ ਕਹਿੰਦਾ ਜਿਹੜੇ ਟਰੱਕ ਡਰਾਈਵਰ ਹੈ ਉਹ ਆਪਣੇ ਦੇਸੀ ਹੈ, ਤੇ ਇਹ ਕੰਮ ਸਾਰਾ ਦੇਸੀਆਂ ਦੇ ਥਰੂ ਹੁੰਦਾ, ਤੇ ਇਹ ਸੁਣਦੇ ਸਾਰ ਹੀ ਅਸੀਂ ਉਹਨੂੰ ਰਿਜੈਕਟ ਕੀਤਾ ਤੇ ਉਹਨੂੰ ਜਿਊਰੀ ਚੋਂ ਕਢਾ ਦਿੱਤਾ ਜੀ। ਸੋ ਇਹਨੂੰ ਚੈਲੰਜ ਫਾਰ ਕੌਜ਼ ਕਹਿੰਦੇ ਆ, ਪਰ ਇਹਦੇ ਲਈ ਜੱਜ ਨੂੰ ਸਹਿਮਤ ਹੋਣਾ ਪਊਗਾ। ਜੇ ਕੋਈ ਸਪੋਜ਼ ਕਰੋ ਪਹਿਲਾਂ ਹੀ ਮੀਡੀਆ ਵਿੱਚ ਕੋਈ ਕੇਸ ਪ੍ਰਚਲਿਤ ਹੋ ਗਿਆ ਟ੍ਰਾਇਲ ਤੋਂ ਪਹਿਲਾਂ, ਤਾਂ ਉਹਨਾਂ ਕੇਸਾਂ ਵਿੱਚ ਨਿਰਪੱਖ ਜਿਊਰੀ ਦੀ ਚੋਣ ਕਰਨ ਲਈ ਅਸੀਂ ਕੁਐਸਚਨ ਡਰਾਫਟ ਕਰੀਦੇ ਹਾਂ, ਫਿਰ ਜੱਜ ਤੋਂ ਇਜਾਜ਼ਤ ਮਿਲਦੀ ਹੈ, ਫਿਰ ਅਸੀਂ ਹਰ ਇੱਕ ਜਿਊਰਰ ਨੂੰ ਪੁੱਛ ਸਕਦੇ ਹਾਂ ਕਿ ਵੀ ਤੂੰ ਕੀ ਤੁਸੀਂ ਨਿਰਪੱਖ ਹੋ ਕੇ ਫੈਸਲਾ ਕਰ ਸਕੋਗੇ ਜਾਂ ਤੁਹਾਡੀ ਆਤਮਾ ਤੇ ਕਿਸੇ ਤਰ੍ਹਾਂ ਦਾ ਕੋਈ ਬੋਝ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਵੀ ਆਮ ਤੌਰ 'ਤੇ ਲੋਕ ਸਿੱਧੇ ਤਰੀਕੇ ਨਾਲ ਦੱਸ ਦਿੰਦੇ ਹੈ, ਫੋਰ ਐਗਜ਼ਾਮਪਲ ਕਿਸੇ ਦਾ ਆਪਣਾ ਬਲਾਤਕਾਰ ਹੋਇਆ ਹੋਵੇ ਬਚਪਨ, ਉਹਨੇ ਕਹਿ ਦੇਣਾ ਕਿ ਮੇਰੇ ਦਾ ਆਪਣਾ ਬਲਾਤਕਾਰ ਹੋਇਆ, ਮੈਂ ਤਾਂ ਨਿਰਪੱਖ ਹੋ ਹੀ ਨਹੀਂ ਸਕਦੀ, ਜਾਂ ਕੋਈ ਇਹੋ ਜਿਹੀ ਗੱਲਬਾਤ ਜਾਂ ਕੋਈ ਕੋਈ ਗੈਂਗਸਟਰ ਵਾਲਾ ਕੇਸ ਹੋਵੇ। ਸੋ ਪਰ ਉਹਦੇ ਲਈ ਕ੍ਰਿਮੀਨਲ ਕੋਡ ਵਿੱਚ ਮੇਰੇ ਵਰਗੇ ਵਕੀਲਾਂ ਲਈ ਰਾਹ ਉਹਨਾਂ ਨੇ ਬਣਾਇਆ ਹੋਇਆ ਜਿਹਦੇ ਅਧੀਨ ਅਸੀਂ ਫਿਰ ਵੀ ਨਿਊਟਰਲ ਨਿਰਪੱਖ ਜਿਊਰੀ ਦੀ ਚੋਣ ਕਰ ਸਕਦੇ ਹਾਂ। ਵਕੀਲ ਸਾਹਿਬ, ਕੇਸ ਕਿਹੜਾ ਜਿਊਰੀ ਨੂੰ ਜਾਣਾ, ਕਿਹੜਾ ਜੱਜ ਨੇ ਕਰਨਾ, ਮੈਂ ਇਸ ਚੀਜ਼ ਲਈ ਨਾਲ ਤੁਹਾਡੇ ਲਈ ਸਹਿਮਤ ਹਾਂ। ਇੱਕ ਦਿਮਾਗ 'ਤੇ 12 ਦਿਮਾਗਾਂ ਦਾ ਬਹੁਤ ਫਰਕ ਆ, ਜਿੰਨਾ ਮਰਜ਼ੀ ਓਵਰ ਕੁਆਲੀਫਾਈਡ ਹੋਵੇ, ਜਿੰਨਾ ਮਰਜ਼ੀ ਉਹਦੇ ਕੋਲ ਪਿਛਲੇ ਪ੍ਰੈਸੀਡੈਂਟ ਹੋਣ, ਅਤੇ ਉਹ ਮੈਂ ਗੱਲ ਬਿਲਕੁਲ ਜਿਊਰੀ ਵਾਲੀ ਠੀਕ ਹੈ, ਪਰ ਕੇਸ ਨੂੰ ਡਿਸਾਈਡ ਕੌਣ ਕਰਦਾ ਹੈ ਵੀ ਇਹ ਜਿਊਰੀ 'ਤੇ ਜਾਣਾ ਹੈ? ਬਚਾਓ ਪੱਖ ਦਾ ਵਕੀਲ ਕੀ ਆਖ ਸਕਦਾ ਜੱਜ ਨੂੰ ਜਾਂ ਅਦਾਲਤ ਨੂੰ ਵੀ ਮੇਰਾ ਕੇਸ ਜਿਊਰੀ ਨੂੰ ਦਿਓ, ਜਾਂ ਸਰਕਾਰੀ ਵਕੀਲ ਕਹਿ ਸਕਦਾ ਵੀ ਮੈਂ ਨਹੀਂ ਚਾਹੁੰਦਾ ਵੀ ਇਹ ਜੱਜ ਕਰੇ, ਇਹ ਜਿਊਰੀ ਨੂੰ ਦਿਓ, ਕੌਣ ਡਿਸਾਈਡ ਕਰੂ? ਹਾਂਜੀ, ਥੈਂਕ ਯੂ, ਅਨਦਰ ਗੁੱਡ ਕੁਐਸਚਨ। ਕੇਵਲ ਉਹੀ ਕੇਸ ਜਿੱਥੇ ਦੋਸ਼ੀ ਨੂੰ ਸਾਲਾਂ ਬੱਧੀ ਜਾਂ ਇਸ ਤੋਂ ਵਧੇਰੇ ਸਮੇਂ ਲਈ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ, ਉਹਨਾਂ ਕੇਸਾਂ 'ਚ ਜਿਊਰੀ ਦੀ ਸੁਣਵਾਈ ਦੀ ਆਗਿਆ ਹੈਗੀ ਜੀ। ਅੱਛਾ ਜੀ। ਹੁਣ ਫੋਰ ਐਗਜ਼ਾਮਪਲ ਜੇ ਕੋਈ ਆਮ ਬੰਦਾ ਸਟੋਰ 'ਚੋਂ $50 ਜਾਂ $500 ਦੀ ਚੋਰੀ ਕਰਦਾ ਫੜਿਆ ਜਾਂਦਾ, ਉਸ 'ਚ ਤੁਸੀਂ ਜਿਊਰੀ ਦੀ ਚੋਣ ਨਹੀਂ ਕਰ ਸਕਦੇ। ਇਹ ਦੋਸ਼ੀ ਵਿਅਕਤੀ ਦੀ ਚੋਣ ਹੈ ਕਿ ਉਹ ਜਿਊਰੀ ਚਾਹੁੰਦਾ ਜਾਂ ਨਹੀਂ, ਅਤੇ ਜਿਊਰੀ ਸਿਸਟਮ ਕੇਵਲ ਕੈਨੇਡਾ ਵਿੱਚ ਉੱਚ ਅਦਾਲਤ 'ਚ ਹੀ ਉਪਲਬਧ ਹੈ ਜੀ। ਇੱਕੋ ਇੱਕ ਸਮਾਂ ਜਦੋਂ ਦੋਸ਼ੀ ਨੂੰ ਚੋਣ ਕਰਨ ਦਾ ਮੌਕਾ ਨਹੀਂ ਮਿਲਦਾ, ਉਹ ਹੈ ਕੈਨੇਡਾ ਵਿੱਚ ਕਤਲ ਦੇ ਕੇਸਾਂ 'ਚ। ਅੱਛਾ ਜੀ। ਆਮ ਤੌਰ 'ਤੇ ਕਤਲ ਦੇ ਕੇਸ 'ਚ ਜਿਊਰੀ ਲਾਜ਼ਮੀ ਹੁੰਦੀ ਹੈ, ਸਿਵਾਏ ਉਸ ਸਮੇਂ ਜਦੋਂ ਸਰਕਾਰੀ ਵਕੀਲ ਅਤੇ ਦੋਸ਼ੀ ਦੋਵੇਂ ਧਿਰਾਂ ਹੀ ਜਿਊਰੀ ਦੀ ਸੁਣਵਾਈ ਨਾਲ ਸਹਿਮਤ ਨਾ ਹੋਣ। ਉਦਾਹਰਣ ਦੇ ਤੌਰ 'ਤੇ ਜਿੱਥੇ ਬੰਦਾ ਸ਼ਰਿਆਂ ਕਹਿੰਦਾ ਹਾਂ ਜੀ ਵੀ ਮੈਂ ਘਲਾੜਾ ਲੈ ਕੇ ਯੈਸ ਮੈਂ ਆਪਣੀ ਘਰਵਾਲੀ ਨੂੰ ਮਾਰਿਆ, ਯੈਸ ਮੈਂ ਮਾਰਿਆ, ਮੈਂ ਪੂਰਾ ਮੰਨਦਾ, ਪਰ ਜਦ ਮੈਂ ਉਹਨੂੰ ਆਪਣੀ ਘਰਵਾਲੀ ਨੂੰ ਘਲਾੜੇ ਨਾਲ ਵੱਢਿਆ, ਉਸ ਵੇਲੇ ਮੇਰਾ ਮਾਨਸਿਕ ਸੰਤੁਲਨ ਇੰਨਾ ਹਿੱਲਿਆ ਹੋਇਆ ਸੀ, ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਜੋ ਕਰ ਰਿਹਾ ਉਹ ਗਲਤ ਹੈ ਜਾਂ ਸਹੀ ਹੈ। ਜੇ ਉਹ ਆਪਣਾ ਜਿਹੜੀ ਮੈਂਟਲ ਫੈਕਲਟੀਜ਼ ਨੂੰ ਐਜ਼ ਆ ਇਸ਼ੂ ਬਣਾਉਂਦਾ, ਅਤੇ NCR ਨੋਟ ਕ੍ਰਿਮੀਨਲੀ ਰਿਸਪੋਂਸੀਬਲ ਡਿਫੈਂਸ ਰੇਜ਼ ਕਰਦਾ, ਉਹਨਾਂ ਕੇਸਾਂ ਵਿੱਚ ਜੇ ਪ੍ਰੋਸੀਕਿਊਟਰ ਅਤੇ ਡਿਫੈਂਸ ਦੋਨੋਂ ਹੀ ਰਲ ਕੇ ਜੱਜ ਨੂੰ ਕਹਿਣ ਕਿ ਵੀ ਇਹ ਕੇਸ ਜਿਊਰੀ ਕੋਲ ਨਾ ਜਾਵੇ, ਤਾਂ ਉਹ ਜਿਊਰੀ ਤੋਂ ਓਹਲੇ ਰੱਖਿਆ ਜਾ ਸਕਦਾ ਜੀ। ਜਦ ਜਿਊਰੀ ਨੇ ਵਰਡਿਕਟ ਦੇਣਾ, ਜਿਊਰੀ ਨੇ ਫਾਈਨਲ ਕਰਨਾ, ਫਿਰ ਜੱਜ ਉਸ ਅਦਾਲਤ ਦੇ ਕਮਰੇ 'ਚ ਕੀ ਕਰਦਾ ਜੀ ਬੈਠਾ?
ਯੂ ਨੋ ਜੱਜ ਨੇ ਮੇਕ ਸ਼ੋਰ ਕਰਨਾ ਹੁੰਦਾ ਕਿ ਵੀ ਟ੍ਰਾਇਲ ਵਧੀਆ ਤਰੀਕੇ ਨਾਲ ਚੱਲੇ ਤੇ ਉਹੀ ਸਬੂਤ ਪੇਸ਼ ਕੀਤੇ ਜਾਣ ਜਿਹੜੇ ਕਿ ਕਾਨੂੰਨੀ ਤੌਰ ਤੇ ਯੂ ਨੋ ਅਲਾਊਡ ਹੈ ਜੀ ਫੋਰ ਐਗਜ਼ਾਮਪਲ ਤੁਸੀਂ ਕੋਰਟ 'ਚ ਇਹ ਨਹੀਂ ਕਹਿ ਸਕਦੇ ਕਿ ਜੀ ਮੈਨੂੰ ਫਲਾਨੇ ਬੰਦੇ ਨੇ ਇਹ ਦੱਸਿਆ ਕਿ ਵੀ ਇਹ ਬੰਦਾ ਚੋਰ ਹੈ ਜਦ ਤਾਈਂ ਉਹ ਫਲਾਨਾ ਬੰਦਾ ਤੁਸੀਂ ਕੋਰਟ ਵਿੱਚ ਪੇਸ਼ ਨਹੀਂ ਕਰ ਦੱਸਦੇ ਠੀਕ ਹੈ ਜੀ ਤੇ ਇਸੋ ਯੂ ਨੋ ਬੇਸਿਕਲੀ ਜਿਹੜਾ ਕ੍ਰੈਡੀਬਲ ਐਵੀਡੈਂਸ ਹੈ ਜਾਂ ਜਿਹੜਾ ਸਹੀ ਐਵੀਡੈਂਸ ਹੈ ਉਹੀ ਕੋਰਟ 'ਚ ਪੇਸ਼ ਹੋਣਾ ਚਾਹੀਦਾ ਸੋ ਬੇਸਿਕਲੀ ਜਿਹੜਾ ਜੱਜ ਦਾ ਕੰਮ ਹੁੰਦਾ ਹੀ ਇਜ਼ ਅ ਗੇਟ ਕੀਪਰ ਕਿ ਵੀ ਉਹਨੇ ਯੂ ਨੋ ਮੇਕ ਸ਼ੋਰ ਕਰਨਾ ਕਿ ਵੀ ਆਲਤੂ ਫਾਲਤੂ ਚੀਜ਼ ਕੋਈ ਵੀ ਜਿਊਰੀ ਅੱਗੇ ਪੇਸ਼ ਨਾ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਕਿਸੇ ਗਲਤ ਤਰੀਕੇ ਨਾਲ ਇਨਫਲੂਐਂਸ ਨਾ ਕੀਤਾ ਜਾਵੇ ਜੀ ਕੀ ਜਿਊਰੀ ਜੱਜ ਵਾਂਗੂ ਕੋਈ ਆਰਡਰ ਕਰ ਸਕਦੀ ਹੈ ਕੀ ਜਿਊਰੀ ਕੋਈ ਸਪੈਸ਼ਲ ਵਿਟਨੈਸ ਸੱਦ ਸਕਦੀ ਹੈ ਯੂ ਨੋ ਦੈਟਸ ਅਨਦਰ ਗੁੱਡ ਕੁਐਸਚਨ ਜੀ ਜੇ ਜਿਊਰੀ ਮੈਂ ਆਮ ਤੌਰ ਤੇ ਇਹ ਕੇਸਿਸ ਦੇਖਦਾ ਕਿ ਵੀ ਜਿਊਰੀ ਜਦ ਆਪਣੇ ਵਰਡਿਕਟ ਰੂਮ 'ਚ ਚਲੀ ਜਾਂਦੀ ਹੈ ਉਸ ਤੋਂ ਬਾਅਦ ਉਹ ਜੱਜ ਨੂੰ ਕੁਐਸਚਨ ਪੁੱਛਦੀ ਹੈ ਈਵਨ ਜਿਹੜਾ ਮੈਂ ਲਾਸਟ ਟ੍ਰਾਇਲ ਕੀਤਾ ਨਿਊ ਵੈਸਟ ਕੋਰਟ 'ਚ ਜਿਹੜਾ ਮੈਂ ਤੁਹਾਨੂੰ ਦੱਸਿਆ 3 ਹਫ਼ਤੇ ਚੱਲਿਆ ਉਸ ਕੇਸ ਵਿੱਚ ਜਿਊਰੀ ਨੇ ਇੱਕ ਵੈਰੀ ਇੰਟਰਸਟਿੰਗ ਕੁਐਸਚਨ ਪੁੱਛਿਆ ਉਹਨਾਂ ਨੇ ਇਹ ਕਿਹਾ ਕਿ ਵੀ ਜਿਹੜਾ ਪੁਲਿਸ ਵਾਲਿਆਂ ਨੇ ਚਾਕੂ ਇਹ ਔਰਤ ਕਹਿੰਦੀ ਹੈ ਕਿ ਵੀ ਮੈਨੂੰ ਇਹਨੇ ਚਾਕੂ ਦਿਖਾ ਕੇ ਸਾਰੀ ਰਾਤ ਯੂ ਨੋ ਮੈਨੂੰ ਘੇਰੀ ਰੱਖਿਆ ਤੇ ਮੇਰਾ ਬਲਾਤਕਾਰ ਕੀਤਾ ਵੀ ਉਹ ਪੁਲਿਸ ਨੇ ਜਿਹੜਾ ਚਾਕੂ ਨਹੀਂ ਉਹਨਾਂ ਨੇ ਬਰਾਮਦ ਕੀਤਾ ਉਸ ਔਰਤ ਦੇ ਕਹਿਣ ਤੇ ਕੀ ਇਹਦਾ ਮਤਲਬ ਇਹ ਹੈ ਕਿ ਵੀ ਚਾਕੂ ਸੀਗਾ ਨੀ ਜਾਂ ਐਬਸੈਂਸ ਆਫ ਐਵੀਡੈਂਸ ਸੀਗਾ ਕਿ ਵੀ ਪੁਲਿਸ ਵਾਲਿਆਂ ਨੇ ਪੁਲਿਸ ਵਾਲਿਆਂ ਨੇ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕੀਤਾ ਸੋ ਯੂ ਨੋ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ ਜਿੱਥੇ ਕਿਤੇ ਜਿਊਰੀ ਨੇ ਦਿਮਾਗ 'ਚ ਕੋਈ ਅੜਚਨ ਆਵੇ ਤਾਂ ਉਹ ਡੈਫੀਨੇਟਲੀ ਜੱਜ ਨੂੰ ਸਵਾਲ ਪੁੱਛ ਸਕਦੇ ਆ ਜੱਜ ਉਹਦਾ ਜਵਾਬ ਦੇਣ ਤੋਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਸਾਨੂੰ ਪੁੱਛਦਾ ਕਿ ਵੀ ਇਹਦਾ ਜਵਾਬ ਤੁਸੀਂ ਕੀ ਚਾਹੋਗੇ ਕੀ ਦਿੱਤਾ ਜਾਵੇ ਫਿਰ ਜੇ ਅਸੀਂ ਆਪਣਾ ਤੇ ਪ੍ਰੋਸੀਕਿਊਟਰ ਨੇ ਦੋਨਾਂ ਨੇ ਆਪਣਾ ਆਪਣਾ ਪੱਖ ਦੱਸਣਾ ਉਸ ਤੋਂ ਬਾਅਦ ਜੱਜ ਨੇ ਦੋਨੋਂ ਪੱਖਾਂ ਨੂੰ ਸੁਣ ਕੇ ਫਿਰ ਜਿਊਰੀ ਦਾ ਜਵਾਬ ਦੇਣਾ ਹੈ ਕਈ ਵਾਰ ਜਿਊਰੀ ਵਾਲੇ ਆਉਂਦੇ ਆ ਜੀ ਵਾਪਸ ਅੱਧੀ ਰਾਤ ਨੂੰ ਉਹਨਾਂ ਨੇ ਆ ਕੇ ਕਹਿਣਾ ਸੀ ਵੀ ਉਸ ਵਿਟਨੈਸ ਦੀ ਗਵਾਹੀ ਸਾਨੂੰ ਦੁਬਾਰਾ ਫਿਰ ਨਵੇਂ ਸਿਰੇ ਤੋਂ ਸੁਣਾਈ ਜਾਵੇ ਸੋ ਜੇ ਤਾਂ ਕੋਈ ਲੀਗਲ ਕੁਐਸਚਨ ਹੋਵੇ ਫਿਰ ਉਹ ਜੱਜ ਕੋਲ ਆ ਸਕਦੇ ਆ ਜੇ ਉਹਨਾਂ ਨੂੰ ਕੋਈ ਕਨਫਿਊਜ਼ਨ ਹੋਵੇ ਤਾਂ ਉਹ ਆ ਸਕਦੇ ਜੀ ਸਰਕਾਰੀ ਵਕੀਲ ਜਿਊਰੀ ਦੇ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਫਰੈਸ਼ ਕਰ ਸਕਦਾ ਕੇਸ ਬਾਰੇ ਵਕਤ ਦਰ ਵਕਤ ਨਹੀਂ ਜੀ ਇੱਕ ਵਾਰ ਜਦ ਕੇਸ ਦੋਨੋਂ ਧਿਰਾਂ ਦਾ ਫਿਨਿਸ਼ ਹੋ ਜਾਂਦਾ ਉਸ ਤੋਂ ਬਾਅਦ ਨਾ ਅਸੀਂ ਜਿਊਰੀ ਨਾਲ ਕੋਈ ਗੱਲਬਾਤ ਕਰ ਸਕਦੇ ਹਾਂ ਨਾ ਸਰਕਾਰੀ ਵਕੀਲ ਕਰ ਸਕਦਾ ਈਵਨ ਜੱਜ ਵੀ ਨਹੀਂ ਕਰ ਸਕਦਾ ਚਾਹੇ ਉਹਨਾਂ ਨੂੰ ਮਹੀਨਾ ਲੱਗੇ ਚਾਹੇ ਉਹਨਾਂ ਨੂੰ 10 ਮਿੰਟ ਲੱਗਣ ਚਾਹੇ ਉਹਨਾਂ ਨੂੰ 10 ਦਿਨ ਲੱਗਣ ਯੂ ਨੋ ਉਹਨਾਂ ਨੂੰ ਪੂਰਾ ਜਿੱਦਣ ਉਹਨਾਂ ਨੇ ਫੈਸਲਾ ਕਰਨਾ ਹੁੰਦਾ ਉਹਨਾਂ ਨੂੰ ਪਹਿਲਾਂ ਦੱਸਿਆ ਗਿਆ ਹੁੰਦਾ ਕਿ ਵੀ ਆਪਣਾ ਤੁਸੀਂ ਬੈਗ ਨਾਲ ਲੈ ਕੇ ਆਉਣਾ ਕੱਪੜੇ ਰਾਤ ਦੇ ਸੌਣ ਵਾਲੇ ਨਾਲ ਲੈ ਕੇ ਆਉਣੇ ਆ ਟੁੱਥਬਰੱਸ਼ ਨਾਲ ਲੈ ਕੇ ਆਉਣਾ ਸ਼ੇਵਿੰਗ ਸੈੱਟ ਨਾਲ ਲੈ ਕੇ ਆਉਣਾ ਕਿਉਂਕਿ ਜਦ ਤਾਈਂ ਤੁਸੀਂ ਹੁਣ ਫੈਸਲਾ ਨਹੀਂ ਕਰਦੇ ਤੁਹਾਡਾ ਜਿਹੜਾ ਬਾਹਰਲੀ ਦੁਨੀਆ ਨਾਲ ਬਿਲਕੁਲ ਉਹਨਾਂ ਦਾ ਕਨੈਕਸ਼ਨ ਖਤਮ ਕਰ ਦਿੱਤਾ ਜਾਂਦਾ ਜੀ ਉਹਨਾਂ ਨੂੰ ਹੋਟਲ ਵਿੱਚ ਠਹਿਰਾਇਆ ਜਾਂਦਾ ਉਹਨਾਂ ਦੇ ਕੋਈ ਟੀਵੀ ਨਹੀਂ ਹੁੰਦਾ ਉਹਨਾਂ ਕੋਈ ਇੰਟਰਨੈਟ ਨਹੀਂ ਹੁੰਦਾ ਤੇ ਉਹਨਾਂ ਨੇ ਉਦੋਂ ਤਾਈਂ ਇਕੱਠੇ ਰਹਿਣਾ ਜਦ ਤਾਈਂ ਉਹ ਫੈਸਲਾ ਸਾਰੇ ਰਲ ਕੇ ਯੂ ਨੋ ਫੈਸਲਾ ਨਹੀਂ ਕਰਦੇ ਤੇ ਜੇ ਉਹ ਫੈਸਲਾ ਨਹੀਂ ਕਰ ਸਕਦੇ ਤਾਂ ਫਿਰ ਉਹਨੂੰ ਕਹਿੰਦੇ ਹੰਗ ਜਿਊਰੀ ਜਾਂ ਹੰਗ ਜਿਊਰੀ ਦਾ ਮਤਲਬ ਹੁੰਦਾ ਕਿ ਵੀ ਉਹ ਫੈਸਲਾ ਨਹੀਂ ਕਰ ਸਕਦੇ ਉਹ ਅੱਧੇ ਉਹਨਾਂ 'ਚੋਂ ਰਾਜ਼ੀ ਹੈ ਅੱਧੇ ਨਹੀਂ ਰਾਜ਼ੀ ਜਾਂ 12 ਬੰਦਿਆਂ 'ਚੋਂ ਜੇ ਇੱਕ ਬੰਦਾ ਵੀ ਅੜ ਗਿਆ ਤਾਂ ਵੀ ਹੰਗ ਜਿਊਰੀ ਹੋ ਜਾਂਦੀ ਹੈ ਹੰਗ ਜਿਊਰੀ ਨੂੰ ਵੀ ਅਸੀਂ ਆਪਣੀ ਡਿਫੈਂਸ ਵੱਲੋਂ ਅਸੀਂ ਇੱਕ ਬਹੁਤ ਵੱਡੀ ਜਿੱਤ ਮੰਨੀ ਦੀ ਹੈ ਜੀ ਤੇ ਵਕੀਲ ਸਾਹਿਬ ਮੇਰੇ ਖਿਆਲ ਦੇ ਵਿੱਚ ਤਾਂ ਇੱਕ ਆਮ ਇਨਸਾਨ ਨਾਲੋਂ 12 ਮੁਆਸ਼ਰੇ ਦੇ ਵਿੱਚੋਂ ਭਾਈਚਾਰੇ 'ਚੋਂ ਬੰਦੇ ਲੈ ਕੇ ਉਹਨਾਂ 12 ਦਾ ਡਿਸੀਜ਼ਨ ਅਤੇ ਇੱਕ ਬੰਦੇ ਦੇ ਡਿਸੀਜ਼ਨ ਨਾਲੋਂ ਮੇਰੇ ਖਿਆਲ ਜਿਊਰੀ ਸਟਿਲ ਅੱਜ ਦੀ ਗੱਲਬਾਤ 'ਚ ਜੇ ਮੈਂ ਸੋਚਾਂ ਵੀ ਜਿਊਰੀ ਫੇਰ ਵੀ ਕਿਸੇ ਦੀ ਜ਼ਿੰਦਗੀ ਦਾ ਹਿਸਾਬ ਕਿਤਾਬ ਕਰਨ ਲਈ ਜਿਊਰੀ ਇਜ਼ ਬੈਟਰ ਦੈਨ ਜੱਜ ਤੁਹਾਡੀ ਭਾਸ਼ਾ 'ਚ ਇਹ ਕੁਛ ਵੀ ਹੋ ਸਕਦਾ ਪਰ ਮੈਂ ਇੱਕ ਨੌਨ ਜਿਹੜੀ ਅਦਾਲਤੀ ਜਿਹੜੀ ਤੁਹਾਡੀ ਭਾਸ਼ਾ ਤੋਂ ਬਿਨਾਂ ਜਿਹੜੀ ਮੈਨੂੰ ਇਹ ਲੱਗਿਆ ਅੱਜ ਦੀ ਗੱਲ 'ਚ ਵੀ ਜਿਊਰੀ ਠੀਕ ਹੈ ਅਖੀਰ 'ਚ ਇਹਦੇ ਕੋਈ ਇਸ ਦੇ ਬਾਰੇ ਆਖਰੀ ਸ਼ਬਦ ਜੀ ਹਾਂਜੀ ਜੀ ਜੀ ਯੂ ਨੋ ਜਿਵੇਂ ਤੁਸੀਂ ਦੱਸਿਆ ਕਿ ਵੀ ਆਮ ਤੌਰ 'ਤੇ ਆਪਣੇ ਕੈਨੇਡਾ ਵਿੱਚ ਬਹੁਤ ਵਧੀਆ ਦਰਜੇ ਦੇ ਟੌਪ ਕਲਾਸ ਜੱਜਿਸ ਹੈ ਜੀ ਬਹੁਤ ਯੂ ਨੋ ਤਕੜੇ ਲੀਗਲ ਬ੍ਰੇਨ ਆ ਪਰ ਜਿਵੇਂ ਤੁਸੀਂ ਦੱਸਿਆ ਕਿ ਵੀ ਜੱਜਿਸ ਦੇ ਉੱਪਰ ਵੀ ਆਪਣੀਆਂ ਲਿਮਿਟੇਸ਼ਨਸ ਹੈ ਜੀ ਯੂ ਨੋ ਉਹਨਾਂ ਨੇ ਦੂਰ ਅੰਦੇਸ਼ੀ ਸੋਚਣੀ ਆ ਉਹਨਾਂ ਨੇ ਆਪਣੇ ਡਿਸੀਜ਼ਨ ਦੇ ਕੰਸੀਕੁਐਂਸਿਸ ਬਹੁਤ ਸੋਚਣੇ ਆ ਯੂ ਨੋ ਅੱਜ ਕੱਲ੍ਹ ਤਾਂ ਜੀ ਆਪਾਂ ਦੇਖਿਆ ਜਿਹੜੇ ਪ੍ਰੈਸ਼ਰ ਗਰੁੱਪਸ ਹੈ ਮਾੜਾ ਜਿਹਾ ਜੱਜ ਨੇ ਕੋਈ ਫੈਸਲਾ ਇਹੋ ਜਿਹਾ ਦਿੱਤਾ ਜਿਹਦੇ ਤੋਂ ਨਹੀਂ ਖੁਸ਼
ਤਾਂ ਮਿੰਟਾਂ 'ਚ ਹੀ ਉਹ ਬਾਹਰ ਝੰਡੇ ਲੈ ਕੇ ਯੂਨੋ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਯੂਨੋ ਜਿਹੜੇ 12 ਬੰਦੇ ਜਿਊਰੀ ਦੇ ਆ ਉਹਨਾਂ ਦੇ ਮਨ 'ਚ ਕੋਈ ਡਰ ਨਹੀਂ ਹੁੰਦਾ, ਉਹਨਾਂ ਨੇ ਤਾਂ ਬਿਲਕੁਲ ਆਪਣੇ ਦਿਲੋਂ ਦਿਮਾਗ 'ਚ ਜੋ ਉਹਨਾਂ ਦੇ ਦਿਲ ਨੇ ਗੱਲ ਨੂੰ ਛੂਹ ਲਿਆ ਉਸ ਮੁਤਾਬਿਕ ਉਹਨਾਂ ਨੇ ਡਿਸੀਜਨ ਕਰਨਾ। ਉਹਨਾਂ ਨੇ ਇਸ ਗੱਲ ਤੋਂ ਨਹੀਂ ਡਰਨਾ ਕਿ ਬਾਹਰ ਯੂਨੋ ਲੋਕੀ ਝੰਡੇ ਲੈ ਕੇ ਖੜੇ ਆ ਜਾਂ ਕੀ ਕਰ ਰਹੇ ਆ ਜੀ। ਇਸ ਕਰਕੇ ਜਿਹੜੇ ਜਿਊਰੀ ਦੇ ਫੈਸਲੇ ਆ ਆਮ ਤੌਰ 'ਤੇ ਵਧੀਆ ਹੁੰਦੇ ਆ ਜੀ। ਮੈਂ ਪੂਰੇ ਵਿਸ਼ਵਾਸ ਨਾਲ ਕਹਿੰਦਾ ਕਿ ਮੈਨੂੰ ਆਪਣੇ ਇਸ ਕੈਨੇਡੀਅਨ ਕਾਨੂੰਨੀ ਜਿਊਰੀ ਸਿਸਟਮ 'ਤੇ ਪੂਰਾ ਵਿਸ਼ਵਾਸ, ਪੂਰਾ ਰੱਜ ਕੇ ਮਾਣ ਹੈ ਜੀ। ਜਿਊਰੀ ਪ੍ਰਣਾਲੀ ਦਾ ਮੁੱਖ ਕਰਤੱਵ ਆਮ ਵਿਅਕਤੀ ਨੂੰ ਸਰਕਾਰ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਰਕਾਰ ਦੀ ਤਪਸ਼ ਤੋਂ ਬਚਾਉਣਾ ਹੁੰਦਾ ਜੀ। ਇਸ ਤੋਂ ਪਹਿਲਾਂ ਕਿ ਸਰਕਾਰ ਤੁਹਾਨੂੰ ਜੇਲ੍ਹ ਵਿੱਚ ਸੁੱਟ ਦੇਵੇ, ਤੁਹਾਨੂੰ ਲੱਖਾਂ ਡਾਲਰਾਂ ਦਾ ਜੁਰਮਾਨਾ ਕਰ ਦਿੱਤਾ ਜਾਵੇ, ਤੁਹਾਡੀ ਹੱਸਦੀ ਵਸਦੀ ਜ਼ਿੰਦਗੀ ਨੂੰ ਤਬਾਹ ਕਰ ਦੇਵੇ, ਜਿਊਰੀ 'ਚ ਚੁਣੇ ਗਏ ਤੁਹਾਡੇ 12 ਗੁਆਂਢੀਆਂ ਨੂੰ ਬਕਾਇਦਾ ਸਹਿਮਤ ਹੋਣਾ ਪਊਗਾ ਕਿ ਵੀ ਤੁਸੀਂ ਗਲਤ ਹੋ ਅਤੇ ਸਰਕਾਰ ਸਹੀ ਹੈ ਜੀ। ਜਿੱਥੇ ਤੱਕ ਸਾਡੇ ਕੰਟੈਕਟ ਇਨਫੋਰਮੇਸ਼ਨ ਦੀ ਗੱਲਬਾਤ ਹੈ ਜੀ, ਤੁਹਾਨੂੰ ਸਾਰਿਆਂ ਨੂੰ ਸਾਡਾ ਪਤਾ ਹੀ ਹੈ, ਆਪਣਾ ਸਾਡਾ ਸਰੀ ਦਾ ਦਫ਼ਤਰ ਯੂਨੋ ਯੋਗ ਬਿਜ਼ਨਸ ਸੈਂਟਰ 'ਚ ਹੈ। ਸਾਡਾ ਫੋਨ ਨੰਬਰ ਹੈ 604-598-0988। ਯੂਨੋ ਤੁਸੀਂ ਗੂਗਲ 'ਤੇ ਜਾ ਕੇ bridgemore.com ਪਾ ਕੇ ਸਾਡੇ ਬਾਰੇ ਸਭ ਕੁਛ ਪਤਾ ਕਰ ਸਕਦੇ ਹੋ ਜੀ। ਯੂਨੋ ਕ੍ਰਿਮੀਨਲ ਕੇਸਿਸ ਦੇ ਨਾਲ ਨਾਲ ਹੁਣ ਅਸੀਂ ਸੀਰੀਅਸ ਹਰਜੀਤ ਜੀ ਇਮੀਗ੍ਰੇਸ਼ਨ ਦੇ ਸਾਰੇ ਕੇਸਿਸ ਲੈਣੇ ਸ਼ੁਰੂ ਕਰ ਦਿੱਤੇ ਹੈ। ਤੁਸੀਂ ਆਪਣੇ ਕਿਸੇ ਵੀ ਇਮੀਗ੍ਰੇਸ਼ਨ ਮਾਮਲੇ ਲਈ ਜਦ ਮਰਜ਼ੀ ਫੋਨ ਕਰ ਸਕਦੇ ਹੋ, ਬਿਕੋਜ਼ ਵੀ ਆਰ ਓਨਲੀ ਅ ਫੋਨ ਕਾਲ ਅਵੇ। ਆਪਣੇ ਕਿਸੇ ਵੀ ਕਾਨੂੰਨੀ ਮਸਲੇ ਲਈ ਜ਼ਿਹਨ 'ਚ ਸਿਰਫ ਇੱਕ ਗੱਲ ਬਿਠਾ ਲਓ, ਵਨ ਕਾਲ ਦੈਟਸ ਆਲ, ਕਾਲ ਅਸ ਐਨੀ ਟਾਈਮ। ਹੁਣ ਸਾਡੇ ਦਫ਼ਤਰ ਸਾਰੇ ਕੈਨੇਡਾ 'ਚ ਹੈ ਜੀ, ਥਰੂ ਆਊਟ ਜੀ, ਟੋਰਾਂਟੋ, ਬ੍ਰੈਂਪਟਨ, ਯੂਨੋ ਐਡਮਿੰਟਨ, ਕੈਲਗਰੀ, ਸਰੀ, ਕਾਲ ਅਸ ਐਨੀ ਟਾਈਮ। ਜੇ ਤੁਹਾਨੂੰ ਤਜਰਬੇਕਾਰ ਵਕੀਲ ਦੀ ਲੋੜ ਹੈ, ਬਿਲਕੁਲ ਹਿਚਕਚਾਓ ਨਾ, ਕਾਲ ਅਸ, ਵੀ ਆਰ ਹੇਅਰ ਟੂ ਹੈਲਪ ਯੂ ਜੀ। ਵਕੀਲ ਸਾਹਿਬ, ਕੋਸਟ ਟੂ ਕੋਸਟ ਇੱਕ ਨੈਸ਼ਨਲ ਲਾਅ ਫਰਮ ਬਣਦੀ, ਤੁਹਾਨੂੰ ਵਧਾਈ ਮੈਂ ਨਿੱਜੀ ਤੌਰ 'ਤੇ ਦੇਣਾ ਚਾਹੁੰਦਾ। ਰਾਏਕੋਟ ਤੋਂ ਲੈ ਕੇ ਇਹਨਾਂ ਦੇਸ਼ਾਂ ਦੇ ਵਿੱਚ, ਦੇਸ਼ ਦੇ ਸਭ ਤੋਂ ਵਧੀਆ ਦੇਸ਼ ਦੇ ਹਰ ਹਿੱਸੇ ਦੇ ਵਿੱਚ ਇਹ ਸਹੂਲਤ ਲੋਕਾਂ ਨੂੰ, ਆਪਣੇ ਭਾਈਚਾਰੇ ਨੂੰ ਦੇਣੀ ਹੈ, ਬਹੁਤ ਵੱਡਾ ਮਾਣ ਹੈ ਸਾਡੇ ਲਈ ਵੀ। ਧੰਨਵਾਦ ਅਤੇ ਸ਼ੁਭ ਸ਼ਾਮ। ਹਰਦਿਆਲ ਨਾਗਰਾ ਜੀ, ਲਾਈਨ ਨੰਬਰ 1। ਆਪਣਾ ਗੱਲ ਸਾਹਿਬ, ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ, ਅੱਜ ਵੀ ਬਹੁਤ ਵਧੀਆ ਸੀਗਾ। ਧੰਨਵਾਦ ਜੀ। ਆਖਿਰ ਮੈਂ ਸੁਣਿਆ ਤੁਹਾਡੀ ਵੀ ਸਟੋਰੀ ਸੁਣੀ ਆ, ਲੋਰਡ ਵੀ ਸੁਣੀ ਆ, ਜਾਂ ਨਾ ਹੀ ਲੋਰ ਹੈ ਉਹ ਤਾਂ ਹੈ ਹੀ ਲੋਰ ਹੈ, ਉਹ ਝੂਠ ਬੋਲਦਾ ਬੋਲਦਾ ਆ। ਬਾਕੀ ਜੂਰੀ 12 ਬੰਦੇ ਇੱਕ ਫੈਸਲਾ ਕਰੀ ਸਕਦੇ, ਆਖਰੀ ਫਿਰ ਵੀ ਜੱਜ ਨਾਲ ਫੈਸਲਾ ਕਰਨਾ ਹੁੰਦਾ, ਜੱਜੇ ਬੜਾ ਹੁੰਦਾ 12 ਦੇ ਉੱਤੇ, ਇੱਕੋ ਉਹੀ ਬੜਾ ਹੁੰਦਾ ਜਿਹੜਾ ਬੜਾ ਜੱਜ ਚੁਣੇ ਆ। ਇੱਥੇ ਛੋੜੇ ਤਾਂ ਬਾਬਾ ਸੁਪਰੀਮ ਕੋਰਟ ਚਲੇ ਜਾਓ, ਫਿਰ ਹਾਈ ਕੋਰਟ ਚਲੇ ਜਾਓ, ਗਾਣੇ ਕਿਹੜੀ ਮੁੱਕਦੀ ਕਹਾਣੀ, ਕਹਾਣੀ ਸਿਰਫ ਪ੍ਰਧਾਨਾਂ ਦੇ ਉੱਪਰ ਜਿਹੜਾ ਸੱਚ ਬੋਲੇ ਉਹ ਹੀ ਮੁੱਕਦੀ ਆ। ਇੱਕ ਓਂਕਾਰ ਸੋ ਕਰਨ ਸ੍ਰੀ ਵਾਹਿਗੁਰੂ ਕਰਤਾ ਪੁਰਖ ਨਿਰਭਉ ਨਿਰਵੈਰ। ਚੰਗਾ ਜੀ ਨਾਗਰਾ ਜੀ, ਯੂਨੀਸੈਫ ਭੰਗ, ਧੰਨਵਾਦ ਜੀ, ਧੰਨਵਾਦ। ਰੱਬ ਤੇ ਭਰੋਸਾ ਰੱਖਿਆ ਕਰੋ, ਇਹਦਾ ਲੋਹੜੇ ਇਹੀ ਆਪਣੇ ਪੈਸੇ ਬਣਾਉਣੇ ਹੁੰਦੇ ਆ। ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ। ਚਾਹ ਪੀ ਲਓ, ਕਿਸੇ ਵੱਲ ਕਿਸੇ ਪ੍ਰੋਫੈਸ਼ਨ ਦੇ ਬਾਰੇ ਨਹੀਂ ਤੁਸੀਂ ਬੋਲ ਸਕਦੇ, ਝੂਠ ਸੱਚ ਸਰ ਤੁਹਾਡੇ ਕੋਈ ਮੀਟਰ ਨਹੀਂ। ਨਾਗਰਾ ਸਾਹਿਬ, ਆਪਣੀ ਵਿੱਤ ਤੋਂ ਬਾਹਰ ਨਾ ਜਾਇਆ ਕਰੋ, ਬਹੁਤ ਵਾਰ ਤੁਹਾਡੀ ਮੈਂ ਬੇਨਤੀ ਤੁਹਾਨੂੰ ਕੀਤੀ ਆ, ਵੱਡੇ ਹੋ ਤੁਸੀਂ। ਸਰ ਜਗਜੀਤ ਸਿੰਘ ਬਰਾੜ ਜੀ, ਲਾਈਨ ਨੰਬਰ 2। ਹਾਂਜੀ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਰਾੜ ਸਾਹਿਬ। ਵੇਖੋ ਜੀ, ਆ ਮਹਿੰਗਾਈ ਦੀਆਂ ਗੱਲਾਂ 2-3 ਦਿਨਾਂ ਦੀਆਂ ਕੀਤੀਆਂ ਸੀਗੀਆਂ ਪਿਛਲੇ ਸ਼ੋਆਂ ਦੇ ਵਿੱਚ ਤੁਸੀਂ ਨੇ, ਸਮੀਰ ਨੇ ਜੀ, ਤੇ ਮਹਿੰਗਾਈ ਜਿਹੜੀ ਚੀਜ਼ ਦੇਖੋ ਪੈਦਾ ਕਰਦੇ ਆ ਉਹ ਖਤਮ ਹੋਈ ਜਾਂਦੀ ਆ, ਤਾਂ ਖਤਮ ਹੋ ਕੇ ਤੇ ਉਹਦੀ ਲੋੜ ਆ ਰੋਜ਼, ਜਿਵੇਂ ਅੰਨ ਲੈ ਲਓ, ਕੱਪੜਾ ਲੈ ਲਓ, ਘਰਾਂ ਨਾਲ ਆਬਾਦੀ ਵੱਧਦੀ ਜਾਂਦੀ ਹੈ ਤੇ ਤੇਲ ਵਗੈਰਾ ਰੋਜ਼ ਹੀ ਫੂਕਿਆ ਜਾਂਦਾ, ਇਹ ਤਾਂ ਲੋੜਾਂ ਹੈ ਜੀ ਸਾਡੀਆਂ, ਇਸ ਕਰਕੇ ਖਪਤ ਹੋਈ ਜਾਂਦੀ ਹੈ ਤਾਂ ਉਹਦੀ ਮਹਿੰਗਾਈ ਵਧੀ ਹੈ, ਲੋੜ ਵੱਧਦੀ ਹੈ ਤੇ ਮਹਿੰਗਾਈ ਵੱਧ ਜਾਂਦੀ ਹੈ ਜੀ। ਸੋਨਾ ਜੀ ਥਾਂ ਥਾਂ ਜਿਹੜੇ ਹੀਰੇ ਜਵਾਹਰਾਤ ਹੈ, ਇਹ ਕੋਈ ਏਡੀ ਜ਼ਰੂਰੀ ਚੀਜ਼ ਨੀ, ਲੋਕਰਾਂ ਚ ਰੱਖਿਆ ਪਿਆ ਇਹਦੇ ਤੇ ਕੋਈ ਅਰਥਸ਼ਾਸਤਰੀ ਲਿਆ ਕੇ ਸਮਝਾਓ ਜੀ, ਕੋਈ ਇਹ ਮਹਿੰਗਾਈ ਤੇ ਅਸਰ ਪਾਉਂਦਾ ਹੈ ਜਾਂ ਨਹੀਂ ਪਾਉਂਦਾ? ਇੱਕ ਬਰਾੜ ਸਾਹਿਬ ਹੋਰ, ਮੈਨੂੰ ਸਮਝ ਨਹੀਂ ਲੱਗਦੀ ਮਹਿੰਗਾਈ ਦੀ, ਮੈਂ ਮੰਨ ਸਕਦਾ ਬਈ ਸ਼ਿਪਾਂ ਦੇ ਵਿੱਚ ਔਖਾ ਹੈ, ਸਮਾਨ ਲੇਟ ਆਉਂਦਾ ਹੈ, ਸ਼ਿਪਾਂ ਦਾ ਖਰਚਾ ਵਧਾ ਲਿਆ, ਚੀਜ਼ਾਂ ਜਿਹੜੀਆਂ ਬਾਹਰੋਂ ਆਉਂਦੀਆਂ ਮਹਿੰਗੀ ਹੋ ਗਈਆਂ। ਜਿਹੜੀ ਕਣਕ ਸਾਡੇ ਕੈਨੇਡਾ 'ਚ ਪੈਦਾ ਹੁੰਦੀ ਆ, ਉਹਦਾ ਵੀ ਥੈਲਾ ਜਿਹੜਾ ਕਣਕ ਦੀ ਆਟੇ ਦਾ $7 ਵਾਲਾ $14 ਦਾ ਕਰਤਾ, ਇਹ ਕਿਵੇਂ ਮਹਿੰਗਾਈ ਹੋ ਗਈ ਬਈ? ਇਹਦੇ 'ਤੇ ਕੋਈ ਗੱਲਬਾਤ ਨਹੀਂ ਕਰ ਰਿਹਾ ਇਹਦੇ 'ਤੇ?
हां जी मैं भी उदो पिंड सीगा मार्च च ते मैं कद्दू लैण लग्या ते कद्दू वाले मैं यार इन्ना महंगे हो गए कहना जी लड़ाई लग गई यूक्रेन दी कणक दा बहुत वार मैं सोचिया वे कणक तां प्रेरी दे विच पैदा हो रही है उस तरह जिवें पहला हुंदी सी बाहर नूं भेज रहे हां असीं कणक एक्सपोर्ट कर रहे हैं कणक किवें महंगी हो गई ਮਸ਼ੀਨਾਂ ਮਹਿੰਗੀਆਂ ਹੋ ਗਈਆਂ ਮਸ਼ੀਨਾਂ ਪਹਿਲਾਂ ਲੱਗੀਆਂ ਹੋਈਆਂ ਨੇ ਦਿਹਾੜੀ ਜੋਤਾ ਜਿਹਦਾ ਲੱਗਦਾ ਉਹਨੂੰ ਕਿਸੇ ਨੂੰ 14 ਵਾਲੇ ਨੂੰ 24 ਤਾਂ ਡਾਲਰ ਦੇਣ ਨਹੀਂ ਲੱਗੇ 7-8 ਡਾਲਰ ਵਾਲੀ ਚੀਜ਼ ਉਹ 16 ਡਾਲਰ ਦੀ ਕਿਵੇਂ ਹੋ ਗਈ ਇਹ ਬਹੁਤ ਵੱਡਾ ਵਿਸ਼ਾ ਸੁਖਵਿੰਦਰ ਜੀ ਲਾਈਨ ਨੰਬਰ 1 ਜਨਾਬ ਮੈਂ ਰੇਡੀਓ ਸਟੇਸ਼ਨ ਸੁਣਦਾ ਰਹਿੰਦਾ ਤੇ ਤੁਹਾਡੇ ਕਾਲਰ ਮਿਸਟਰ ਨਾਗਰਾ ਹਰ ਸਮੇਂ ਇਲੌਜੀਕਲ ਕਮੈਂਟਸ ਕਰਦੇ ਆ ਬਸ ਬੰਦ ਕਰ ਦਿਆਂਗੇ ਜੀ ਗਾਹ ਨੂੰ ਹੁਣ ਬਸ Please, should not. I will stop it. Thank you. Thank you. ਖਾਸਾ ਚਿਰ ਹੋ ਗਿਆ ਮੈਨੂੰ ਕਹਿੰਦਿਆਂ ਨੂੰ ਪਰ ਹੁਣ ਜਦ ਮਾਣ ਝੋਲੇ 'ਚ ਨਹੀਂ ਪੈਂਦਾ ਤਾਂ ਫਿਰ ਪੱਲੇ 'ਚ ਪਊ ਹੁਣ ਪ੍ਰਭਜੋਤ ਪਾਲ ਸਿੰਘ ਜੀ ਲਾਈਨ ਨੰਬਰ 4 ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਮੈਂ ਫੋਨ ਇਸੇ ਕਰਕੇ ਕੀਤਾ ਜੀ ਲਾਇਰ ਅਤੇ ਲਾਇਰ ਜਿਹੜਾ ਲਾਇਰ ਹੈਗਾ ਉਹ ਕਾਨੂੰਨਦਾਨ ਆ ਨਾ ਕਿ ਉਹ ਝੂਠਾ ਆ ਸੋ ਉਦਾਂ ਹੀ ਹਰ ਗੱਲ ਨੂੰ ਏਦਾਂ ਨਹੀਂ ਕਰਨਾ ਚਾਹੀਦਾ ਮੈਂ ਕਹਿਣਾ ਚਾਹੁੰਦਾ ਸੀ ਕਰ ਦਿਆਂਗੇ ਜੀ ਕਿਹੜਾ ਕਿਤੋਂ ਲੈਣ ਜਾਣਾ ਆਪਾਂ ਸਾਹਮਣੇ ਹੀ ਆ ਸਾਰਾ ਕੁਛ ਕੰਗ ਸਾਹਿਬ ਲਾਈਨ ਨੰਬਰ 2 ਪਹਿਲੀ ਗੱਲ ਤਾਂ ਤੁਸੀਂ ਜਵਾਬ ਬਹੁਤ ਸੋਹਣਾ ਦਿੱਤਾ ਉਹਨੂੰ ਤਾਂ ਮੈਨੂੰ ਲੱਗਦਾ ਸੁਣ ਕੇ ਕਰਨੀ ਨਹੀਂ ਉਹ ਖਾਜ ਹੁੰਦੀ ਆ ਨਾ ਜੀ ਕੀ ਕਰੀਏ ਗਿੱਲ ਸਾਹਿਬ ਆ ਜਿਹੜੀ ਤੁਸੀਂ ਆਟੇ ਦੀ ਗੱਲ ਕੀਤੀ ਆ ਇਹ ਦੱਸੋ ਕੀ ਕਰੋਗੇ ਕਿੰਨੀ ਇੱਥੇ ਕਣਕ ਆ ਚਲੋ ਡੀਜ਼ਲ ਮਹਿੰਗਾ ਹੋ ਗਿਆ ਢੋਆ ਢੋਆਈ ਮਹਿੰਗੀ ਹੋ ਗਈ ਤਾਂ ਡਾਲਰ ਵਧਾ ਦਿਓ ਦੋ ਵਧਾ ਦਿਓ ਇਹ ਮੈਨੂੰ ਲੱਗਦਾ ਵੀ ਆਉਣਾ ਟਾਈਮ ਤਾਂ ਹੋਰ ਇਹਨਾਂ ਦੇ ਹੱਥਾਂ ਜਾ ਰਿਹਾ ਕਿਉਂਕਿ ਵੇਅਰ ਹਾਊਸ ਬਣ ਰਹੇ ਆ ਆਪਣੀ ਮਰਜ਼ੀ ਨਾਲ ਉੱਥੋਂ ਕੱਢਿਆ ਕਰਨਗੇ ਆਪਣੀ ਮਰਜ਼ੀ ਨਾਲ ਉਹਨੂੰ ਜਿੰਦਾ ਲਾ ਦਿਆ ਕਰਨਗੇ ਲੈ ਵੀ ਹੁਣ ਇਹ ਕਿੰਨੇ ਕੁ ਘਰਾਣੇ ਹੀ ਆ ਇੱਕ ਕਿਸਮ ਦੇ ਇਹ ਮਤਲਬ ਆਟਾ ਪੀਣ ਵਾਲੇ 'ਚ ਕਿੰਨੇ ਗਿਆ ਬਿਲਕੁਲ ਹਾਂਜੀ ਉਹਦਾ ਡਬਲ ਹੋਣ ਦੀ ਕੀਮਤ ਦਾ ਮੈਨੂੰ ਨਹੀਂ ਪਤਾ ਲੱਗਿਆ ਜੀ ਕਾਰਨ ਕੀ ਹੈ ਹੋਰ ਵੀ ਵੱਡੇ ਵੱਡੇ ਵੇਅਰ ਹਾਊਸ ਬਣ ਰਹੇ ਆ ਇਹਨਾਂ ਦੀ ਮੋਪਲੀ ਬਣ ਰਹੀ ਹੈ ਇਹਨਾਂ ਨੇ ਆਪ ਜਦੋਂ ਇਹਨਾਂ ਦੇਖਣਾ ਤਾਂ ਚੀਜ਼ ਦਾ ਰੇਟ ਵਧਾਉਣਾ ਇਹਨੂੰ ਲਾ ਦਿਓ ਜਿੰਦਾ ਜਿੱਦਾਂ ਉੱਥੇ ਵੱਡੇ ਲਾ ਦੇ ਬਿਲਕੁਲ ਬਿਲਕੁਲ ਜਿੰਦਾਬਾਦ ਹੋਵੇ ਤੇ ਤਾਂ ਗੱਲ ਬਣਨੀ ਹੈ ਇਹ ਕੰਮ ਤੇਲ ਕੰਪਨੀਆਂ ਕਰ ਰਹੀਆਂ ਤੇ ਜਨਤਾ ਦਾ ਕਚੂਮ ਨਿਕਲ ਰਿਹਾ ਧੰਨਵਾਦ ਹੈ ਜੀ ਤੁਸੀਂ ਲੋਕ ਫੇਰ ਵੀ ਮਾੜਾ ਮੋਟਾ ਸ਼ਾਇਦ ਇਹ ਗੌਰਮੈਂਟਾਂ ਡਰਨ ਰੇਡੀਓ ਤੋਂ ਆਪਣੇ ਮੀਡੀਆ ਤੋਂ ਨਹੀਂ ਤਾਂ ਹਾਲਾਤ ਮਾੜੇ ਆ ਬਹੁਤ ਜਨਤਾ ਦਾ ਬੁਰਾ ਹਾਲ ਹੈ ਧੰਨਵਾਦ ਜੀ ਧੰਨਵਾਦ ਜੀ ਕੰਗ ਸਾਹਿਬ ਲਾਈਨ ਨੰਬਰ 5 ਹੈਲੋ ਜੀ ਸਤਿ ਸ੍ਰੀ ਅਕਾਲ ਵੀਰ ਜੀ ਨਹੀਂ ਤੁਸੀਂ ਆਟੇ ਵਾਲੇ ਦਾ ਕਿਹਦੀ ਬਰਾੜ ਸਾਹਿਬ ਨਾਲ ਲੈ ਕੇ ਆਏ ਸੀਗੇ ਬਰਾੜ ਵਾਲੇ ਨੂੰ ਕਹਿੰਦੇ ਸੇਮ ਕੋਸਟ ਆ ਸਭ ਕੁਝ ਨਾ ਜੀ ਕਿੱਥੇ ਸੇਮ ਕੋਸਟ ਆ ਦੱਸੋ ਕੋਈ ਆ ਕੇ ਮੈਂ ਮੈਨੂੰ ਤਾਂ ਇਹ ਪਤਾ ਲੱਗਦਾ ਵੀ 8 ਡਾਲਰ ਮਹਿੰਗਾ ਬਰਾੜ ਵਾਲਿਆਂ ਨੇ ਨਹੀਂ ਨਹੀਂ ਇੱਕ ਸਟੋਰ ਵਾਲਿਆਂ ਨੇ ਕੀਤਾ ਉਹ ਤੁਸੀਂ ਮੈਂ ਕਿਹਾ ਲੈ ਕੇ ਆਇਆ ਸੀ ਉਹ ਬਰਾੜ ਹੁਣੀ ਕਹਿੰਦੇ ਸਾਡੇ ਵੱਲ ਤਾਂ ਸੇਮ ਪ੍ਰਾਈਸ ਆ ਚੱਲਦੀ ਫਿਰ ਸਟੋਰਾਂ ਵਾਲੇ ਚੁੰਡੀ ਵੱਢਦੇ ਆ ਹਾਂਜੀ ਹਾਂਜੀ ਤੇ ਦੂਸਰੀ ਜਿਹੜੀ ਲਾਲ ਹੀ ਆ ਨਾ ਆਪਣੇ ਲਾਇਰ ਸਾਹਿਬ ਕਹਿ ਗਏ ਸੀ ਡਰਨ ਵਾਲੀ ਗੱਲ ਜ਼ਰੂਰਤ ਨਹੀਂ ਮੈਨੂੰ ਆਏ ਸੀ ਜੀ ਲੈਟ ਅੱਛਾ ਜੀ ਉਹਨਾਂ ਨੂੰ ਮੈਂ ਆਪ ਉਹਦਾ ਫੋਨ ਕਰੇ ਨੋਰਮਲੀ ਕਹਿਤਾ ਵੀ ਸੋਰੀ ਮੈਂ ਆ ਨਹੀਂ ਸਕਦਾ ਤੇ ਮੈਨੂੰ ਪ੍ਰੋਬਲਮ ਆ ਉਹਨੇ ਕੋਈ ਐਡੀ ਜਿਹਦਾ ਡਰਨ ਵਾਲੀ ਗੱਲ ਨਹੀਂ ਉਹ ਮਾਰੇ ਕਹਿੰਦੇ ਕੋਈ ਗੱਲ ਨਹੀਂ ਥੈਂਕ ਯੂ ਜੀ ਸ਼੍ਰੀ ਅਮਰਿੰਦਰ ਸਿੰਘ ਜੀ ਲਾਈਨ ਨੰਬਰ 1 ਜੀ ਸਤਿ ਸ਼੍ਰੀ ਅਕਾਲ ਸਰ ਜੀ ਸਤਿ ਸ਼੍ਰੀ ਅਕਾਲ ਮੈਂ ਸਰ ਇੱਕ ਸ਼ਾਇਦ ਮਿਸ ਕਰ ਗਿਆ ਹੋਵਾਂ ਜਿਊਰੀ ਵਾਲਾ ਪਾਰਟ ਮੈਂ ਰਾਤੀ ਕੋਸ਼ਿਸ਼ ਕਰੂੰਗਾ ਦੁਬਾਰਾ ਸੁਣਨ ਦੀ ਜਿਹੜੀ ਜਿਊਰੀ ਆ ਜਿਸ ਜਿਸ ਦੇ ਚਾਰਜਿਸ ਉਹ ਬੰਦਾ ਫੇਸ ਕਰਦਾ ਹੁੰਦਾ ਉਹਦੇ ਆਲੇ ਦੁਆਲੇ ਤੋਂ ਹੀ ਲੈਂਦੇ ਆ ਕੀ ਜੀ 12 ਮੈਂਬਰ ਜਿਹੜੀ ਜਿਊਰੀ ਆ ਉਹ ਮਤਲਬ ਜਿਸ ਏਰੀਏ ਦਾ ਜਿਹਦੇ ਉੱਤੇ ਚਾਰਜਿਸ ਲੱਗੇ ਹੋਣ ਬੰਦੇ ਤੇ ਜਿਹਦਾ ਕੇਸ ਚੱਲਦਾ ਓਬਵੀਅਸਲੀ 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 ਉਹਦੇ ਏਰੀਏ ਦੇ ਉਹਦੇ ਆਸ-ਪਾਸ ਦੇ ਨੇਬਰ ਬਿਲਕੁਲ ਵੈਨਕੂਵਰ ਵਾਲੇ ਵੈਨਕੂਵਰ 'ਚ ਹੋਣਗੇ ਜੀ ਵੈਨਕੂਵਰ ਵਾਲੇ ਅਲਬਰਟਾ ਨਹੀਂ ਜਾਂਦੇ ਹਾਂਜੀ ਮਤਲਬ ਸੇਮ ਸਿਟੀ ਜਾਂ ਸੇਮ ਲੋਕੈਲਿਟੀ ਦੇ ਹੋਣ ਜੀ ਜੀ ਮੈਨੂੰ ਪਤਾ ਨਹੀਂ ਸੀ ਬਾਕੀ ਸਰ ਇੱਕ ਚੀਜ਼ ਹੋਰ ਸਰ ਮਹਿੰਗਾਈ ਦੇ ਉੱਤੇ ਸਰ ਬਿਲਕੁਲ ਠੀਕ ਗੱਲ ਤੁਹਾਡੀ ਇਹ ਗਰੀਡ ਇਨਫਲੇਸ਼ਨ ਆ ਜੀ ਬਿਲਕੁਲ ਮੁਨਾਫਾਖੋਰੀ ਤੇ ਲੱਗੇ ਹੋਏ ਆ ਵੱਡੀਆਂ ਕੰਪਨੀਆਂ ਦੇ ਮਾਰਜਨ ਵੱਧਦੇ ਜਾ ਰਹੇ ਆ ਸਰਕਾਰਾਂ ਦੀ ਕੋਈ ਲਗਾਮ ਹੀ ਹੈਨੀ ਉਹਨਾਂ ਤੇ ਲਾਉਣ ਨੂੰ ਬਿਲਕੁਲ ਬੰਦਾ ਆਮ ਮਾਰ ਰਿਹਾ ਜਿਹੜਾ ਵੋਟਾਂ ਵੀ ਪਾ ਰਿਹਾ ਤੇ ਨੋਰਮਲ ਜੋਬ ਕਰਕੇ ਮਸੀਂ ਆਪਣਾ ਡੰਗ ਵੀ ਟਪਾ ਰਿਹਾ
ਅਮਰਿੰਦਰ ਸਿੰਘ ਜੀ ਥੈਂਕ ਯੂ। ਅਫਜ਼ਲ ਮਲਿਕ ਸਾਹਿਬ ਸਲਾਮ ਅਲੈਕਮ ਜੀ। ਵਾਲੇਕੁਮ ਸਲਾਮ ਜੀ। ਜੀ ਜੀ ਸਾਹਿਬ ਠੀਕ ਹੋ? ਠੀਕ ਸਰ ਠੀਕ। ਕਹਿੰਦੇ ਜੀ ਕਿ ਮਹਿੰਗਾਈ ਜਿਹੜੀ ਹੈ ਇਹ ਤੇ ਇੱਕ ਇੰਟਰਨੈਸ਼ਨਲ ਫਰਾਮਨ ਹੈ, ਲੇਕਿਨ ਇਹਦੇ ਰੋਲ ਹੈ ਨਾ ਅਸੀਂ ਕੰਜ਼ਿਊਮਰ ਜਿਹੜੇ ਨੇ ਨਾ ਉਹ ਅਸੀਂ ਪਲੇ ਕਰ ਸਕਦੇ ਹਾਂ। ਅਸੀਂ ਅਗਰ ਅੰਧਾ ਤੁੰਦ ਚੀਜ਼ਾਂ ਖਰੀਦਣਾ ਸ਼ੁਰੂ ਕਰ ਦਿੰਦੇ ਹਾਂ ਅਸੀਂ, ਔਰ ਜ਼ਖੀਰਾ ਅੰਦੋਜ਼ੀ ਅਸੀਂ ਵੀ ਘਰਾਂ 'ਚ ਕਰਦੇ ਹਾਂ, ਠੀਕ ਹੈ ਜੀ, ਔਰ ਉਹਦੇ ਤੇ ਤੁਸੀਂ ਯਕੀਨ ਜਾਣੋ ਕਿ 25-30% ਚੀਜ਼ਾਂ ਜਿਹੜੀਆਂ ਨਾ ਗਾਰਬੇਜ 'ਚ ਜਾਂਦੀਆਂ ਨੇ, ਗਰੋਸਰੀ ਦੀ ਤੁਹਾਡੀਆਂ ਜਿਹੜੀਆਂ ਬੇਸਿਕ ਨੀਡ ਹਨ ਜਿਹੜੀਆਂ ਇਹਨਾਂ ਨੇ ਜੀ, ਇਹ ਗਵਰਨਮੈਂਟ ਦੀ ਰਿਸਪੋਂਸੀਬਿਲਿਟੀ ਹੈ ਕਿ ਗਵਰਨਮੈਂਟ ਜਿਹੜੀ ਹੈ ਉਹ ਬੇਸਿਕ ਨੀਡ ਦੇ ਉੱਤੇ ਚੈੱਕ ਰੱਖੇ, ਕੰਟਰੋਲ ਰੱਖੇ। ਲੇਕਿਨ ਅਸੀਂ ਜਿਹੜਾ ਕਰਦੇ ਨਾ ਲੈਫਟ ਫੇਅਰ ਇਕਾਨਮੀ ਕੀ ਜਨਾਬ, ਇੱਥੇ ਬਿਜ਼ਨਸ ਆਜ਼ਾਦ ਹੈ, ਹਰ ਬੰਦਾ ਆਜ਼ਾਦ ਹੈ, ਮਾਦਰ ਪਿਤਰ ਆਜ਼ਾਦ ਹੈ, ਤੇ ਉਹਦੇ ਨਾਲ ਫਿਰ ਜਿਹੜੀਆਂ ਨੇ ਜਿੰਦਾ ਉਹ ਨਾ ਲੱਗਦਾ ਉਹ ਲਾਉਂਦਾ। ਜਿੱਦਾਂ ਤੁਸੀਂ ਕਣਕ ਦੀ ਗੱਲ ਕੀਤੀ, ਇਹ ਕਣਕ ਇੱਥੇ ਹੁੰਦੀ ਹੈ, ਅਸੀਂ ਐਕਸਪੋਰਟ ਕਰਨੇ, ਬਲਕਿ ਪਤਾ ਇਸ ਤੱਕ ਹੁੰਦਾ ਹੈ ਕਿ ਜਿਸ ਵੇਲੇ ਦੇਖਦੇ ਨੇ ਇੰਟਰਨੈਸ਼ਨਲ ਮਾਰਕੀਟ ਉਹਦੀ ਪ੍ਰਾਈਸ ਵਧਾ ਜਾਂਦੀ ਨਾ, ਇਹ ਡੰਪਿੰਗ ਕਰਦੇ ਨੇ, ਇਹ ਸਮੁੰਦਰਾਂ 'ਚ ਵੀ ਸੁੱਟ ਦਿੰਦੇ ਨੇ ਕਿ ਨਹੀਂ ਜੀ ਅਸੀਂ ਅਗਰ ਸਪਲਾਈ ਜ਼ਿਆਦਾ ਚਲੇ ਗਈ ਤਾਂ ਪ੍ਰਾਈਸ ਥੱਲੇ ਆ ਜਾਂਦੀ ਹੈ। ਇਹ ਜਿਹੜੀ ਹੈ ਨਾ ਇਸ ਚੈੱਕ ਜਿਹੜੇ ਬੜੇ ਜ਼ਰੂਰੀ ਨੇ, ਔਰ ਕੰਜ਼ਿਊਮਰ ਜਿਹੜਾ ਨਾ ਉਹਨੂੰ ਵੀ ਚਾਹੀਦਾ ਹੈ ਕਿ ਥੋੜ੍ਹਾ ਜਿਹਾ ਉਹ ਵੀ ਆਪਣਾ ਰੋਲ ਪਲੇ ਕਰੇ, ਰਿਸਕ ਕਰੇ। ਤੁਸੀਂ ਇੱਕ ਦਫ਼ਾ ਅਗਰ ਕੋਈ ਚੀਜ਼ ਮਹਿੰਗੀ ਹੁੰਦੀ ਹੈ ਤਾਂ ਤੁਸੀਂ ਕੁਛ ਦਿਨ ਨਾ ਖਰੀਦੋ, ਔਰ ਉਸ ਸਟੋਰ ਤੇ ਦੱਸ ਕੇ ਜਾਓ ਕਿ ਤੁਹਾਡੀ ਚੀਜ਼ ਮਹਿੰਗੀ ਹੈ, ਸਾਡੇ ਮੈਂ ਨਹੀਂ ਖਰੀਦ ਰਿਹਾ, ਮੈਂ ਅਸੀਂ ਨਹੀਂ ਤੁਹਾਡੇ ਕੋਲ ਖਰੀਦਣੀ, ਤੇ ਉਹਨਾਂ ਨੂੰ ਫਿਰ ਸਮਝ ਆ ਜਾਏਗੀ ਕਿ ਜੀ ਕਿਉਂਕਿ ਸਾਡਾ ਜਿਹੜਾ ਸਿਸਟਮ ਬਣ ਗਿਆ ਨਾ ਕਾਰਪੋਰੇਟ ਸਿਸਟਮ, ਇਹ ਹੈਗਾ ਮੁਨਾਫਾਖੋਰੀ, ਕਿ ਔਰ ਉਹਨਾਂ ਨੂੰ ਤੁਹਾਨੂੰ ਪਤਾ ਕਿ ਉਹਨਾਂ ਨੇ ਫਿਰ ਪੈਸੇ ਇੱਧਰ ਉੱਧਰ ਵੀ ਖਰਚ ਕਰਨੇ ਹੁੰਦੇ ਨੇ, ਉਹਨਾਂ ਨੇ ਸਾਡੇ ਕੋਲ ਹੀ ਲੈਣੇ ਹੁੰਦੇ ਨੇ। ਔਰ ਮੈਂ ਇੱਕ ਚੀਜ਼ ਕਹਾਂਗਾ ਕਿ ਜਦੋਂ ਅਸੀਂ ਕਹਿੰਦੇ ਹਾਂ ਇਨਫਲੇਸ਼ਨ ਜਿਹੜਾ ਉਹ 7% ਜਾਂ 7.5% ਤੇ ਇਸ ਦੇ ਉੱਤੇ ਤਾਂ ਪ੍ਰਾਈਸਿਸ ਜਾਣੀਆਂ ਨਹੀਂ ਚਾਹੀਦੀਆਂ। ਹੁਣ ਪ੍ਰਾਈਸਿਸ ਤੇ ਚਲੀਆਂ ਗਈਆਂ ਨੇ ਜਨਾਬ, ਤੁਸੀਂ ਦੇਖੋ ਪਿਛਲੇ ਦਿਨਾਂ 'ਚ ਇੱਕ ਅੰਕੜੇ ਆਏ ਸਨ ਕਿ ਜਿਹੜੀ ਤੁਹਾਡੀ ਵੈਜੀ ਔਰ ਫਰੂਟ ਔਰ ਇਹਨਾਂ ਜਿਹੜੀ ਚੀਜ਼ਾਂ ਪ੍ਰਾਈਸ ਨੇ, CPI ਕੰਜ਼ਿਊਮਰ ਪ੍ਰਾਈਸ ਇੰਡੈਕਸ ਜਿਹੜਾ ਉਹ ਐਵਰੇਜ 12% ਵੱਧ ਗਿਆ ਹਾਂਜੀ, ਔਰ ਤੀਹ ਚੀਜ਼ਾਂ ਦੀ ਜਿਹੜੀ ਪ੍ਰਾਈਸ ਹੈ 20% ਵੀ ਹਾਂਜੀ 30% 8-9 ਡਾਲਰ ਦਾ ਆਟੇ ਦਾ ਬੈਗ $16 ਦਾ, $16 ਦਾ ਤੁਸੀਂ ਦੇਖੋ ਕਿੰਨਾ ਹੋ ਗਿਆ, 100 ਇਹ ਤੇ 100% ਹੋ ਗਿਆ ਨਾ। ਯੈਸ ਕੁਐਸਚਨ ਇਹ ਦੇ ਕਿ ਕਿਉਂ ਹੋਇਆ, ਔਰ ਜਿਹੜੀ ਤੇਲ ਦੀ ਪ੍ਰਾਈਸ ਦੇਖੋ ਕਿ ਜੀ 2 ਦਿਨ ਪਹਿਲੇ ਪ੍ਰਾਈਸ ਜਿਹੜੀ ਸੀ $2 ਤੋਂ ਥੱਲੇ ਸੀ, ਹੁਣ ਕਿਹੜਾ ਇੰਟਰਨੈਸ਼ਨਲ ਮਾਰਕੀਟ ਦੀ ਪ੍ਰਾਈਸ ਵੱਧ ਗਈ ਹੈ, ਜਾਂ ਤੁਹਾਡੀ ਨਵੀਂ ਮਸ਼ੀਨਰੀ ਲਾਣੇ ਸੀ ਜਾਂ ਤੁਸੀਂ ਲੇਬਰ ਵਧਾ ਦਿੱਤੀ। ਠੀਕ ਹੈ ਸੱਟੇਬਾਜ਼ੀ ਮਲਿਕ ਸਾਹਿਬ, ਤੁਹਾਡੀ ਤੁਹਾਡੀ ਪਕੜ ਹੈ ਇਸ ਵਿਸ਼ੇ ਤੇ, ਤੁਹਾਨੂੰ ਮੈਂ ਇੱਕ ਦਿਨ ਸਟੂਡੀਓ ਸੱਦਾਂਗਾ ਜੀ ਛੇਤੀ, ਜ਼ਰੂਰ ਬੁਲਾਉਣਾ ਜੀ ਮਲਿਕ ਸਾਹਿਬ, ਹਾਜ਼ਰ ਹੋਵਾਂਗਾ ਜੀ ਮਲਿਕ ਸਾਹਿਬ, ਥੈਂਕ ਯੂ ਮਲਿਕ ਸਾਹਿਬ, ਥੈਂਕ ਯੂ। ਮਨਦੀਪ ਜੀ ਆਖਰੀ ਕਾਲਰ ਲਾਈਨ ਨੰਬਰ 2। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ, ਦੇਖੋ ਇਨਫਲੇਸ਼ਨ ਨੂੰ ਕੰਟਰੋਲ ਕਰਨ ਨੂੰ ਤਾਂ ਜਿਹੜੀਆਂ ਬੇਸਿਕ ਕਮੋਡਿਟੀਜ਼ ਨੇ ਜੀ, ਤੁਹਾਨੂੰ ਉਹ ਉਹਨਾਂ ਦਾ ਪ੍ਰਾਈਸ ਲੋ ਕਰਨਾ ਪੈਣਾ, ਠੀਕ ਹੈ ਨਾ। ਹੁਣ ਤੁਸੀਂ ਜਿਹੜੀ ਗੈਸ ਆ, ਗੈਸ ਦਾ ਵਧਾਉਣ ਦਾ ਰੀਜ਼ਨ ਤਾਂ ਇਹ ਸੀ ਨਾ ਵੀ ਯੂਕਰੇਨੀਅਨ ਵਾਰ ਲੱਗੀ ਹੋਈ ਹੈ, ਹੁਣ ਵਾਰ ਨਾ ਤਾਂ ਉੱਥੇ ਆਇਲ ਪ੍ਰੋਡਿਊਸ ਹੋ ਰਿਹਾ, ਨਾ ਹੀ ਉਹ ਨੇਸ਼ਨਸ ਉਹ ਸੀਗੀਆਂ ਜਿਹੜੀਆਂ ਇਫੈਕਟ ਹੋ ਰਹੀਆਂ ਸੀ, ਤੇ ਨਾ ਉਹ ਮੁੱਕਣੀ ਆ, ਤੇ ਨਾ ਉਹ ਮੁੱਕਣੀ ਆ, ਤੇ ਨਾ ਹੀ ਉਹ ਮੁੱਕ ਰਹੀ ਆ। ਅੱਛਾ ਕੋਈ ਪੁੱਛਣ ਵਾਲਾ, ਮੈਨੂੰ ਲੋਕਾਂ ਦੀ ਸਮਝ ਇਹ ਨਹੀਂ ਆਉਂਦੀ ਹੈਗੀ, ਮੈਂ ਵੀ ਉਹਨਾਂ ਦੇ ਵਿੱਚ ਹੀ ਹਾਂ, ਆਵਾਮ ਨਾਲ ਮੈਂ ਆ ਤੁਸੀਂ ਆ, ਪਰ ਕੋਈ ਕੋਈ ਬੋਲ ਨਹੀਂ ਰਿਹਾ ਜੀ, ਕੋਈ ਆਪਣੇ ਮੈਂਬਰ ਪਾਰਲੀਮੈਂਟ ਨੂੰ MLA ਨੂੰ ਇੰਟਰਸਟ ਰੇਟ ਵਧਾ ਤੇ, ਲੋਕ ਕਹਿੰਦੇ ਚੱਲ ਕੋਈ ਨੀ ਬਾਕੀਆਂ ਦੇ ਨਾਲ ਹੀ ਆ, ਪਰ ਕੋਈ ਬੋਲਦਾ ਨੀ ਹੈਗਾ ਜੀ, ਕੋਈ MP MLA ਨੂੰ ਕੋਈ ਚਿੱਠੀ ਨੀ ਪਾਉਂਦਾ, ਕੋਈ ਕੁਐਸਚਨ ਨੀ ਕਰਦਾ ਉਹਨਾਂ ਨੂੰ। ਇਨਫਲੇਸ਼ਨ ਦਾ ਜਿਹੜਾ ਕੰਡਾ ਜੀ ਉਹ ਹੈਗਾ 3%, ਠੀਕ ਹੈ ਨਾ। ਜਦੋਂ 3% ਤੋਂ 0.5 ਵੀ ਵੱਧਦੀ ਆ ਤਾਂ ਜਿਹੜਾ ਆਪਦਾ ਬੈਂਕ ਆਫ ਕੈਨੇਡਾ ਜਿਹੜਾ ਗਵਰਨਰ ਆ ਉਹ ਜਾ ਕੇ ਗਵਰਨਰ ਜਨਰਲ ਨੂੰ ਜਾਂ ਪ੍ਰਾਈਮ ਮਿਨਿਸਟਰ ਨੂੰ ਦੱਸਦਾ ਵੀ ਇਨਫਲੇਸ਼ਨ ਦਾ ਰੇਟ 3% ਤੇ ਹੋ ਗਿਆ, ਵੀ ਤੁਸੀਂ ਦੱਸੋ ਕੀ ਕਰਨਾ, ਸੰਭਲੋ। ਹਾਂਜੀ, ਉਹ ਜਦੋਂ ਸੰਭਲਣ ਦਾ ਟਾਈਮ ਸੀ ਉਦੋਂ ਤਾਂ ਇਹ ਪੈਸੇ ਵੰਡ ਰਹੇ ਸੀ, 2-2 ਹਜ਼ਾਰ ਅੱਖਾਂ ਬੰਦ ਕਰਕੇ ਕੋਵਿਡ ਵੇਲੇ 40-40 ਹਜ਼ਾਰ ਸਮਾਲ ਬਿਜ਼ਨੈਸ ਨੂੰ, ਠੀਕ ਹੈ ਨਾ ਜੀ। ਉਦੋਂ ਤਾਂ ਇਹਨਾਂ ਨੇ ਗੱਲ ਹੀ ਨਹੀਂ ਗੋਲੀ ਹੈਗੀ, ਉਦੋਂ ਤਾਂ ਕਹਿੰਦੇ ਵੀ ਪੈਸੇ ਦਈ ਜਾਓ, ਆ ਹੁਣ ਜਦੋਂ ਹੱਥ ਉਹ ਕਹਿੰਦੇ ਨਿਕਲ ਗਈ, ਹੁਣ ਉਹ ਹੱਥ ਚੋਂ ਸਾਰੀ ਗੱਲ ਹੁਣ ਇਹ ਕਹਿੰਦੇ ਨੇ ਜੀ ਪੈਸੇ ਵਧਾ ਦਿਓ। ਅੱਛਾ ਤੁਸੀਂ ਵੀ ਪੜ੍ਹੇ ਲਿਖੇ ਹੋ ਜੀ, ਤੁਸੀਂ ਵੀ ਇੰਜੀਨੀਅਰ ਹੋ, ਮੈਂ ਤਾਂ ਬਾਹਲਾ ਪੜ੍ਹਿਆ ਲਿਖਿਆ ਹੈ ਨੀਗਾ, ਪਰ ਇਨਫਲੇਸ਼ਨ ਨੂੰ ਕੰਟਰੋਲ ਕਰਨ ਨੂੰ ਤੁਹਾਨੂੰ ਜਿਹੜੀਆਂ ਬੇਸਿਕ ਕਮੋਡਿਟੀਜ਼ ਨੇ ਉਹ ਤੁਹਾਨੂੰ ਕੰਟਰੋਲ ਕਰਨੀਆਂ ਪੈਣੀਆਂ, ਤੁਹਾਡੀ ਪ੍ਰੋਡਿਊਸ ਹੋ ਗਈ, ਤੁਹਾਡੀ ਗੈਸ ਹੋ ਗਈ, ਉਹ ਤੁਸੀਂ ਇੰਟਰਸਟ ਰੇਟ ਵਧਾ ਰਹੇ ਹੋ, ਜਿਹਦੇ ਜਿਹਨੇ ਹੁਣ ਮੋਰਗੇਜ ਦੇਣੀ ਹੈ ਉਹਨੇ ਆਪਣਾ ਕਿੱਥੋਂ ਪੂਰਾ ਕਰਨਾ, ਉਹਨੇ ਕਿਰਾਏਦਾਰ ਫਸ ਗਿਆ। ਹਾਂਜੀ, ਉਹਨੇ ਕਿਰਾਏਦਾਰ ਦਾ ਕਿਰਾਇਆ ਵਧਾ ਦੇਣਾ। ਹੁਣ ਜਿਹੜਾ ਬੇਚਾਰਾ ਹਸਬੈਂਡ ਵਾਈਫ ਜਿਹੜੇ ਮਿਨੀਮਮ ਜੋਬ ਤੇ ਕੰਮ ਕਰਦੇ ਨੇ, ਤੁਸੀਂ ਮੈਨੂੰ ਦੱਸੋ $1800 ਬੇਸਮੈਂਟ ਦਾ ਰੈਂਟ ਕਿੱਥੋਂ ਦੇਊਗਾ ਬੇਚਾਰਾ ਕੋਈ। 70,000 ਕਮਾਉਣ ਵਾਲਾ ਅੱਜ ਬੇਸਮੈਂਟ ਨੂੰ ਅਫੋਰਡ ਨਹੀਂ ਕਰ ਸਕਦਾ, ਦੋ ਜਣੇ 70,000 ਮਸਾ ਕਮਾਉਂਦੇ ਨੇ। ਮੈਂ ਉਹੀ ਕਹਿਣਾ ਨਾ ਜੀ, ਪਰ ਪ੍ਰੋਬਲਮ ਤਾਂ ਇਹ ਹੈ ਨਾ ਜੀ, ਆਪਣੇ ਜੋ ਆਪਣੇ ਲੋਕ ਕੀ ਜਾਂ ਹੋਰ ਵੀ ਕੋਈ ਹੈ, ਕੋਈ ਬੋਲ ਕਾਹਤੋਂ ਨਹੀਂ ਰਹੇ, ਲੋਕ ਬੋਲਦੇ ਹੀ ਨਹੀਂ ਹੈਗੇ।
ਸਿਰਫ ਆਪਾਂ ਆਪਾਂ ਰੇਡੀਓ ਤੇ ਡਿਸਕਸ ਕਰਦੇ ਹਾਂ, ਚਲੋ ਰੇਡੀਓ ਇੱਕ ਇਹੋ ਜਿਹਾ ਪਲੇਟਫਾਰਮ ਆ ਜਿੱਥੇ ਬਹੁਤ ਜ਼ਿਆਦਾ ਇਨਫੋਰਮੇਸ਼ਨ ਮਿਲਦੀ ਆ, ਜਾਂ ਆਪਾਂ ਆਪਣੀ ਫਰਸਟ੍ਰੇਸ਼ਨ ਆ ਕੇ ਰੇਡੀਓ ਤੇ ਕੱਢ ਸਕਦੇ ਹਾਂ। ਪਰ ਬੇਸਿਕਲੀ ਲਾਅ ਮੇਕਰਸ ਕੋਲ ਸੁਨੇਹਾ ਜਾਣਾ ਚਾਹੀਦਾ, ਬਿਲਕੁਲ ਠੀਕ ਹੈ। ਹਾਂਜੀ, ਪਰ ਉਹ ਜਾ ਨਹੀਂ ਰਿਹਾ ਜੀ, ਉਹ ਹੁਣ ਆਪਾਂ ਕਈ ਵਾਰੀ ਮਿਲਦੇ ਹਾਂ, ਆਪਾਂ ਕਈ ਵਾਰੀ ਗੱਲ ਵੀ ਕੀਤੀ ਹੈ ਯਾਰ ਵੀ ਇਹ ਕਿੱਧਰ ਨੂੰ ਗੱਲ ਚੱਲੀ ਆ। ਹੁਣ ਆਹ ਤੁਸੀਂ ਦੇਖੋ ਜਿਹੜੇ ਆਫਿਸ 'ਚ ਬੈਠੇ ਨੇ ਮੈਂਬਰ ਪਾਰਲੀਮੈਂਟ ਨੇ, ਕਿਹੜਾ ਮੈਂਬਰ ਜਿੱਦਣ ਦਾ ਇੰਟਰਸਟ ਰੇਟ ਵਧਿਆ ਜਾਂ ਜਿੱਦਣ ਦੇ ਕਿਹੜਾ ਮੈਂਬਰ ਪਾਰਲੀਮੈਂਟ ਜਾਂ ਕਿਹੜਾ ਪ੍ਰੋਵਿੰਸ ਦਾ MLA ਜਾ ਕੇ ਉੱਥੇ ਬੋਲਿਆ ਵੀ ਲੋਕਾਂ ਦਾ ਕੰਜ਼ੂਮਰ ਨਿਕਲ ਰਿਹਾ ਯਾਰ, ਤੁਸੀਂ ਬੇਸਿਕ ਕਮੋਡਿਟੀਜ਼ ਤਾਂ ਘਟਾਰੋ। ਫਿਰ ਸਰਕਾਰ ਕਹਿੰਦੀ ਇਨਫਲੇਸ਼ਨ ਕੰਟਰੋਲ ਕਰਨੀ ਆ, ਯਾਰ ਤੁਸੀਂ ਫੈਡਰਲ ਟੈਕਸ ਤਾਂ ਘਟਾ ਨਹੀਂ ਰਹੇ ਗੈਸ ਤੇ, ਜੇ ਤੁਸੀਂ ਇੰਨਾ ਹੀ ਤੁਹਾਨੂੰ ਉਹ ਹੈ ਤੁਸੀਂ ਡਾਲਰ ਲੈ ਰਹੇ ਹੋ ਪਰ ਗੈਲਨ ਗੈਲਨ ਪਿੱਛੇ ਜਾਂ ਪਰ ਲੀਟਰ ਪਿੱਛੇ, ਤੁਸੀਂ ਉਹਦੇ ਆਪਣੇ 50 ਪੈਸੇ ਕਰ ਦਿਓ, ਉਹ ਤੁਸੀਂ ਘਟਾਉਣੇ ਨਹੀਂ ਹੈਗੇ। ਉਹ ਤੁਸੀਂ ਕਹਿੰਦੇ ਹੋ ਵੀ ਅਸੀਂ ਇਨਫਲੇਸ਼ਨ ਕੰਟਰੋਲ ਕਰਨੀ ਹੈ ਇੰਟਰਸਟ ਰੇਟ ਵਧਾ ਕੇ, ਹੁਣ ਤੁਸੀਂ ਮੈਨੂੰ ਦੱਸੋ ਇੰਟਰਸਟ ਰੇਟ ਵਧਾਤਾ, ਅਲਟੀਮੇਟਲੀ ਜਿਹੜਾ ਇੰਟਰਸਟ ਰੇਟ ਵਧਾਇਆ ਉਹਨੂੰ ਫਾਇਦਾ ਕਿਹਨੂੰ ਹੋ ਰਿਹਾ? ਸਰਕਾਰ ਦੀ ਜੇਬ ਤਾਂ ਕੁਛ ਨਹੀਂ ਜਾ ਰਿਹਾ, ਬੈਂਕ ਬਣਾ ਰਹੇ ਨੇ ਪੈਸੇ, ਠੀਕ ਆ ਜੀ। ਹੋਰ ਕੋਈ ਇਹਦੇ ਚ ਸਾਰੇ ਚੋਂ ਜਿੰਨੀ ਵੀ ਇਹ ਲਾਬੀ ਹੈਗੀ ਹੈ ਇਹਦੇ ਚੋਂ ਪੈਸੇ ਬਣਾਉਣ ਵਾਲੀ ਜਿਹੜੀ ਇੱਕ ਐਂਟੀਟੀ ਹੈਗੀ ਆ ਉਹ ਹੈਗੀ ਹੈ ਬੈਂਕ, ਬਿਲੀਅਨ ਡਾਲਰ ਇੱਕ ਕੁਆਟਰ ਦਾ ਕਈ ਬੈਂਕਾਂ ਨੇ ਬਣਾਇਆ। ਤੁਸੀਂ ਕੋਵਿਡ ਚ ਦੇਖੋ ਜਿੰਨੇ ਇਹ ਕਹਿੰਦੇ ਨੇ ਨਾ ਕੋਵਿਡ ਚ ਅਸੀਂ ਇੰਟਰਸਟ ਫ੍ਰੀ ਕਰਤਾ ਜੀ, ਇਹ ਕਰਤਾ, ਸਗੋਂ ਜਿਨ੍ਹਾਂ ਨੇ ਇੰਟਰਸਟ ਆਪਣਾ ਉਹ ਡਿਫਰ ਕਰਾਇਆ ਸੀ ਉਹਨਾਂ ਨੂੰ ਵੱਧ ਮਾਰ ਪੈ ਰਹੀ ਆ ਹੁਣ, ਬਿਲਕੁਲ ਠੀਕ ਹੈ। ਕੋਈ ਬੈਂਕ ਵਾਲੇ, ਅੱਛਾ ਸਰਕਾਰ ਬੈਂਕ ਨੂੰ ਨਹੀਂ ਪੁੱਛਦੀ ਹੈਗੀ, ਆ ਜਿੰਨੇ ਸੈਨੇਟਰ ਬੈਠੇ ਆ ਸੈਨੇਟਰਾਂ ਦੀ ਜ਼ਿੰਮੇਵਾਰੀ ਸੀਗੀ ਵੀ ਟੂ ਕੀਪ ਐਨ ਆਈ ਔਨ ਆਲ ਦੀ ਬੈਂਕ, ਉਹ ਨਹੀਂ ਬੋਲਦੇ ਹੈਗੇ, ਫਿਰ ਕਿੱਧਰ ਨੂੰ ਦੇਸ਼ ਜਾ ਰਿਹਾ ਜੀ ਸਿੱਧੂ ਸਾਹਿਬ ਜਾ ਰਿਹਾ, ਦੇਸ਼ ਜਾ ਰਿਹਾ ਜੀ ਨਿਘਾਰ ਕੰਨੀ ਨੂੰ, ਦੇਸ਼ ਜਾ ਰਿਹਾ ਵੀ ਆਪਾਂ ਸਿਰਫ ਇੱਥੇ ਜਿਹੜਾ ਵਿਚਾਰਾ 8 ਘੰਟੇ ਲਾਉਂਦਾ ਉਹ 12 ਲਾ ਰਿਹਾ, ਜਿਹੜਾ 12 ਲਾਉਂਦਾ ਸੀ ਉਹ 14 ਲਾ ਰਿਹਾ, 5 ਦਿਨ ਵਾਲਾ 7 ਦਿਨ ਕਰ ਰਿਹਾ। ਹਾਂਜੀ, ਜਿਹੜੀ ਅਲਟੀਮੇਟ ਹੋਈ ਹੈ ਜਿਹੜੀ ਉਹ ਲਾਈਫ ਲੋਕਾਂ ਦੀ ਜਿਹੜੀ ਲਾਈਫ ਆ ਉਹ ਖਰਾਬ ਹੋ ਰਹੀ ਹੈ ਜੀ ਹੁਣ, ਇਹ ਤਾਂ ਕਹਿੰਦੇ ਨੇ ਇਟਸ ਆਲ ਅਬਾਊਟ ਫੈਮਿਲੀਜ਼, ਇਟਸ ਨਾਟ ਆਲ ਅਬਾਊਟ ਫੈਮਿਲੀਜ਼, ਇਟਸ ਆਲ ਅਬਾਊਟ ਮਨੀ। ਥੈਂਕ ਯੂ ਬਾਈ ਜੀ। ਮੈਨੂੰ ਤਾਂ ਨਹੀਂ ਲੱਗਦਾ ਜੀ ਜਿਹੜਾ ਆਉਣ ਵਾਲਾ ਟਾਈਮ ਆ ਬੜਾ ਵਧੀਆ ਲੱਗ ਰਿਹਾ ਮੈਨੂੰ, ਬਾਕੀ ਹੁਣ ਪਤਾ ਨਹੀਂ ਕਿ ਉੱਤੋਂ ਹੀ ਕਿਰਪਾ ਹੋ ਜਾਵੇ ਤਾਂ ਹੋ ਜਾਵੇ ਜੀ। ਥੈਂਕ ਯੂ ਸਿੱਧੂ ਸਾਹਿਬ, ਥੈਂਕ ਯੂ। ਬੜੇ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਹੈ ਕਿ ਸਰਾਰ ਜੋਗਿੰਦਰ ਸਿੰਘ ਸੰਧਰ, ਪਿਛਲਾ ਪਿੰਡ ਕੋਟਲੀ ਥਾਨ ਸਿੰਘ, ਜ਼ਿਲ੍ਹਾ ਜਲੰਧਰ, 17 ਸਤੰਬਰ ਨੂੰ ਗੁਰੂ ਚਰਨਾਂ ਜਾਪ ਰਾਜੇ ਨੇ ਐਬਸਫੋਰਡ 'ਚ ਰਹਿੰਦੇ ਸੀ ਲੰਮੇ ਸਮੇਂ ਤੋਂ, ਅਤੇ ਸੰਸਕਾਰ 25 ਸਤੰਬਰ ਨੂੰ ਰਿਵਰ ਸਾਈਡ ਫਿਊਨਰਲ ਹੋਮ ਐਬਸਫੋਰਡ ਦੇ ਵਿੱਚ ਹੀ ਹੈ, ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਲਈ ਸਰਾਰ ਰਵਿੰਦਰ ਸਿੰਘ ਸੰਧਰ, 7782440737 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਸਰਾਰ ਜੋਗਿੰਦਰ ਸਿੰਘ ਸੰਧਰ ਕੋਟਲੀ ਥਾਨ ਸਿੰਘ ਸਵਰਗਵਾਸ ਹੋ ਗਏ ਨੇ, ਸੰਸਕਾਰ 25 ਨੂੰ ਹੈ ਜੀ ਐਤਵਾਰ ਨੂੰ ਐਬਸਫੋਰਡ 'ਚ, ਅਤੇ ਸਮਾਂ ਪਰਿਵਾਰ ਨੇ ਨਹੀਂ ਲਿਖਿਆ, ਅਤੇ ਖਾਲਸਾ ਦੀਵਾਨ ਸੁਸਾਇਟੀ ਦੇ ਵਿੱਚ ਅੰਤਿਮ ਅਰਦਾਸ ਹੈ, ਅਤੇ 7782440737 'ਤੇ ਤੁਸੀਂ ਪਤਾ ਕੋਈ ਦੁੱਖ ਦਾ ਇਜ਼ਹਾਰ ਪਰਿਵਾਰ ਨਾਲ ਕਰ ਸਕਦੇ ਹੋ। ਇੱਕ ਮੈਂ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਤੁਹਾਡੇ ਨਾਲ ਮੈਂ ਜਾਣਕਾਰੀ ਦੇਣੀ ਆ, ਪਲੀਜ਼ ਕਾਲ ਇੰਨਾ ਕਰਿਓ, ਰਾਜਨੀਤੀ ਤੁਹਾਡੀ ਪਕੜ ਬਹੁਤ ਆ, ਫਿਰ ਤੁਸੀਂ ਜਦੇ ਹੀ ਇਹਦੇ 'ਤੇ ਆ ਜਾਣਾ। ਇੱਕ ਜਿਹੜਾ ਗਰੁੱਪ ਹੈ ਨਾ ਕੀਪ ਦਾ RCMP ਸਰੀ 'ਚ, ਉਹ ਗਰੁੱਪ ਬੜਾ ਪਾਵਰਫੁੱਲ ਹੈ। ਬਰਿੰਡਾ ਲੋਕ ਹੁਣੀ ਸ਼ਰਿਆਮ ਕਹਿ ਰਹੇ ਨੇ ਵੀ ਮੈਂ RCMP ਰੱਖਣੀ ਹੈ, ਅਤੇ ਸਰੀ ਪੁਲਿਸ ਸਰਵਿਸ ਨਹੀਂ, ਉਹਦੇ ਅਫੀਸਰ ਵਾਪਸ ਚਲੇ ਜਾਣਗੇ ਜਿੱਥੋਂ ਆਏ ਨੇ, ਜਾਂ RCMP ਚਲੇ ਜਾਣਗੇ। ਸਰੀ ਫਾਰਵਰਡ ਦੀ ਟੀਮ ਦੇ ਮੈਨੇਜਰ ਸਟੀਫਨ ਕਾਰਟਰ ਵੱਲੋਂ ਇੱਕ ਈਮੇਲ ਆਈ ਹੈ ਜਿਹਦੇ ਵਿੱਚ ਉਸਨੇ ਲਿਖਿਆ ਕਿ ਇਲੈਕਸ਼ਨ ਲਾਅ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹ ਕਲੀਅਰ ਨੇ ਕਿ ਥਰਡ ਪਾਰਟੀ ਐਡਵਰਟਾਈਜ਼ ਨਹੀਂ ਕਰ ਸਕਦੀ ਕਿਸੇ ਵੀ ਇਲੈਕਸ਼ਨ ਦੇ ਵਿੱਚ, ਕਿਸੇ ਵੀ ਬੰਦੇ ਦੀ ਥਰਡ ਪਾਰਟੀ। ਉਹ ਕਹਿੰਦੇ ਵੀ ਇਹ ਸਿੰਪਲੀ ਅਨਅਕਸੈਪਟੇਬਲ ਹੈ। ਜਿਹੜੇ ਕੈਂਪੇਨ ਮੈਨੇਜਰ ਨੇ ਸਰੀ ਫਾਰਵਰਡ ਦੇ, ਵੀ ਲੋਕਲ ਇਲੈਕਸ਼ਨ ਕੈਂਪੇਨ ਦਾ ਜਿਹੜਾ ਫਾਈਨੈਂਸ ਐਕਟ ਆ ਉਹ ਕਲੀਅਰ ਹੈ ਕਿ ਥਰਡ ਪਾਰਟੀ ਬਿਲਕੁਲ ਦਖਲਅੰਦਾਜ਼ੀ ਨਹੀਂ ਕਰ ਸਕਦੀ, ਅਤੇ ਇਸ ਦੇ ਵਿੱਚ ਥਰਡ ਪਾਰਟੀ ਹੈ ਜਿਹੜੀ ਕੀਪ ਦਾ RCMP, ਉਹ ਜਿਹੜੀ ਬਰਿੰਡਾ ਲੋਕ ਦੀ ਟੀਮ ਦੀ ਮਦਦ ਕਰ ਰਹੀ ਹੈ, ਅਤੇ ਸਰੀ ਕਨੈਕਟ ਦੀ। ਸੋ ਉਸ ਉਹਨਾਂ ਨੇ ਇਹ ਇਲੈਕਸ਼ਨ ਵਾਲਿਆਂ ਨੂੰ ਵੀ ਕਿਹਾ, ਉਹਨਾਂ ਦੀ ਈਮੇਲ 'ਚ ਲਿਖਿਆ ਵੀ ਇਹ ਕੈਂਪੇਨ ਦੇ ਵਿੱਚ ਜਿੱਥੇ ਕਰੰਟ ਮੇਅਰ ਹੈ ਜਿਹੜਾ ਉਹ ਫੇਸ ਕਰ ਰਿਹਾ ਸਿਗਨੀਫਿਕੈਂਟ ਕ੍ਰਿਮੀਨਲ ਚਾਰਜਸ, ਦੂਜਾ ਕੈਂਡੀਡੇਟ ਆ ਜਿਹੜਾ
ਕ੍ਰਿਮੀਨਲੀ ਕਨਵਿਕਟ ਹੋਇਆ ਹੋਇਆ ਅਤੇ ਥਰਡ ਕੈਂਡੀਡੇਟ ਆ ਜਿਹੜਾ ਉਹ ਸ਼ਰਿਆਮ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ ਬਈ ਕੀਪ ਦਾ ਸਰ ਆਰ ਸੀ ਐੱਮ ਪੀ ਗਰੁੱਪ ਤੋਂ ਸਰੀ ਕਨੈਕਟ ਆ ਜਿਹੜੀ ਉਹ ਮਦਦ ਲੈ ਰਹੀ ਹੈ ਐਡਵਰਟਾਈਜ਼ਿੰਗ ਲਈ। ਸੋ ਇਹ ਸਰੀ ਲਈ ਇਹ ਕਿੱਧਰ ਨੂੰ ਸੁਨੇਹਾ ਜਾ ਰਿਹਾ, ਇਹ ਉਹਨਾਂ ਦੀ ਮੀਡੀਆ ਰਿਲੀਜ਼ ਆਈ ਸੀ। ਇੱਕ ਜਿਹੜੀ ਨਾ ਭਾਈਚਾਰੇ ਦੇ ਵਿੱਚ ਮੁੜ ਮੁੜ ਕੇ ਤੁਹਾਡਾ ਸਵਾਲ ਆਉਂਦਾ, ਮੈਂ ਉਹਦੇ 'ਤੇ ਇੱਕ ਦਿਨ ਅੱਗੇ ਵੀ ਤੁਹਾਨੂੰ ਦੱਸਿਆ ਸੀ, ਅੱਜ ਮੈਂ ਫੇਰ ਦੱਸ ਦਿਆਂ। ਵੋਟ ਤੁਸੀਂ ਜਿਹਨੂੰ ਮਰਜ਼ੀ ਪਾਉਣੀ ਹੈ, ਤੁਹਾਡੀ ਇਹ ਤੁਹਾਡੀ ਕਾਲ ਹੈ। ਰੇਡੀਓ ਨੇ ਐਡਵਰਟਾਈਜ਼ਮੈਂਟ ਕਰਨੀ ਹੈ, ਪੇਡ ਐਡਵਰਟਾਈਜ਼ਮੈਂਟ ਆ, ਵਰਬਲ ਚੱਲ ਰਹੀ ਜਿਹੜੀਆਂ ਰਿਕਾਰਡਡ ਐਡ ਤੁਸੀਂ ਸੁਣ ਰਹੇ ਹੋ। ਪਰ ਇੱਕ ਜਿਹੜੀ ਚੀਜ਼ ਨਾ ਮੁੜ ਮੁੜ ਕੇ ਭਾਈਚਾਰੇ 'ਚ ਆ ਰਹੀ ਹੈ ਕਿ ਕੈਂਡੀਡੇਟ ਜਿਨ੍ਹਾਂ ਕੋਲ ਪਹਿਲਾਂ ਅਹੁਦੇ ਨੇ, ਸੁਖ ਧਾਲੀਵਾਲ ਕੋਲ ਐੱਮ ਪੀ ਦਾ ਅਹੁਦਾ, ਜਿਨੀ ਸਿਮਸ ਕੋਲ ਐੱਮ ਐੱਲ ਏ ਦਾ ਅਹੁਦਾ, ਬਈ ਇਹ ਰਿਜ਼ਾਈਨ ਕਰਕੇ ਜਿਹੜੇ ਨੇ ਉਹ ਚੋਣ ਲੜਨ। ਇੱਕ ਦਿਨ ਮੈਂ ਅੱਗੇ ਵੀ ਕਿਹਾ ਸੀ, ਅੱਜ ਮੈਂ ਫੇਰ ਕਹਿਣਾ, ਇੱਥੇ ਸੰਵਿਧਾਨਕ ਹੱਕ ਇਹ ਮਿਲਦੇ ਨੇ, ਇਹਦੇ 'ਚ ਤੁਹਾਨੂੰ ਰਿਜ਼ਾਈਨ ਕਰਨ ਦੀ ਲੋੜ ਨਹੀਂ। ਜਾਂ ਦੂਜੀਆਂ ਕਮਿਊਨਿਟੀਆਂ ਦੇ ਵਿੱਚ ਇਹ ਹੁੰਦਾ, ਕੋਈ ਵੀ ਕਮਿਊਨਿਟੀ ਨਹੀਂ ਬੋਲਦੀ, ਅਸੀਂ ਸਿਰਫ ਇਸ ਨੂੰ ਨਿੱਜੀ ਤੌਰ 'ਤੇ ਲੈ ਕੇ ਗੱਲ ਕਰਦੇ ਹਾਂ। ਪਲੀਜ਼ ਇਹਦੇ 'ਤੇ ਕਾਲ ਇੰਨਾ ਕਰਿਓ, ਮੈਂ ਇਸ ਵਿਸ਼ੇ 'ਤੇ ਨਹੀਂ ਆਉਣਾ ਚਾਹੁੰਦਾ। ਪਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਕਿ ਨਨੈਮੋ ਦਾ ਮੇਅਰ ਆ, ਹੁਣ ਦੁਬਾਰਾ ਫਿਰ ਚੋਣ ਲੜ ਰਿਹਾ, ਉਹਦਾ ਨਵਾਂ ਲਿਓਨਾਰਡ ਕਰੋਕ। ਲਿਓਨਾਰਡ ਕਰੋਕ 1991 ਦੇ ਵਿੱਚ ਐੱਮ ਐੱਲ ਏ ਬਣਿਆ ਸੀ, 1991 ਦੇ ਵਿੱਚ, ਅਤੇ ਲਗਾਤਾਰ ਐੱਮ ਐੱਲ ਏ ਬਣਿਆ ਆ ਰਿਹਾ ਸੀ ਉਹ ਪਾਰਕਸਵਿਲ ਅਤੇ ਨਨੈਮੋ ਦੇ ਏਰੀਏ 'ਚੋਂ। 14 ਦੀ ਇਲੈਕਸ਼ਨ ਉਹਨੇ ਲੜੀ, ਪਹਿਲਾਂ ਮੇਅਰ ਬਣਿਆ, ਫਿਰ ਐੱਮ ਐੱਲ ਏ ਤੋਂ ਉਹਨੇ ਰਿਜ਼ਾਈਨ ਕੀਤਾ। ਕੋਈ ਗੱਲ ਨਹੀਂ ਹੋਈ, ਨਾ ਕਿਸੇ ਕਮਿਊਨਿਟੀ 'ਚ ਹੋਈ, ਨਾ ਅਸੀਂ ਕੀਤੀ, ਨਨੈਮੋ ਸਾਡੀ ਕਮਿਊਨਿਟੀ ਰਹਿੰਦੀ ਹੈ, ਨਾ ਉਹਨਾਂ ਨੇ ਕੀਤੀ। ਮੈਂ ਫਿਰ ਇਸ ਨੂੰ ਦੁਬਾਰਾ ਕਹਾਂ ਕਿ ਮਰਜ਼ੀ ਜਿਹਨੂੰ ਮਰਜ਼ੀ ਵੋਟਾਂ ਪਾਇਓ, ਤੁਹਾਡਾ ਆਪਣਾ ਮਤਲਬ ਹੈ, ਪਰ ਮੈਨੂੰ ਜਾਣਕਾਰੀ ਦੇਣੀ ਮੈਂ ਤੁਹਾਨੂੰ ਚਾਹੁੰਦਾ ਕਿ ਕਦੇ ਕਦੇ ਇਉਂ ਨਾ ਕੋਈ ਸਮਾਂ ਆ ਜਾਵੇ ਅੱਜ ਤੋਂ 10 ਸਾਲਾਂ ਨੂੰ, ਵੀ ਐੱਮ ਐੱਲ ਏ ਐੱਮ ਪੀ ਜਾਂ ਸਿਟੀ ਕੌਂਸਲਰ ਵੇਖਣ ਨੂੰ ਤੁਸੀਂ ਕਹੋ ਵੀ ਯਾਰ ਆਹ ਅਸੀਂ ਕੀ ਕਰ ਬੈਠੇ, ਸਾਡਾ ਬੰਦਾ ਹੀ ਕੋਈ ਨਹੀਂ ਹੈ ਉੱਥੇ। ਸੋ ਇਹ ਵੀ ਮੈਂ ਫਿਰ ਕਲੀਅਰ ਕਰਾਂ ਵੀ ਆਪਣਾ ਤਾਂ ਪਰਾਇਆ ਇਸ ਤਰ੍ਹਾਂ ਦਾ ਕੁਛ ਨਹੀਂ ਹੈ, ਤੁਹਾਡੀ ਕਮਿਊਨਿਟੀ ਤੋਂ ਬਿਨਾਂ ਦੂਜੀ ਕਮਿਊਨਿਟੀ ਦਾ ਬੰਦਾ ਵੀ ਵਧੀਆ ਲਾਅ ਮੇਕਰ ਹੋ ਸਕਦਾ, ਇਹ ਨਹੀਂ ਗੱਲ। ਪਰ ਫਿਰ ਵੀ ਜੇ ਤੁਹਾਡੀ ਰੀਪ੍ਰਜੈਂਟੇਸ਼ਨ ਹੈ ਨਹੀਂ, ਫਿਰ ਡਾਇਵਰਸਿਟੀ ਅਤੇ ਜੇ ਅਤੇ ਬੋ ਇਹ ਗੱਲਾਂ ਕਿਸੇ ਪਾਸੇ ਨਹੀਂ ਲੜਦੀਆਂ। ਹੁਣ ਲਿਓਨਾਰਡ ਕਰੋਕ ਆ ਜਿਹੜਾ, ਉਹ ਲਗਾਤਾਰ ਇਲੈਕਸ਼ਨ ਲੜ ਰਿਹਾ ਸੀ, ਨਨੈਮੋ ਦਾ ਐੱਮ ਐੱਲ ਏ ਬਣ ਮੇਅਰ ਬਣ ਗਿਆ ਤਾਂ ਐੱਮ ਐੱਲ ਏ ਦੀ ਉਹਨੇ ਨੌਕਰੀ ਛੱਡ ਦਿੱਤੀ। 1991 'ਚ ਪਹਿਲੀ ਵਾਰ ਪਾਰਕਸਵਿਲ ਕੋਲੀਕਮ ਦੇ ਵਿੱਚੋਂ ਉਹ ਐੱਮ ਐੱਲ ਏ ਬਣਿਆ, ਅਤੇ 4 ਟਰਮ ਨਨੈਮੋ 'ਚ ਬਣਿਆ, 5 ਵਾਰ ਦਾ ਐੱਮ ਐੱਲ ਏ, ਬਸ ਉਹਦਾ ਡਿਸੀਜ਼ਨ ਸੀ। ਅੱਛਾ, ਦੂਸਰੀ ਵਾਰ ਆ ਜਾਓ, ਬਰੂਸ ਬੈਨਮੈਨ ਐਬਸਫੋਰਡ ਦੇ ਵਿੱਚ ਮੇਅਰ ਰਿਹਾ 11-14 'ਚ, ਦੁਬਾਰਾ ਫਿਰ ਉਹ 14 ਦੇ ਵਿੱਚ ਕੌਂਸਲਰ ਬਣ ਗਿਆ, 18 ਦੇ ਵਿੱਚ ਐੱਮ ਐੱਲ ਏ ਬਣ ਗਿਆ। ਐੱਮ ਐੱਲ ਏ ਬਣਨ ਤੋਂ ਕਈ ਮਹੀਨੇ ਬਾਅਦ ਉਸਨੇ ਕੌਂਸਲਰ ਦੀ ਜਿਹੜੀ ਹੈ ਉਹ ਕੌਂਸਲਰ ਤੋਂ ਉਹਨੇ ਫਿਰ ਰਿਜ਼ਾਈਨ ਕੀਤਾ। ਫਿਰ ਉਹ ਇਲੈਕਸ਼ਨਾਂ ਕਾਲ ਹੋਈਆਂ ਜਿਹਦੇ ਵਿੱਚ ਦੇਵ ਸਿੱਧੂ ਬਣਿਆ, ਸਾਨੂੰ ਉਹਦੇ 'ਤੇ ਕੋਈ ਇਸ਼ੂ ਨਹੀਂ ਇਹੋ ਜਿਹਾ, ਉਹਨੂੰ ਅਸੀਂ ਕਿਸੇ ਨੇ ਨਹੀਂ ਕਿਹਾ ਹੋਣਾ ਕਮਿਊਨਿਟੀ ਦੇ ਵਿੱਚ, ਜਦ ਉਹਨੂੰ ਐੱਮ ਐੱਲ ਏ ਦੀਆਂ ਵੋਟਾਂ ਪਾਈਆਂ ਕਮਿਊਨਿਟੀ ਨੇ ਪਾਈਆਂ ਨੇ, ਕੌਂਸਲਰ ਰਹਿੰਦੇ ਪਾਈਆਂ ਨੇ, ਕਿਸੇ ਨੇ ਕਿਹਾ ਵੀ ਤੂੰ ਆਹ ਕੌਂਸਲਰ ਦਾ ਰਿਜ਼ਾਈਨ ਦੇ ਕੇ ਐੱਮ ਐੱਲ ਏ ਲੜ ਬਈ ਤੂੰ ਕੀ ਕਰਦਾ। ਹੁਣ ਅੱਗੇ ਆ ਜਾਓ, ਸਭ ਤੋਂ ਹਰਮਨ ਪਿਆਰੇ ਤੁਹਾਡੇ ਮਾਰਵਨ ਹੰਟ ਜੀ, ਮਾਰਵਨ ਹੰਟ ਜੀ 1988 ਦੇ ਵਿੱਚ ਬਣੇ ਕੌਂਸਲਰ ਸਿਟੀ ਦੇ, ਸਾਰੀ ਜ਼ਿੰਦਗੀ ਸਿਟੀ ਦੇ ਕੌਂਸਲਰ ਰਹੇ 25 ਵਰੇ, ਠੀਕ ਹੈ। 13 ਦੇ ਵਿੱਚ ਐੱਮ ਐੱਲ ਏ ਬਣ ਗਏ ਪੈਨੋਰਮਾ ਰਿਜ ਦੇ ਵਿੱਚੋਂ, ਅਤੇ ਜਦ 13 ਦੇ ਵਿੱਚ ਉਹ ਬਣੇ ਸਰੀ ਪੈਨੋਰਮਾ ਰਿਜ ਦੇ ਵਿੱਚੋਂ ਅਮਰੀਕ ਮਾਹਲ ਨੂੰ ਹਰਾ ਕੇ, 7 ਮਹੀਨੇ ਬਾਅਦ ਰਿਜ਼ਾਈਨ ਕੀਤਾ ਉਹਨਾਂ ਨੇ 14 ਜਨਵਰੀ 'ਚ। ਕਿਸੇ ਨੇ ਨਹੀਂ ਕਿਹਾ ਮਾਰਵਨ ਹੰਟ ਨੂੰ ਬਈ ਯਾਰ ਤੂੰ ਆਹ ਕੀ ਕਰਦਾ, ਤੂੰ ਐੱਮ ਐੱਲ ਏ ਵੀ ਤੂੰ ਕੌਂਸਲਰ ਵੀ, ਮੈਂ ਤਨਖਾਹ ਨਹੀਂ ਲਊਂਗਾ, ਮੈਂ ਇਹ ਨਹੀਂ ਕਰੂੰਗਾ। ਇਹ ਤਾਂ ਠੀਕ ਹੈ, ਜਿਨੀ ਸਿਮਸ ਨੇ ਵੀ ਕਿਹਾ ਮੈਂ ਤਨਖਾਹ ਨਹੀਂ ਲੈ ਰਹੀ, ਸੁਖ ਧਾਲੀਵਾਲ ਨੂੰ ਕਹਿੰਦੇ ਮੈਂ ਕਿਉਂ ਤਨਖਾਹ ਛੱਡਾਂ, ਮੈਂ ਐੱਮ ਪੀ ਦਾ ਵੀ ਕੰਮ ਕਰ ਰਿਹਾ, ਮੇਰਾ ਦਫ਼ਤਰ ਸਭ ਤੋਂ, ਉਹਨਾਂ ਦਾ ਇੱਕ ਸਲੋਗਨ ਪੱਕਾ ਹੈ, ਉਹ ਦਾਅਵਾ ਕਰਦੇ ਨੇ ਕਹਿੰਦੇ ਮੇਰਾ ਸਭ ਤੋਂ ਬਿਜ਼ੀਐਸਟ ਆਫਿਸ ਹੈ ਕੈਨੇਡਾ ਦਾ,
मेरे दफ्तर च कोई भी आवे मैं उन्हें सर्व करना। सो जब यह साढ़े सामने प्रेसीडेंट सैट होया पिया फिर असी ये मुड़ मुड़ के हर रोज़ इस तरह सैट करके देखो जी ये रिजाइन करन जी रिजाइन करन जी रिजाइन करन जी क्यों रिजाइन करन बई ओ तुहाडे सामने मैं तुहानूं दस्या 25-25 सालां दे लोक बने बैठे ने 25-25 सालां तो बाद उन्होंने शिफ्ट किया MLA तो कौंसलर कौंसलर तो MLA तो मेयर किसी ने उन्होंने बंद नहीं किया। सो वोटां जिन्हों मर्जी पाओ पर किसी के अधिकार खेत्र नूं चैलेंज ना आपां करिए उन्हां नूं सवाल पुछो थोड़े डोर नॉकिंग ते आउंदे ने भी बीइंग MLA बीइंग MP की किया तू पर तुसी ए नहीं कह सकते भी पहला तू रिजाइन कर MLA तो MP तो फिर तू मेयर की चोण लड़ प्लीज़ इनू करैक्ट करो। एक दिन मैं अगे भी तुहानूं कहा सी अज मैं फिर कह रहा फिर मैं कहना किसी के हक च नहीं किसी के मैं अगेंस्ट नहीं सारियां नूं मैं समा देना अपने प्रोग्राम दे विच मेरी किसी नाल नहीं ना मैं अगेंस्ट हाँ ना किसी के हक च तुहाडे तक सवाल अगला हुण मैं जिहड़ा जिहड़ा भी मेयर कैंडीडेट आएगा तुहाडे लई लाइनां खोलणियां नहीं तो ना आउण बस तुसी सवाल पुछ लियो जी तो मर्जी पुछ लियो। हाँ प्लांटड कॉलर नहीं गल कर सकते ये भी बहुत हुंदा सरी च इत्थे बहुत कुछ हुंदा खाखी लिफाफे जी ते फोन नवें फोन बंट दो लै आ फोन तो तू फिर फोन करना हुण तां समां आ तां दिन पूरे सिरे दे हुंदे ने ब्रोकर एक्टिव होणगे सारा कुछ चलदा इत्थे पूरी कहानी है अज भजना ठखासी हुई है सवेरे मैं सुनिया ब्रोकर जिहड़े ने ਉਹ ਕਹਿੰਦੇ ਬਹੁਤ ਬਿਜ਼ੀ ਹੋ ਗਿਆ ਸਵੇਰ। ਲਓ ਜੀ ਅੱਜ ਤੁਹਾਡੇ ਨਾਲ ਮੈਂ ਹੁਣ 25-30 ਮਿੰਟ ਨੇ ਆਪਣੇ ਕੋਲ ਗੱਲ ਇਹ ਕਰਨੀ ਹੈ ਵੀ ਡਾਲਰ ਜਿਹੜੇ ਨੇ ਉਹ ਕਿੰਨੀ ਕੁ ਖੁਸ਼ੀ ਦਿੰਦੇ ਨੇ ਕੀ ਅਮੀਰ ਹੋ ਕੇ ਖੁਸ਼ ਹੋ ਸਕਦੇ ਹੋ ਜਾਂ ਤੁਹਾਡੀ ਖੁਸ਼ੀ ਆ ਜਿਹੜੀ ਉਹ ਅਮੀਰੀ ਦੀ ਝਲਕ ਹੈ ਦੋਨੇ ਚੀਜ਼ਾਂ ਅਲੱਗ ਅਲੱਗ ਨੇ। ਬਹੁਤ ਵੱਡੀ ਗੱਲ अक्सर कई बार डिस्कशन जिहड़ी चलती आ दोस्तां मित्रां नाल बैठ के उन्हां दा आभा बैठ के देखण दा ढंग बैठण दा ढंग रोटी पानी तुरना फिरना पैसा धेला कारां घर दुपहरे नैप लैना बाथणे पार्टी ओह करनी आ होर कुछ करना ही नहीं। चलो रिटायरमेंट जिंदगी है ये नहीं है भी पहला काम नहीं कीता पहला काम सारे ही करदे ने पर ये डिस्कशन साड़ी अक्सर चलती है भरावां दी कि पैसे च बहुत ताकत है जद मतलब मित्र प्यारे बहने भरावां वर्गे ने ओह। मैं इस गल ते सदा उन्हां नाल इस गल ते झगड़दा भी नहीं पैसा कख नहीं है वह कहे ना तू रेडियो ते बोलन करके तैनू महसूस हुंदा पैसे बिना हुंदा ही नहीं धरती इधरों इधर कर दिंदा बंदा पैसा पैसा मेरे कोल होवे मैं मंगल की सैर पर जाऊँगा पैसा होवे मैं ब्रह्मांड उपरों देखदा पैसा होवे मैं बिजनेस क्लास च रन करदा मैं 5-star होटल च रहना मेरी कार 5 lakh दी है मेरा घर 10 million दा पैसे बिना किवें कहानी है अवेख डिनर कर रहे हैं $500 दा पैसा ना होवे कित्थे बैठना मैकडोनल्ड ते। अच्छा मैं कहा फिर भी क्योंकि जिहड़े कोल जिहड़ी चीज़ नहीं हुंदी उहदे लई ये कख नहीं बई ये कहानी कुछ नहीं है ये की कहानी है पैसे की गल है पैसे बराबर खड़ा के साढ़े खड़ा के दिखा पे पैसे वाले बराबर पर कित कि लगता भी पैसे च यार ताकत बहुत है बहुत ताकत है पैसा पैसे लिए लोग पैसे वाले दे आले दुआले तुरे फिरते हैं जगत रवीरा यह है बिना पैसे वाले तो माड़े मात्र कोई फोन नहीं करता पैसे वाले का कुछ किया हो शहर च सरी च कोई गल चल जाए पैसे वाले का नौ जुड़ जाता वे फलाना हो पिछे वो कह 5 kg जमीन ले ली उस चाहे 20 जने पार्टनर होन 5-5% वाले वह कह ना ना पिछे बंदा होर हो कोई इन्हें लोन ही नहीं मिलता लड्डूआं दी पंसेरी नू पर की पैसे नाल खुशी तुसी लै सकते हो की पैसे नाल ऐशो इशरत खुशी की निशानी है जां खुश रहन वाले बंदे नू तुसी कहोगे आ अमीर आ वेख इहदे वल जद 20-20 घंटे काम करते हैं ट्रक चलाते टैक्सी चलाते जां आह 8-9 घंटे पूरे लग जांदे तुहाडे सवेर तो तैयारी करते 3-4 घंटे बोलते आथण तक फोन सुनते फिर कहिंदा यार जे पैसा होवे तां जिम में 4 घंटे करिया करिए फिर मोटरसाइकिल ते गेड़ा देण जाया करिए
ਪੈਸਾ ਹੋਵੇ ਦਾ ਮਤਲਬ ਜੇ ਬਿਨਾਂ ਕੰਮ ਤੋਂ ਸਰਦਾ ਹੋਵੇ। ਇਹ ਨਹੀਂ ਮੈਂ ਕਹਿੰਦਾ ਦਾਤੇ ਦੀਆਂ ਜਿਹੜੀਆਂ ਨਿਰੈਮਤਾਂ ਨੇ ਉਹਦੇ ਵੱਲ ਪਿੱਠ ਨਹੀਂ ਕਰਨੀ ਚਾਹੁੰਦੇ, ਪਰ ਇਹ ਵੀ ਹੋ ਸਕਦਾ ਵੀ ਜੇ ਕੰਮ ਨਾ ਕਰਨਾ ਹੋਵੇ, ਦਿਹਾੜੀ ਨਾ ਜਾਣਾ ਹੋਵੇ, ਫਿਰ ਜੇ ਅਸੋਇਸ ਗਏ ਹਾਂ ਤਾਂ ਫਿਰ 10 ਦਿਨ ਰਹਿ ਆਈਏ ਉੱਥੇ, ਜਾਂ ਮੋਟਰਸਾਈਕਲ 'ਤੇ ਤੁਰ ਗਏ ਇੱਧਰ ਨੂੰ ਵੀ ਚੱਲੇ ਹਾਂ ਬਈ ਆ ਜਾਂਗੇ ਜਿੱਦਣ ਆਉਣਾ ਹੋਊ। ਦਿਹਾੜੀ ਜੋਤਾ ਅਗਲਾ ਕਹਿੰਦਾ ਆਥਣੇ ਐਤਵਾਰ ਨੂੰ 8 ਵਜੇ 7 ਵਜੇ ਤੱਕ ਇਕੱਠੇ ਹੋਣ ਲੱਗ ਜਾਂਦੇ ਹਾਂ ਵੀ ਕੱਲ੍ਹ ਨੂੰ ਜਾਣਾ ਹੈ, ਵੀ ਆ ਜਾ ਬਿੰਦ ਬਹਿ ਜਾਈਏ, ਨਾ ਨਾ ਸਵੇਰੇ ਸਾਜਰੇ ਉੱਠਣਾ ਬਈ। ਜਿਨ੍ਹਾਂ ਨੇ ਨਹੀਂ ਉੱਠਣਾ ਉਹ ਕਹਿੰਦੇ ਆ ਬੈਠੇ ਹਾਂ। ਕਿੰਨੀ ਕੁ ਤਾਕਤ ਆ ਪੈਸੇ ਦੀ? 604-204-0600। ਲਾਲੀ ਜੀ ਲਾਈਨ ਨੰਬਰ 1। ਗੱਲ ਸਾਹਿਬ ਮੈਂ ਪਹਿਲਾਂ ਹੀ ਤੁਹਾਡੇ ਹੈ ਨਾ ਅੱਜ ਫੋਨ ਦੇ ਉੱਤੇ ਪਹਿਲਾਂ ਗੱਲ ਕਰਨੀ ਸ਼ੁਰੂ ਕਰਤੀ, ਪਹਿਲੇ ਮਿਲਾਤਾ ਮੈਂ ਕਿਹਾ ਪੈਸਾ ਜਦੋਂ ਤੁਸੀਂ ਕਹਿੰਦੇ ਪੈਸੇ ਦੀ ਜ਼ਰੂਰਤ ਵੀ ਆ ਤੇ ਇਦਾਂ ਨਾ ਮਰੋ ਪੈਸੇ ਲਈ ਜੀ। ਅੱਜ ਮੈਂ 49 ਸਾਲਾਂ ਦਾ ਹੋ ਗਿਆ ਜੀ, ਜਿੱਦਾਂ ਤੁਸੀਂ ਕਹਿੰਦੇ ਮੈਂ ਘਰੋਂ ਨੰਗਾ ਹੀ ਆਇਆ ਸੀਗਾ, ਕੱਛਾ ਬਨੈਣ ਪਾ ਗਈ, ਅੱਜ ਮੈਂ ਮਿਲ ਹੀ ਨਹੀਂ ਰਿਹਾ। ਵਾਹ, ਟੈਕਸੀ ਡਰਾਈਵਰ ਹਾਂ ਮੈਂ ਤੇ ਮੈਂ ਯੈਲੋ ਕੈਬ ਚਲਾਉਂਦਾ, ਤੇ ਜੇ ਅੱਜ ਵੀ ਮੈਂ ਮਰ ਗਿਆ ਨਿਆਣਿਆਂ ਨੂੰ ਕਹਿੰਦਾ ਸਾਰੇ ਰੋਣਾ ਨੀ, ਮੇਰੇ ਡੈਡੀ ਨੇ ਬਹੁਤ ਇੰਜੋਏ ਕੀਤੀ ਤੁਹਾਡੇ ਨੇ, ਤੇ ਪੈਸਾ ਮੇਰੇ ਕੋਲ ਭਾਵੇਂ ਨਹੀਂ ਵੀ ਹੈਗਾ ਪਰ ਮੇਰੇ ਕੋਲ ਗੱਡੀਆਂ 4-5 ਟੈਸਲਾ 2-3 ਖੜੀਆਂ, ਮਰਸੀਡੀ BMW ਘਰ ਬਹੁਤ ਵੱਡਾ ਆ, ਸਾਰਾ ਕੁਛ ਆ, ਪਰ ਦਿਹਾੜੀ ਜਾਣੇ ਹੋ ਬਿਲਕੁਲ ਬਿਲਕੁਲ 12-12 ਘੰਟੇ ਲੱਗਦੇ ਆ। ਜਿੱਦਾਂ ਤੁਸੀਂ ਕਹਿੰਦੇ ਵੀ ਮੈਨੂੰ ਉਹ ਤੁਹਾਡੀ ਗੱਲ ਬਹੁਤ ਸੋਹਣੀ ਲੱਗਦੀ ਹੁੰਦੀ ਹੈ, ਕਹਿੰਦੇ ਮੈਂ ਜੋ ਸਵੇਰ ਸੁੱਤਾ ਉੜਦਾ ਸੋਹਣੀਆਂ ਗੱਡੀਆਂ ਖੜੀਆਂ ਹੁੰਦੀਆਂ, ਰਾਤ ਨੂੰ ਜੋ ਸਵੇਰ ਨੂੰ ਜਿਹੜਾ ਖੜੀ ਨਹੀਂ ਹੁੰਦੀ ਕੋਈ ਹੈ ਨਾ, ਹੈ ਨਾ, ਦਿਹਾੜੀ ਤਾਂ ਅਸੀਂ ਵੀ ਲਾਉਂਦੇ ਹਾਂ ਪਰ ਏਦਾਂ ਨੀ ਟੁੱਟ ਟੁੱਟ ਕੇ ਮਰੀ ਦਾ। ਅੱਜ ਹੁਣ ਮੈਂ 3 ਛੁੱਟੀਆਂ ਕਰਨੀਆਂ, ਅੱਛਾ ਆਪਣੇ ਤਾਂ ਮਾੜੇ ਦਿਹਾੜੀ ਵਾਲੇ ਆ ਰਿਹਾ, ਜਿੱਦਣ ਰੋਟੀ ਪਾਣੀ ਮਹੀਨੇ ਦਾ ਚੱਲ ਗਿਆ ਆਪਾਂ ਤਾਂ ਉਨਾ ਕੀ ਕਰੀਦਾ, ਤੇ ਲੋਕਾਂ ਨੂੰ ਇਹ ਵੀ ਪਤਾ ਚੱਲੋ ਕੈਦ ਵਿੱਚ ਲਾਲੀ ਨੇ ਗੱਡੀ ਕਦੇ ਮਾੜੀ ਨੀ ਚਲਾਈ, ਵਧੀਆ ਰਿਹਾ ਇਹ ਨਜ਼ਾਰੇ ਨਾਲ ਰਿਫਿਊਜੀ ਬੰਦਾ, ਤੇ ਖਾਣਾ ਪੀਣਾ ਵੀ ਰੋਜ਼ ਚਾਹੀਦਾ ਹੈ, ਨਿਆਣੇ ਵੀ ਚਾਹ ਰਿਹਾ ਹੈ, ਚੌਹਾਂ ਕੋਲੇ ਵਧੀਆ ਗੱਡੀਆਂ। ਬਾਈ ਜੀ ਧੰਨਵਾਦ ਲਾਲੀ ਸਾਹਿਬ, ਸ਼ੁਭ ਸ਼ਾਮਾਂ ਤੁਹਾਨੂੰ। ਸਰ ਅਮਰਿੰਦਰ ਸਿੰਘ, ਅਮਰਿੰਦਰ ਸਿੰਘ ਜੀ ਲਾਈਨ ਨੰਬਰ 2। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਸਰ, ਪੈਸਾ ਰੱਬ ਵੀ ਨਹੀਂ ਤੇ ਰੱਬ ਨਾਲੋਂ ਘੱਟ ਵੀ ਨਹੀਂ, ਠੀਕ। ਹਾਂਜੀ, ਦੇਖੋ ਜੀ, ਪੈਸੇ ਤੋਂ ਬਿਨਾਂ ਆਪਾਂ ਬਹੁਤ ਸਾਰਾ ਅਕਸਰ ਸੁਣਦੇ ਆ ਰਹੇ ਹਾਂ ਕਿ ਮਰਦ ਪ੍ਰਧਾਨ ਸਮਾਜ ਆ, ਇਹ ਸਰ ਪੈਸਾ ਪ੍ਰਧਾਨ ਸਮਾਜ ਆ, ਮਰਦ ਵੀ ਕਿੱਥੇ ਪ੍ਰਧਾਨ ਆ, ਪੂਰਾ ਹਰ ਇੱਕ ਚੀਜ਼ ਹਰ ਜ਼ਿੰਦਗੀ, ਤੁਸੀਂ ਇਹ ਦੇਖੋ ਕਿ ਇਨਸਾਨ ਦੇ ਜੰਮਣ ਤੋਂ ਪਹਿਲਾਂ ਤੋਂ ਲੈ ਕੇ ਉਹਦੀ ਬਰਸੀ ਤੱਕ ਪੈਸਾ ਲੱਗਦਾ, ਸੋ ਇਹ ਜਦ ਤੱਕ ਦੁਨੀਆਂ ਚੱਲਦੀ ਹੈ ਇਹ ਪੈਸੇ ਦੇ ਨਾਲ ਹੀ ਚੱਲਦੀ ਆ ਜੀ, ਪ੍ਰਧਾਨ ਉਹੀ ਆ ਜਿਹਦੇ ਕੋਲ ਪੈਸਾ ਜਿਹਦੀ ਲਾਠੀ ਆ ਕਹਿੰਦੇ ਉਹਦੀ ਭੈਣ, ਇਹ ਯੁੱਗਾਂ ਤੋਂ ਮੇਰੇ ਹਿਸਾਬ ਨਾਲ, ਮਤਲਬ ਜਿੰਨਾ ਕੁ ਮੈਂ ਦੇਖਿਆ, ਬਾਕੀ ਤਾਂ ਤੁਸੀਂ ਜ਼ਿਆਦਾ ਜਾਣਕਾਰ ਹੋ ਸਾਰੇ ਦੱਸਣਗੇ ਹੀ, ਪਰ ਇਹ ਪੈਸਾ ਹੀ ਸਰ ਪ੍ਰਧਾਨ ਰਿਹਾ ਹੁਣ ਤੱਕ, ਕਾਰਪੋਰੇਟ ਘਰਾਣੇ ਸਰਕਾਰਾਂ ਚਲਾਉਂਦੇ ਬਿਲਕੁਲ ਰਨ ਕਰਦੇ ਨੇ ਅਮਰਿੰਦਰ, ਉਹਨਾਂ ਦੀ ਉਂਗਲ ਤੇ ਜਿਹੜੀਆਂ ਸਰਕਾਰਾਂ ਨੱਚਦੀਆਂ ਇਹ ਗੱਲ ਮੰਨਣੀ ਪਊ। ਥੈਂਕ ਯੂ ਸਰਦਾਰ ਮਨਜੀਤ ਸਿੰਘ ਜੀ। ਹਾਂਜੀ, ਮੈਂ ਤਾਂ ਜੀ ਇੱਕ ਗੱਲ 'ਚ ਗੱਲ ਮੁਕਾ ਦਿੰਦਾ। ਮੁਕਾ ਦਿਓ। ਬੰਦਾ ਪੈਸੇ ਲਈ ਨੀ, ਪੈਸਾ ਬੰਦਾ ਪੈਸੇ ਲਈ ਨੀ, ਹਾਂਜੀ ਪੈਸਾ ਬੰਦੇ ਲਈ ਆ, ਪਰ ਪੈਸਾ ਕਮਾਉਣ ਲਈ ਬੰਦੇ ਨੂੰ ਕਿੰਨਾ ਕੁ ਕੰਮ ਕਰਨਾ ਪਊ ਤੇ ਪੈਸਾ ਕਿੰਨਾ ਚਾਹੀਦਾ? ਪੈਸਾ ਤਾਂ ਦੇਖੋ ਉਹਦੇ ਵਿੱਚ ਤਾਂ ਤੁਸੀਂ 2-3 ਚੀਜ਼ਾਂ ਨੇ ਜਿੰਨਾ, ਜੇ ਤਾਂ ਤੁਸੀਂ ਭੁੱਖ ਵਧਾਈ ਜਾਓਗੇ ਤਾਂ ਵਧੀ ਜਾਊਗੀ, ਰੱਜਦਾ ਤਾਂ ਕੋਈ ਹੈ ਨਹੀਂ, ਪਰ ਇਹ ਜ਼ਰੂਰ ਸੋਚ ਲਓ ਵੀ ਤੁਸੀਂ ਪੈਸਾ ਕਮਾਉਣ ਲਈ ਆਪਦੇ ਆਪ ਨੂੰ ਹੀ ਨਾ ਵਰਤੀ ਜਾਓ ਤੇ ਉਹਦਾ ਇੰਜੋਏ ਕਰੋਗੇ, ਇਸੇ ਲਈ ਮੈਂ ਕਿਹਾ ਬੰਦਾ। ਹਾਂਜੀ, ਦੋ ਹੀ ਗੱਲਾਂ ਹੀ ਨੇ ਜੀ, ਭਾਵੇਂ ਜੇ ਪੈਸਾ ਤੁਸੀਂ ਕਮਾਉਣਾ ਤੁਸੀਂ ਆਪਦੇ ਲਈ ਕਮਾਉਣਾ ਵਾ ਜਾਂ ਬੰਦੇ ਲਈ, ਤੇ ਆਪ ਨੀ ਤੁਸੀਂ ਪੈਸੇ ਲਈ ਬਣਨਾ, ਵੀ ਤੁਸੀਂ ਪੈਸੇ ਹੀ ਕਮਾਈ ਜਾਓ, ਕੰਮ ਤੁਹਾਡਾ ਦੂਜੇ ਹੀ ਲੈ ਜਾਣ, ਜਿਵੇਂ ਤੁਸੀਂ ਕੱਲ ਕਹਾਣੀ ਸੁਣਾਈ ਸੀ ਵੀ ਮੁੜ ਕੇ। ਥੈਂਕ ਯੂ। ਪਰ ਮੈਂ ਜਿਹੜੇ ਆਲੇ ਦੁਆਲੇ ਮਿਲੀਨੀਅਰ ਦੇਖਦਾ ਨਾ, ਜਿਹਨਾਂ ਕੋਲ 100 ਮਿਲੀਅਨ, 150-200, ਮੈਂ ਤਾਂ ਉਹਨਾਂ ਦੀ ਲੱਤ ਧਰਤੀ 'ਤੇ ਨਹੀਂ ਦੇਖਦਾ। ਲੱਤ ਧਰਤੀ 'ਤੇ ਨਹੀਂ ਵੀ ਖੁਸ਼ ਨਹੀਂ, ਚਿਹਰੇ 'ਤੇ ਰੌਣਕ ਨਹੀਂ, ਭੱਜੇ ਫਿਰਦੇ ਆ, ਕਦੇ ਇਹਨੂੰ ਪਕਾਇਆ, ਕਦੇ ਉਹਨੂੰ ਫੜ, ਕਦੇ ਇੱਥੇ ਫੜ, ਕਦੇ ਉੱਥੇ ਫੜ। ਉਹ ਕਹਿੰਦਾ ਇਹ ਕਾਹਦੇ ਲਈ ਫਿਰਦੇ ਨੇ? ਉਹ ਕਹਿੰਦਾ ਜਿਹੜੇ ਬਣਾਏ ਹੋਏ ਨੇ ਉਹ ਸਾਂਭਣ ਲਈ ਫਿਰਦਾ ਭੱਜਿਆ। ਮਲਿਕ ਸਾਹਿਬ ਤੁਸੀਂ ਕੀ ਕਹਿੰਦੇ ਹੋ? ਹੈਲੋ ਜੀ। ਜੀ ਮਲਿਕ ਸਾਹਿਬ। ਅਸਲਾਮ ਵਾਲੇਕੁਮ ਜੀ। ਜੀ ਵਾਲੇਕੁਮ ਸਲਾਮ ਮਲਿਕ ਸਾਹਿਬ। ਪੈਸੇ ਕੋ
पैसा मिले कर कर लंबे हाथ, तुलसीदास गरीब की कोई ना पूछे बात। गल है जी पैसे दे, देखो पैसा है परचेजिंग पावर, जिहड़ी चीज इच वी परचेजिंग पावर होवेगी उनकी वैल्यू होवेगी। किसी जमाने जी गोल्ड हुंदा सी, सिल्वर हुंदा सी, धातां हुंदियां सन। तुहाडी बिल्कुल गल सही है कि पैसा तुहाडे लखां ऐर छुपा दिंदा है जी। और लोग हुण ऐसा जमाना आ गया है कि जी तुहाडे कोल जिन्ना मर्जी इलम होवे, सब कुछ होवे, जो होवे ठीक है, उहदी वी इक इज्जत है, कदर है, लेकिन पैसा जिहड़ा सब ते उत्ते हैगा। और इन्ने साल एक्सपीरियंस करके सब कुछ करके मैं भी इसे नतीजे ते पहुंचिया जी कि पैसे च बड़ी ताकत है, क्योंकि पैसा हर चीज खरीद लैंदा। बिल्कुल तुसीं देखिया जी सारे सर्कल च, सोशल सर्कल च, राजनीतिक सर्कल च, समाजिक च, मलिक साहब पैसे वाले दी चढ़ता है। टोटल जी एफ तुहाडे मतलब इलेक्शन नहीं हुंदे बगैर, नहीं हुंदे तुहाडी पॉलिटिक्स नहीं हो सकदी तुहाडी। ओह कहिंदे तूं किवें लड़ेगा, तेरे कोल 5 लाख डालर चाहिदा है। 5 लाख नहीं, इत्थे भी चाहिदा, सारा कुछ चाहिदा है। गल और जेडे लोग कहते हैं जी पैसा कुछ नहीं, मेरा ख्याल है उन्होंने रिव्यू करना चाहिए। पैसा चूंकि तुहाडी जरूरत है, तुहाडी चीजा खरीदा है, हर कोई चाहिए, हर बंदे नूं चाहिए, तुहाडा स्टेटस सिंबल बन गया, तुहाडी नीड्स नूं पूरी करदा है, तुसीं हर चीज खरीद सकते हो, कानून भी खरीद सकते हो, सारा कुछ खरीद सकते हो। थैंक यू मलिक साहब, थैंक यू, थैंक यू जी। साढ़े देख लो कट्ठ च जद आउंदा कोई कपड़े देखदे आ, गड्डी देखदे आ, कई बार बाहर निकल के अगले देखते हैं, गर्दन बाहर कढ के उपरले बन्ने रोटी पानी खांदे देखता किहड़ी गड्डी च आया, किहड़ी च गया, अज रिसेप्शन ते किन्ना खर्च कीता, घर रोटी जिहदे घरे खाणगे उहदे पिछे बैठे खड़े ने, इह पैसा लियाया कित्थों, इह कित्थों लियाया पैसा। हक हलाल दा जिहड़ा उहदे अर्गा स्वाद कोई नहीं, लिफाफिआं नाल तां लिफाफा ही बन जांदा बंदा। ਰਘਵੀਰ ਸਿੰਘ ਸਿੱਧੂ ਜੀ ਲਾਈਨ ਨੰਬਰ 6। ਹਾਂ ਸਤਿ ਸ਼੍ਰੀ ਅਕਾਲ ਸਰ ਸਾਹਿਬ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਆਪਣਾ ਐਕਸਪੀਰੀਅੰਸ ਦੱਸਦਾ ਜੀ, ਦੱਸੋ ਸਾਹਿਬ ਦਾ। ਹੂੰ, ਬਾਦਲ ਸਾਹਿਬ ਪਰਿਵਾਰ ਦਾ ਜੀ। ਹੂੰ, ਤੁਸੀਂ ਨੇੜਿਓਂ ਵੇਖਿਆ ਵਰਦੀ ਪਾ ਕੇ ਸਭ ਕੁਝ? ਹਾਂਜੀ ਹਾਂਜੀ। ਗਿੱਲ ਸਾਹਿਬ, ਜੇ ਤਾਂ ਆਪਾਂ ਇਹ ਦੇਖੀਏ ਵੀ ਬਾਹਰ ਤਾਂ ਬੱਲੇ ਬੱਲੇ ਆ ਸਾਰਾ ਕੁਛ, ਹੈ ਨਾ, ਵੀ ਕੋਈ ਕਮੀ ਨੀ, ਪਰ ਅੰਦਰ ਨਾ ਜੇ ਆਪਣੀ ਘਰੇਲੂ ਜ਼ਿੰਦਗੀ ਬੱਚਿਆਂ ਚ ਦੇਖੀਏ, ਹੈ ਨਾ, ਕੀ ਹੁੰਦਾ ਵੀ ਉਹੀ ਗੱਲ ਆ ਵੀ ਮੈਂ ਜਿੰਨਾ ਮਰਜ਼ੀ ਪੈਸਾ ਬਣਾ ਲੈਂਦਾ ਜਾਂ ਬਣਾਉਣਾ ਸੀ, ਤੇ ਮੈਨੂੰ ਇਹ ਜਿਹਾ ਲੱਗਦਾ ਹੁੰਦਾ ਵੀ ਜੋ ਤੁਸੀਂ ਬਾਹਰ ਹੋ ਤੇ ਜੇ ਜਦੋਂ ਤੁਸੀਂ ਘਰੇ ਆਉਣੇ ਨਾ ਜੀ, ਤੇ ਘਰੇ ਮੇਰਾ ਖਿਆਲ ਆ ਘਰੇ ਉਹਨਾਂ ਲੋਕਾਂ ਦੀ ਇੰਨੀ ਰਿਸਪੈਕਟ ਨੀ ਹੁੰਦੀ ਜਾਂ ਪਿਆਰ ਨੀ ਹੁੰਦਾ, ਜਾਂ ਉਹ ਤੁਹਾਡੀ ਵਾਈਫ ਹੀ ਇਹ ਕਹਿ ਲਓ ਵੀ ਜਾਂ ਬੱਚੇ ਉਹ ਕਰਦੇ ਤਾਂ ਹੈਗੇ ਆ ਵੀ ਚਲੋ ਵੀ ਬੜੀ ਐਸ਼ ਆ ਮੌਜਾਂ, ਦੋਨੇ ਗੱਲਾਂ ਜੇ ਤਾਂ ਤੁਸੀਂ ਬਾਹਰ ਦੇਖਣਾ ਦੁਨੀਆਂ ਚ, ਹੈ ਨਾ, ਦੁਨਿਆਵੀ ਚੀਜ਼ਾਂ ਚ ਵੀ ਐ ਜਿਵੇਂ ਵਿਖਾਵਾ ਤੇ ਬੱਲੇ ਬੱਲੇ ਹੈ, ਪਰ ਮੈਂ ਨੀ ਵੇਖਿਆ ਵੀ ਉਸ ਉਹਨਾਂ ਬੰਦਿਆਂ ਨੇ ਠੀਕ ਆ ਵੀ ਚਲੋ ਜੇ ਕਿਤੇ ਬਿਮਾਰ ਹੋ ਜਾਣ ਬਾਹਰ ਇਲਾਜ ਕਰਾ ਲੈਣਗੇ, ਗਰੀਬ ਨੀ ਕਰਾ ਸਕਦਾ ਨਾ ਜੇ ਬਾਦਲ ਸਾਹਿਬ ਨੇ ਕਰਾਇਆ, ਪਰ ਜਿਹੜਾ ਅੰਦਰੂਨੀ ਸੁੱਖ ਆ ਵੀ ਜਿਵੇਂ ਆਪਾਂ ਘਰੇ ਆਉਂਦੇ ਆ, ਹੁਣ ਗਿੱਲ ਸਾਹਿਬ ਤੁਸੀਂ ਕੰਮ ਤੋਂ ਘਰੇ ਜਾਓ, ਹੈ ਨਾ, ਤੇ ਜਾਂ ਕੋਈ ਵੀ ਜਾਂਦਾ ਤੇ ਜਿਹੜਾ ਆਨੰਦ ਆਪਦੇ ਪਰਿਵਾਰ ਚ ਹੈ ਉਹ ਨੀ ਉਹਨਾਂ ਨੂੰ ਮਿਲਦਾ, ਤੇ ਬਾਹਰ ਉਹਨਾਂ ਦੀ ਬੱਲੇ ਬੱਲੇ। ਧੰਨਵਾਦ ਸਿੱਧੂ ਸਾਹਿਬ, ਥੈਂਕ ਯੂ। ਫਿਰ ਵੀ ਪੈਸੇ ਵਾਲੇ ਦੀ ਚੜ੍ਹਤ ਜਿਹੜੀ ਹੈ ਸਮਾਜ ਦੇ ਵਿੱਚ, ਹੁਣ ਮੁਹਿੰਮਾਂ ਹੀ ਲਾ ਲਓ ਤੁਸੀਂ, ਕੋਈ ਮੁਹਿੰਮ ਤੁਸੀਂ ਵਿੱਢਣੀ ਆ ਤੁਹਾਡੀ ਰਾਜਨੀਤਿਕ, ਸਮਾਜਿਕ, ਧਾਰਮਿਕ, ਕੋਈ ਕੌਮ ਦੀ ਮੁਹਿੰਮ ਹੈ, ਜੇ ਪੈਸਾ ਹੋਵੇ ਜਿਹੜਾ ਕੋਈ ਮਰਜ਼ੀ ਵਾਲੇ ਦੁਆਲੇ ਖੜ੍ਹਾ ਕਰ ਲਓ, ਵਕੀਲ ਤੁਹਾਡੇ ਝਗੜਨਗੇ, ਜਿਹੜੇ ਮੋਟੀਵੇਸ਼ਨਲ ਸਪੀਕਰ ਆਉਣਗੇ, ਸਿੰਪੋਜ਼ੀਅਮ ਹੋਣਗੇ, ਗੱਡੀਆਂ ਕਾਰ ਭਾੜੇ ਕਾਰਾਂ ਅਤੇ ਜਹਾਜ਼ ਜਿੱਧਰ ਨੂੰ ਮਰਜ਼ੀ ਚੜ੍ਹੇ ਫਿਰੋ। ਜੇ ਹੁਣ ਜਾਣਾ ਤਾਂ ਹੋਵੇ ਕਿਸੇ ਇਕੱਠੇ ਆ ਕਿਸੇ ਕੰਮ 'ਤੇ, ਉਹ ਕਹਿੰਦਾ ਵੀ ਹੁਣ ਪੈਸੇ ਟਿਕਟ 'ਤੇ ਤਾਂ ਹੈ ਨਹੀਂ, ਉਹ ਕਹਿੰਦਾ ਯਾਰ ਰਹਿਣ ਹੀ ਦਿਓ, ਜਾਂਦੇ ਹੀ ਨਹੀਂ। ਪ੍ਰਭਜੋਤਪਾਲ ਸਿੰਘ ਜੀ ਲਾਈਨ ਨੰਬਰ 1। ਖਾਲਸਾ ਜੀ, ਪੈਸੇ ਦੀ ਕਿੰਨੀ ਕੁ ਜ਼ਰੂਰਤ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਭਾਈ ਸਾਹਿਬ, ਦੇਖੋ ਜਿਹੜਾ ਦੂਜਾ ਕਿੰਨਾ, ਮੈਂ ਇੱਦਾਂ ਹੀ ਕਹੂੰਗਾ ਵੀ ਪੈਸੇ ਨਾਲੋਂ ਵੀ ਜਿਹੜੀ ਵੱਡੀ ਚੀਜ਼ ਆ ਤੇ ਸਬਰ ਆ, ਜਿਹੜਾ ਪੈਸੇ ਨਾਲ ਤੁਸੀਂ ਸਬਰ ਖਰੀਦ ਹੀ ਨਹੀਂ ਸਕਦੇ, ਜਿਹੜਾ ਪਰਮਾਤਮਾ ਦਾ ਦਿੱਤਾ ਸਬਰ ਆ ਉਹੀ ਸਬਰ ਆ। ਤਾਂ ਜੇ ਮੈਂ ਜਦ ਤੁਹਾਡੀ ਗੱਲ ਸੁਣ ਰਿਹਾ ਸੀ ਤਾਂ ਉਸ ਵੇਲੇ ਮੈਨੂੰ ਗੱਲ ਯਾਦ ਆ ਗਈ ਵੀ ਜਦੋਂ ਗੋਲਫ ਖੇਡਣ ਜਾਈਦਾ ਨਾ, ਤਾਂ ਉੱਥੇ ਮੈਂ ਕਈ ਤਰ੍ਹਾਂ ਦੇ ਲੋਕ ਦੇਖੇ, ਇੱਕ ਤਾਂ ਪ੍ਰੋਫੈਸ਼ਨਲ ਆ ਜਿਹੜਾ ਸਿੱਧਾ ਮਾਰਦੇ ਆ, ਉਹਨਾਂ ਦਾ ਸਿੱਧਾ ਹੋਲ ਚ ਪੈਂਦਾ ਹੈਗਾ ਆ, ਤੇ ਉਹਨਾਂ ਦੀ ਦੂਜਾ ਲੋਕ ਬੱਲੇ ਬੱਲੇ ਕਰਦੇ ਆ, ਤੇ ਕਈ ਜਿਹੜੇ ਹੈਗੇ ਆ ਮੇਰੇ ਵਰਗੇ ਜਾਂਦੇ ਆ ਉੱਥੇ ਜਾ ਕੇ ਗੋਲਫ ਖੇਡਦੇ ਆ, ਤਾਂ ਜਾ ਕੇ ਜਦੋਂ ਨਹੀਂ ਇੱਧਰ ਉੱਧਰ ਚੱਲ ਜਾਂਦੀ ਹੈਗੀ ਆ
ਤੇ ਆਪਣੀਆਂ ਉਹ ਸਟਿੱਕਾਂ ਜਿਹੜੀਆਂ ਗੋਲਫ ਸਟਿੱਕਾਂ ਉਹਨਾਂ ਨੂੰ ਥੱਲੇ ਮਾਰਦੇ ਆ, ਟੱਪਦੇ ਆ, ਖਿੱਚਦੇ ਆ, ਤੇ ਇੱਕ ਹੈਗੇ ਆ ਉੱਥੇ ਜਾਂਦੇ ਆ ਜੇ ਉਹਨੇ ਖੇਡਣ ਜਾਣਾ ਆ ਤੇ ਜਦੋਂ ਖੇਡਦੇ ਆ ਜਿੱਧਰ ਨੂੰ ਮਰਜ਼ੀ ਚੱਲ ਗਈ ਉਹ ਉਸੇ ਗੱਲ ਦਾ ਆਨੰਦ ਲੈਂਦੇ ਆ। ਮੈਂ ਤੇ ਇਹ ਕਹਿੰਦਾ ਵੀ ਜਿੰਨਾ ਕੁ ਪੈਸਾ ਹੈਗਾ ਜੇ ਤੁਹਾਨੂੰ ਉਹਦਾ ਆਨੰਦ ਆ ਰਿਹਾ ਨਾ ਤੇ ਉਹ ਬਹੁਤ ਪੈਸਾ ਆ, ਤੇ ਜੇ ਬਹੁਤ ਪੈਸਾ ਵੀ ਆ ਤੇ ਫਿਰ ਭੁਮਾ ਜੀ ਤੁਹਾਡੇ ਕੋਲ ਕਰੋੜਾਂ ਅਰਬਾਂ ਹੈਗੇ ਆ, ਫਿਰ ਤੁਹਾਡੇ ਕੋਲ ਪੈਸਾ ਕੁਛ ਜਾਣੀ ਕਿ ਪੈਸੇ ਦੀ ਕੋਈ ਬੁੱਕਤ ਨਹੀਂ ਹੈਗੀ। ਸਭ ਤੋਂ ਜਿਹੜੀ ਕੀਮਤੀ ਚੀਜ਼ ਆ ਸਬਰ ਸੰਤੋਖ ਆ, ਜੇ ਕੋਈ ਸਬਰ ਸੰਤੋਖ ਆ ਉਹ ਸਭ ਤੋਂ ਅਮੀਰ ਬੰਦਾ ਹੈਗਾ ਆ। ਵਾਹਿਗੁਰੂ ਦੀ ਕਿਰਪਾ ਆ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪਰਮ ਧਾਲੀਵਾਲ ਜੀ ਦੱਸਿਓ ਪੈਸੇ ਕਿੰਨੇ ਕੁ ਚਾਹੀਦੇ ਆ? ਪੈਸੇ ਜੀ ਚਾਹੀਦੇ ਹੈਗੇ ਆ ਜਿਹਦਾ ਤੁਸੀਂ ਆਨੰਦ ਵੀ ਲੈ ਸਕੋ ਨਾਲ ਦੀ ਨਾਲ। ਕਈ ਮੈਂ ਬੰਦੇ ਦੇਖੇ ਆ ਜਿਹੜੇ ਮਿਲੀਅਨ ਤਾਂ ਪਿਆ ਉਹਨਾਂ ਦੇ ਅਕਾਊਂਟ ਤੇ, ਪਰ ਉਹ ਕਿਤੇ ਬਿਜ਼ਨਸ ਕਲਾਸ ਚ ਨੀ ਬੈਠ ਸਕਦੇ, ਸਸਤੀ ਤੋਂ ਸਸਤੀ ਟਿਕਟ ਭਾਲਣੀ। ਮੈਨੂੰ ਲਾਸ ਵੇਗਸ ਇੱਕ ਬੰਦਾ ਮਿਲਿਆ, ਟੈਕਸੀ ਡਰਾਈਵਰ ਸੀ ਆਪਣਾ, ਤੇ ਉਹਦੇ ਨਾਲ ਗੱਲਾਂ ਕਰਨ ਲੱਗ ਗਿਆ। ਮੈਂ ਕਿਹਾ ਕਿਤੇ ਵੈਨਕੂਵਰ ਗਏ ਤੁਸੀਂ? ਤੇ ਕਹਿੰਦਾ ਵੀ ਨਹੀਂ। ਉਹ ਮੈਨੂੰ ਕਹਿੰਦਾ ਵੀ ਮੈਨੂੰ 30 ਸਾਲ ਹੋ ਗਏ ਕਹਿੰਦਾ ਇੱਥੇ ਰਹਿੰਦੇ ਨੂੰ, ਤੇ ਪੈਸਾ ਵੀ ਬੜਾ ਕਮਾਇਆ, ਕਿਤੇ ਗਿਆ ਵੀ ਨੀ, ਪਰ ਕਹਿੰਦਾ ਅੱਜ ਮੈਂ ਸੋਚ ਰਿਹਾ ਵਾ ਵੀ ਮੈਂ ਜ਼ਿੰਦਗੀ ਤਾਂ ਇੰਜੋਏ ਕੀਤੀ ਨੀ, ਪੈਸਾ ਹੀ ਕਮਾਉਂਦਾ ਰਿਹਾ ਗਈ। ਸੋ ਪੈਸੇ ਨੂੰ ਨਾਲ ਦੀ ਨਾਲ ਵਰਤ ਕੇ ਜ਼ਿੰਦਗੀ ਨੂੰ ਇੰਜੋਏ ਕਰੋ, ਪਰਿਵਾਰ ਨੂੰ ਇੰਜੋਏ ਕਰੋ, ਫੇਰ ਹੀ ਫਾਇਦਾ ਉਹਦਾ, ਨਹੀਂ ਤਾਂ ਕਮਾਈ ਦਾ ਕੋਈ ਫਾਇਦਾ ਨਹੀਂ ਉਹਦਾ। ਧਾਲੀਵਾਲ ਸਾਹਿਬ ਥੈਂਕ ਯੂ। ਮਮਤਾਜ ਜੀ ਜ਼ਿੰਦਗੀ ਕਾ ਕਿਆ ਸੋਲੂਸ਼ਨ ਹੈ, ਪੈਸੇ ਕਿਤਨੇ ਚਾਹੀਏ? ਦੇਖੋ ਮੇਰੇ ਪਾਸ ਤੋ ਮੈਂ ਇਧਰ 40+ ਈਅਰਸ ਹੋ ਗਿਆ ਜੀ, ਮੇਰੇ ਪਾਸ ਤੋ ਘਰ ਨਹੀਂ ਹੈ, ਮੇਰੇ ਪਾਸ ਤੋ ਗਾੜੀ ਨਹੀਂ ਹੈ, ਮੈਂ ਬਸ ਮੈਂ ਜਾਤੀ ਹੂੰ, ਕਭੀ ਕਭੀ ਟੈਕਸੀ ਮੈਂ ਜਾਤੀ ਹੂੰ, ਪਰ ਮੈਂ ਬਹੁਤ ਕੰਟੈਂਟ ਹੂੰ। ਓਲਡ ਏਜ ਮਿਲਤਾ ਹੈ ਅਭੀ 10% ਬੜਾ ਦਿਆ ਤੋ ਇਸਮੇ ਵੀ ਮੈਂ ਖੁਸ਼ ਹੂੰ, ਪਰ ਮੇਰੇ ਲਈ ਤੋ ਪੈਸਾ ਜੈਸੇ ਮੈਂ ਕਬਰ ਮੈਂ ਜਾਉ ਮੈਂ ਲੈ ਜਾ ਸਕੂ, ਫਿਰ ਤੋ ਚਾਹੀਏ ਹਵਾ ਹੈ, ਬਹੁਤ ਲੋਕ ਅੱਛੇ ਹੈ। ਮੈਂ 4 ਸਾਲ ਉਧਰ ਹੀ ਟੈਕਸੀ ਚਲਾਈ ਹੈ। ਅੱਛਾ, ਮੈਂ ਆਪਕੋ ਨਹੀਂ ਮਿਲੀ ਹੂੰ, ਨਹੀਂ ਮਿਲਣੇ ਕਾ ਇਰਾਦਾ ਹੈ, ਜ਼ਰੂਰ ਮਿਲੂੰਗਾ। ਮਿਲੇਂਗੇ ਕਭੀ ਕਭੀ, ਆਪ ਨੋਰਥ ਵੈਨ ਮੈਂ ਹੋ ਤੋ ਆ ਜਾਓ, ਅਪਾਰਟਮੈਂਟ ਹੈ ਜੀ, ਬੈਠੇਂਗੇ ਚਾਹ ਬਾਈ ਪੀਏਂਗੇ ਗਪ ਸਪ ਲਗਾਏਂਗੇ ਜੀ, ਕੋਈ ਬਾਤ ਨਹੀਂ ਹੈ, ਪਰ ਪੈਸੇ ਤੋ ਕਬਰ ਮੈਂ ਲੈ ਜਾਉ ਤੋ ਕੁਛ ਕਰੋ ਅਭੀ ਸੇ ਸ਼ੁਰੂ ਕਰ ਲੂ ਜੀ। ਮਮਤਾਜ ਜੀ ਥੈਂਕ ਯੂ, ਥੈਂਕ ਯੂ, ਓਕੇ, ਬਹੁਤ ਅੱਛਾ ਸੁਨੇਹਾ ਹੈ, ਵਾਹ। ਪੱਟੀ ਸਾਹਿਬ ਤੁਸੀਂ ਕੀ ਕਹਿੰਦੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਪੈਸੇ ਦੀ ਪਾਵਰ ਤਾਂ ਹੁੰਦੀ ਆ, ਹੁਣ ਪਾਵਰ ਇੰਨੀ ਆ ਕਿ ਤੁਹਾਡੇ ਦੇਸ਼ ਦਾ ਪ੍ਰਧਾਨ ਮੰਤਰੀ ਤੁਹਾਡੇ ਮੂਹਰੇ ਹੱਥ ਜੋੜ ਕੇ ਖੜਾ ਹੁੰਦਾ, ਤੇ ਜੇ ਪੈਸਾ ਨਾ ਹੋਵੇ ਤਾਂ ਤੁਹਾਡੀ ਜਿਹੜੇ ਤੁਹਾਡਾ ਆਦਰਸ਼ ਹੁੰਦਾ ਜਿਹਨੂੰ ਤੁਸੀਂ ਕਹਿੰਦੇ ਕਿ ਮੇਰਾ ਆਦਰਸ਼ ਸੀ, ਮਾਡਲ ਹੈ, ਮੈਂਟੋਰ ਹੈ, ਮੈਂਟੋਰ ਆ ਅਡਵਾਨੀ ਵਰਗੇ, ਉਹਨਾਂ ਨੂੰ ਫਰੰਟ ਸੀਟ ਤੋਂ ਬੈਠਿਆਂ ਨੂੰ ਵੀ ਚੱਲ ਪਿੱਛੇ ਜਾ ਕੇ ਬੈਠ। ਸੋ ਪੈਸੇ ਦਾ ਫਰਕ ਤਾਂ ਬਹੁਤ ਹੈ, ਤੇ ਜਿਹੜੇ ਕਹਿੰਦੇ ਪੈਸਾ ਚਾਹੀਦਾ ਨੀ ਉਹ ਤਾਂ ਬੇਚਾਰੇ ਫਿਰ ਕਹਿੰਦੇ ਹੁੰਦੇ ਆ ਕਿ ਚਾਹੇ ਤੁਸੀਂ ਦੁਨੀਆਂ ਤੇ ਆਏ ਚਾਹੇ ਨਹੀਂ ਆਏ, ਤੁਹਾਡੀ ਗੁੰਡਾਮੀ ਦੀ ਜ਼ਿੰਦਗੀ ਇੱਕ ਤਰ੍ਹਾਂ ਉਹਦੇ ਵਿੱਚ ਤੁਰ ਜਾਣਾ, ਤੁਹਾਨੂੰ ਕਿਸੇ ਨੇ ਜਾਣਨਾ ਨੀ। ਬਾਕੀ ਤੁਹਾਡੇ ਕੱਲ ਦੇ ਸ਼ਾਮ ਦੇ ਪ੍ਰੋਗਰਾਮ ਚ ਥੋੜੀ ਜਿਹੀ ਇੱਕ ਉਦਾਹਰਨ ਦਿੰਦਾ ਕਿ ਉਹ ਮੇਰੇ ਖਿਆਲ ਧੜਕ ਸਿੰਘ ਆਏ ਸੀਗੇ ਤੁਹਾਡੇ ਜੀ, ਬਰਾੜ ਸਾਹਿਬ, ਬਰਾੜ ਸਾਹਿਬ ਸਾਡੇ, ਹਾਂ ਬਰਾੜ ਸਾਹਿਬ, ਰਮਾਣਾ ਸਾਹਿਬ ਨਾਲ, ਉਹਨਾਂ ਦੀ ਦੇਖ ਲਓ ਵੀ ਕਿੰਨੀ ਉਹ ਕਹਿੰਦੇ ਸੀਗੇ ਵੀ ਅਸੀਂ 1982 ਤੋਂ ਲੈ ਕੇ ਉਹ ਇੰਨੇ ਤੱਕਰ ਕਰਦੇ ਸੀਗੇ, ਪਰ ਜਦੋਂ ਸੁਖਬੀਰ ਬਾਦਲ ਸਾਹਮਣੇ ਜਾਂਦੇ ਸੀਗੇ ਉਹ ਤੂੰ ਤੁੜਾਕ ਕਰਕੇ ਗੱਲ ਕਰਦਾ ਸੀ, ਵਿਗੜ ਜਾਂਦੀ ਸੀ। ਤਾਂ ਹੀ ਬਰਾੜ ਸਾਹਿਬ ਰਾਜਨੀਤੀ ਚ ਉੱਪਰਲੇ ਲੈਵਲ ਤੇ ਨਹੀਂ ਗਏ, ਤੂੰ ਤੁੜਾਕ ਬਿੰਦ ਚ ਹੀ ਕਰਦੇ ਨੇ, ਬਿੰਦ ਚ ਹੀ ਉਹ ਕਹਿੰਦੇ ਆਹ ਗੱਲ ਸਹੀ ਆ ਆਹ ਗੱਲ ਗਲਤ ਹੈ। ਸੁਖਬੀਰ ਬਾਦਲ ਤੂੰ ਤੜਾਕ ਕਰ ਜਾਂਦਾ ਮੋਰੇ, ਸੋ ਇੰਨਾ ਕੁ ਫਰਕ ਆ ਪੈਸੇ ਦਾ ਜੀ। ਪੱਟੀ ਸਾਹਿਬ, ਅਜੀਤ ਜੀ ਲਾਈਨ ਨੰਬਰ 5, ਅਜੀਤ, ਹੈਲੋ ਜੀ, ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਪੂਰਾ ਨਾਂ ਲਿਖਾਇਆ ਕਰੋ। ਓਕੇ ਜੀ,
ਗੋਦ ਨਾਈ ਵੀ ਆ ਜੀ। ਉਹ ਸਾਡੇ ਪਿੰਡ ਦੇ ਵਿਚ ਸੀਗਾ ਤੇ ਉਹ ਦੋ ਭਰਾ ਸੀ, ਇੱਕ ਭਰਾ ਦੇ ਤੇ ਸੀਗੇ, ਦੋ ਮੁੰਡੇ ਤੇ ਉਹ ਅਮਲੀ ਉਮਲੀ ਸੀਗੇ। ਉਹ ਆਪ ਜਿਹੜਾ ਸੀ ਨਾ ਦੂਜਾ ਭਰਾ ਉਹਦਾ ਤੇ ਉਹਦੀ ਘਰ ਆਈ ਤਾਂ ਮਰ ਗਈ ਤੇ ਦੋ ਕੁੜੀਆਂ ਸੀ, ਉਹ ਕੁੜੀਆਂ ਵਿਆਹੀਆਂ ਗਈਆਂ। ਕੁੜੀਆਂ ਨੂੰ ਵਰਤਨੋ ਹੀ ਅੜ ਗਿਆ ਵੀ ਮੈਨੂੰ ਕਿਤੇ ਪੈਸਾ ਧੇਲਾ ਦੇਣਾ ਪਊ। ਕੁੜੀਆਂ ਕਦੀ ਆਈਆਂ ਹੀ ਨਹੀਂ, ਇੱਕੋ ਕੱਚਾ ਜਿਹਾ ਕੋਠਾ ਸੀ, ਉਹਨੂੰ ਜਿੰਦਰਾ ਮਾਰਿਆ ਹੁੰਦਾ ਸੀ ਤੇ ਬਜ਼ੁਰਗ ਹੋਇਆ ਤੇ ਮੈਂ ਕਰਕੇ ਤੁਰਿਆ ਜਾਵਾ ਤੇ ਛਿੱਲਾਂ ਚੁਗਣ ਡਿਆ, ਜਿਹੜੀਆਂ ਆਪਾਂ ਗੰਨਾ ਚੁਗ ਕੇ ਛਿੱਲਾਂ ਸੁੱਟ ਦਿੰਦੇ ਹਾਂ ਨਾ ਥੱਲੇ, ਉਹ ਚੁਗਣ ਡਿਆ ਸੀ ਤੇ ਮੈਂ ਕਿਹਾ ਬਾਪੂ ਤੂੰ ਆ ਔਖਾ ਹੋ ਕੇ, ਮੈਂ ਕਿਹਾ ਵੀ ਤੂੰ ਛਿੱਲਾਂ ਚੁਗਣ ਡਿਆ, ਪੈਸੇ ਤੇਰੇ ਕੋਲ ਆ, ਲੋਕਾਂ ਨੂੰ ਤੂੰ ਵਿਆਜੀ ਦੇਣਾ ਤੇ ਤੂੰ ਜੇ ਦੋਮਣ ਬਾਲਣ ਲੈ ਲੈ ਨਾ ਤੇ ਤੇਰੇ ਤੋਂ ਜਿੰਨਾ ਚਿਰ ਤੂੰ ਜੀਣਾ ਮੁੱਕਣਾ ਨੀ। ਉਹ ਮੈਨੂੰ ਪਤਾ ਕੀ ਆਂਦਾ, ਉੱਠ ਕੇ ਤੇ ਮੇਰੇ ਮੂੰਹ ਵੱਲ ਵੇਖ ਕੇ ਤੇ ਆਂਦਾ ਮੈਂ ਕਹਿੰਦਾ ਰੱਬਾ ਮੇਰੇ ਵਰਗਾ ਕੋਈ ਹੋ ਜੇ ਪਰ ਹੁੰਦਾ ਨੀ। ਜਾਣਿਆ ਦੁਖੀ ਹੋਇਆ ਖਿਆਲ ਤੋਂ ਮੇਰੀ ਤੋਂ। ਉਹ ਜੀ ਲੋਕਾਂ ਨੂੰ ਵਿਆਜੀ ਪੈਸੇ ਦਿੱਤੇ ਤੇ ਛਿੱਲਾਂ ਚੁੱਕ ਕੇ ਤੇ ਉਹ ਬਾਲਦਾ ਸੀ ਰਾਤ ਨੂੰ ਰੋਟੀ ਪਾਣੀ, ਜਿਹੜੇ ਆਪਾਂ ਸਣ ਕਹਿ ਦੇਣੇ ਨਾ ਗਰਨੇ, ਮਤਲਬ ਗਰਨੇ ਕੱਢਣੇ ਤੇ ਸਣ ਦੇ ਦੇਣੀ ਤੇ ਜਿਹੜੀਆਂ ਉਹ ਤੀਲਾਂ ਉਹ ਬਾਲ ਲੈਣੀਆਂ। ਅੱਛਾ ਜੀ, ਉਹ ਜਦੋਂ ਮਰਿਆ ਨਾ, ਉਹ ਮਰਿਆ ਤੇ ਉਹਦੇ ਜਿਹੜੇ ਭਤੀਜੇ ਅਮਲੀ ਜੇ ਸੀ, ਇੱਕ ਤੇ ਨਲਕੇ ਨੁਲਕੇ ਲਾਉਂਦਾ ਸੀ, ਬੋਰ ਬਾਰ ਕਰਦਾ ਸੀ। ਉਹ ਜਦੋਂ ਮਰ ਗਿਆ ਤੇ ਉਹਨੂੰ ਚੁੱਕ ਕੇ ਤੇ ਲੈ ਗਏ ਤੇ ਜਾ ਕੇ ਸੰਸਕਾਰ ਤੇ ਕਰ ਦਿੱਤਾ, ਬਾਲਣ ਬੁਲਣ ਪਾ ਕੇ ਤੇ ਮੁੜ ਕੇ ਦੋਵੇਂ ਭਰਾ ਘਰ ਆ ਕੇ ਤੇ ਜਿੰਦਰਾ ਭੰਨਿਆ। ਜਿੰਦਰਾ ਭੰਨ ਕੇ ਜਿਹੜੇ ਪੈਸੇ ਸੀ ਉਹ ਕੱਢੇ ਤੇ ਜਾ ਕੇ ਦੋਵੇਂ ਭਰਾ ਉੱਥੇ ਲੜਨ, ਉਹ ਆਖਣ ਮੈਨੂੰ ਪਹਿਲੋਂ ਦੇ ਤੇ ਦੂਜਾ ਆਖਣ ਮੈਨੂੰ ਪਹਿਲੋਂ ਦੇ। ਇਹ ਅਸਲ ਜ਼ਿੰਦਗੀ, ਇਹ ਅਸਲ ਜ਼ਿੰਦਗੀ। ਭੁਲਿੰਦਰਪਾਲ ਸਿੰਘ ਜੀ ਲਾਈਨ ਨੰਬਰ 6। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਸਤਿ ਸ੍ਰੀ ਅਕਾਲ। ਪੈਸੇ, ਪੈਸਾ ਵੱਧ ਹੋਵੇ ਤਾਂ ਉਹਦੇ ਵਰਗਾ ਸਕੂਨ ਵੀ ਕੋਈ ਨੀ ਜੀ, ਤੇ ਵੱਧ ਪੈਸੇ ਵਰਗਾ ਫਿਰ ਫਿਕਰ ਵੀ ਕੋਈ ਨੀ ਹੈਗਾ, ਜੇ ਕਈ ਵਾਰ ਬਾਹਲੇ ਪੈਸੇ ਨਾਲ ਫਿਕਰ ਵੀ ਹੋ ਜਾਂਦਾ ਬੰਦੇ ਨੂੰ। ਸੋ ਮੈਂ ਤਾਂ ਇਹ ਕਹਿੰਦਾ ਵੀ ਜੇ ਤੁਸੀਂ ਟਿਮ ਹੋਟਲ ਵੀ ਜਾਂਦੇ ਹੋ, ਦੋ ਢਾਈ ਡਾਲਰ ਦੀ ਕੌਫੀ ਲੈ ਕੇ ਪੀਂਦੇ ਹੋ, ਉਹ ਪੀਣ ਵਾਲਾ ਸਮੇਂ ਦੇ ਵਿੱਚ ਦੇਖੋ ਵੀ ਤੁਸੀਂ ਫਿਕਰ 'ਚ ਬੈਠੇ ਹੋ ਕਿ ਸਕੂਨ 'ਚ ਬੈਠੇ ਹੋ, ਕਿਹੜੀ ਹਿਸਾਬ ਨਾਲ ਬੈਠੇ ਹੋ, ਚਾਹੇ ਤੁਸੀਂ ਗਰੀਬ ਹੋ ਚਾਹੇ ਪੈਸਾ ਬਹੁਤ ਆ, ਇਹ ਸਾਰੀ ਚੀਜ਼ ਵਿਚਾਲੇ ਪਾਸੇ ਇੱਕ ਫਿਕਰ ਹੀ ਆ। ਉਹ ਡਿਪੈਂਡ ਕਰਦਾ ਵੀ ਬੰਦਾ ਉਹਨੂੰ ਕਿਹੜੇ ਢੰਗ ਨਾਲ ਅਬਜ਼ਰਵ ਮਤਲਬ ਕਰ ਰਿਹਾ, ਵੀ ਫਿਕਰ ਦੇ ਵਿੱਚ ਬੈਠਾ ਕਿ ਸਕੂਨ ਦੇ ਵਿੱਚ ਬੈਠਾ, ਭਾਵੇਂ ਉਹ ਗਰੀਬ ਆ ਭਾਵੇਂ ਉਹ ਅਮੀਰ ਆ ਜੀ। ਥੈਂਕ ਯੂ ਬਾਈ ਜੀ। ਕੰਗ ਸਾਹਿਬ ਦੱਸਿਓ ਜੀ, ਫਿਰ ਪੈਸੇ ਦੀ ਕਿੰਨੀ ਕੁ ਲੋੜ ਹੈ? ਪੈਸੇ ਦੀ ਲੋੜ ਤਾਂ ਦੇਖੋ ਜੀ, ਗੱਲਾਂ ਜੋ ਮਰਜ਼ੀ ਕਰੀਏ, ਲੋੜ ਤਾਂ ਇਹਦੀ ਬਹੁਤ ਆ, ਪਰ ਦੇਖੋ ਇਹ ਤੋਂ ਬਿਨਾਂ ਤਾਂ ਜ਼ਿੰਦਗੀ ਚੱਲਣੀ ਵੀ ਹੈ ਨਹੀਂ। ਤੇ ਇਹ ਗੱਲਾਂ ਏਦਾਂ ਵੀ ਸਬਰ ਤਾਂ ਸਿੰਘ ਸਾਹਿਬ ਦੱਸ ਰਹੇ, ਸਬਰ ਤਾਂ ਹੈ ਸੰਤੋਖ ਨਾਲ, ਪਰ ਸ਼ਤਰੰਜ ਦੀ ਖੇਡ ਜਿਹੀ ਵੀ ਹੈ, ਤੁਸੀਂ ਕਿੱਦਾਂ ਕਿਹੜੇ ਪਾਸੇ ਨੂੰ ਕਿੱਦਾਂ ਕਿੰਨਾ ਕਿੱਦਾਂ ਕਿੱਦਾਂ ਕਮਾ ਦਿੰਦਾ। ਹਾਂਜੀ ਕਮਾ ਦਿੰਦਾ। ਹੁਣ ਤੁਸੀਂ ਜੇ ਉਹ ਬੜੇ ਬਰੀਕੀ ਜੇ ਨਾ ਤੁਰੇ ਜਾਓ, ਜ਼ਿੰਦਗੀ ਸਕੂਨ ਚ ਚੱਲੀ ਜਾਂਦੀ ਆ ਕਈਆਂ ਦੀ। ਹੁਣ ਬੜੇ ਮੈਂ ਦੇਖਿਆ ਇੱਥੇ ਬੰਦਾ ਡਿਪਰੈਸ਼ਨ ਚ ਚੱਲ ਗਿਆ, ਉਹਦੀ ਪ੍ਰੋਪਰਟੀ ਬਹੁਤ ਮਹਿੰਗੀ ਹੋ ਗਈ, 5 ਲੱਖ ਦੇ ਤਾਂ ਕਹਿੰਦੀ ਗੌਰਮੈਂਟ, ਕਹਿੰਦੀ ਟੈਕਸ ਦਿਓ। ਉਹ ਬਥੇਰਾ ਚੱਲ ਕੋਈ ਰੱਖੀ ਆ, ਪਰ ਉਹਨੂੰ ਦੇਣਾ ਪਿਆ ਤਾਂ ਡਿਪਰੈਸ਼ਨ ਚ ਚੱਲਾ ਗਿਆ। ਦੱਸੋ ਏਦਾਂ ਵੀ ਹੋ ਜਾਂਦੀ ਹੈ। ਪਰ ਮੈਂ ਸੋਚਦਾ ਵੀ ਇਹ ਇੱਕ ਕਿੱਦਾਂ ਬਹੁਤ ਹੀ ਜਾਂ ਤਾਂ ਇਹਦੀਆਂ ਕਲਾਸਾਂ ਲਾਈਆਂ ਜਾਣ, ਫੇਰ ਕਿਤੇ ਜਾ ਕੇ ਸਬੂਤ ਆਊ। ਨਹੀਂ ਕਲਾਸਾਂ ਨੀ, ਕਲਾਸਾਂ ਨੀ, ਸਿੱਧਾ ਜਿਹਾ ਕੰਮ ਆ, ਦੱਸਦਾ ਹੁਣੇ ਮੈਂ ਦੱਸਦਾ। ਸਾਹਿਬ ਮਕਾਨ ਸਿੰਘ ਗਿੱਲ ਜੀ ਲਾਈਨ ਨੰਬਰ 2। ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਗਿੱਲ ਸਾਹਿਬ, ਬਹੁਤ ਚਿਰਾਂ ਬਾਅਦ ਆਏ ਹੋ, ਠੀਕ ਠਾਕ ਹੋ? ਉਹ ਬਸ ਬਿਲਕੁਲ ਠੀਕ ਠਾਕ ਆ ਜੀ। ਗੱਲ ਪਤਾ ਕੀ ਹੈ, ਜਦੋਂ ਤੁਹਾਡਾ ਪ੍ਰੋ ਹੁੰਦਾ ਨਾ ਉਦੋਂ 10 ਵਜੇ ਗੁਰਦੁਆਰੇ ਚਲੇ। ਕੋਈ ਨਾ ਕੋਈ ਨਾ ਕੋਈ ਨਾ, ਬਸ ਤੁਸੀਂ ਤਕੜੇ ਹੋਣੇ ਚਾਹੀਦੇ ਹੋ, ਬਸ ਠੀਕ। ਬਾਕੀ ਬਹੁਤ ਬਹੁਤ ਵਧੀਆ ਸਾਰੇ, ਬਹੁਤ ਸ਼ੁਕਰ ਹੈ। ਪੁੱਛਾ ਦੇਖੋ, ਮੈਂ ਇਹ ਗੱਲ ਕਹਿਣਾ ਹੈ ਜੀ, ਬਈ ਪੈਸਾ ਤਾਂ ਚਾਹੁੰਦਾ ਤਾਂ ਹਰੇਕ ਹੈ ਜੀ, ਪੈਸਾ ਹੋਣਾ ਵੀ ਚਾਹੀਦਾ ਜੀ, ਲੇਕਿਨ ਇਹ ਨੀ ਕਿ ਬੰਦੇ ਪੈਸੇ ਇਕੱਠੇ ਕਰਨ ਲਈ ਇਨਸਾਨ ਦੀਆਂ ਜਿਹੜੀਆਂ ਉਹਨਾਂ ਨੂੰ ਭੁਲਾ ਦਈਏ। ਦੂਜੀ ਗੱਲ, ਮੈਂ ਸਿਰਫ ਇੱਕ ਵਾਰ ਅਮਰੀਕਾ ਗਿਆ ਇੱਥੋਂ ਐਪਸੂਰ ਤੋਂ, ਤੇ ਸਕੀਨ ਸਾਹਿਬ ਦੀ ਗੱਲ ਸੁਣੀ ਸੀ ਜੀ, ਉਹ ਬੰਦੇ ਦੇ ਮਨ ਤੇ ਅਸਰ ਮੇਰੇ ਇੰਨਾ ਹੋਇਆ। ਉਹ ਕਹਿੰਦਾ ਵੀ ਜਿਸ ਕਿਸੇ ਨੇ ਪਹਿਲੀ ਵਾਰ ਕਣਕ ਬੀਜੀ, ਉਹ 10-20 ਸ਼ੇਰ ਦਾਣਾ ਪਾ ਕੇ ਆਏ, ਲੋਕ ਕਹਿੰਦੇ ਨੇ ਕਮਲਾ ਹੈ। ਜਦੋਂ ਉਹਦਾ ਰਿਜ਼ਲਟ ਆਉਂਦਾ ਫਿਰ ਪਤਾ ਲੱਗਦਾ ਵੀ ਕਿੰਨੀ ਕਣਕ ਨਿਕਲਦੀ ਉਹਦੀ। ਉਹ ਕਹਿੰਦਾ ਪੁੰਨਦਾਨ ਦਾ ਮਸਲਾ ਇਹੋ ਹੀ ਆ, ਤੇ ਮੇਰੇ ਉਹ ਦਿਲ ਚ ਇੰਨਾ ਵਸ ਗਿਆ। ਮੈਂ ਇੰਨਾ ਕਹਿੰਦਾ ਕਿ ਆਪਦੇ, ਮੈਂ ਨੀ ਕਹਿੰਦਾ ਲੋੜਵੰਦ ਨੂੰ ਜ਼ਰੂਰ ਜ਼ਰੂਰ, ਜੇ ਤੁਹਾਨੂੰ ਰੱਬ ਨੇ ਦਿੱਤੇ ਜਿਹੜੇ ਕਿਸਮਤ ਵਾਲੇ, ਮੈਂ ਕਹਿੰਦਾ
ਔਰ ਮੈਂ ਕਿਸਮਤ ਵਾਲੇ ਤਾਂ ਗਿਣੂੰਗਾ ਜੇ ਉਹਦੇ ਆਪਦੇ ਲੋੜ ਦੇ ਮੁਤਾਬਕ ਦਸਵਾਂ ਹਿੱਸਾ ਪੰਜਵਾਂ ਦਸਵਾਂ ਉਹ ਕੱਢ ਕੇ ਕਿਸੇ ਲੋੜਵੰਦ ਦੇ ਕੰਮ ਦਾ ਉਹਦੀ ਖੁਸ਼ੀ ਕਦੇ ਚੈੱਕ ਕਰਕੇ ਦੇਖੋ ਉਹ ਕਿੰਨੀ ਖੁਸ਼ੀ ਹੁੰਦੀ ਹੈ ਤੇ ਉਹਦੇ ਤੁਹਾਨੂੰ ਪਰਮਾਤਮਾ ਫਲ ਕਿੰਨਾ ਦਿੰਦਾ ਇਹ ਮੈਂ ਇੰਨਾ ਕੀ ਹੈ ਵੀ ਸਬਰ ਸੰਤੋਖ ਦੇ ਨਾਲ ਵੀ ਪੈਸਾ ਹੋਵੇ ਤੇ ਬਹੁਤ ਵਧੀਆ ਜੀ ਧੰਨਵਾਦ ਤੁਹਾਡਾ ਹਰਵੰਸ ਸਿੰਘ ਲਾਈਵ ਨੰਬਰ 3 ਹਾਂਜੀ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਦੇਖੋ ਜੀ ਇੱਕ ਹੁੰਦਾ ਦੁੱਖ ਇੱਕ ਹੁੰਦਾ ਸੁੱਖ ਤੇ ਇੱਕ ਹੁੰਦਾ ਇਹਨਾਂ ਦੋਨਾਂ ਤੋਂ ਉੱਪਰ ਆਨੰਦ ਵਾਹ ਜਿਹੜਾ ਪੈਸਾ ਉਹ ਪੈਸੇ ਦਾ ਨਾ ਹੋਣਾ ਤੁਹਾਨੂੰ ਦੁੱਖ ਦਿੰਦਾ ਪਰ ਪੈਸੇ ਦਾ ਹੋਣਾ ਤੁਹਾਨੂੰ ਸੁੱਖ ਦਊਗਾ ਇਹ ਜ਼ਰੂਰੀ ਨਹੀਂ ਪੈਸਾ ਹੋਣ ਨਾਲ ਤੁਹਾਨੂੰ ਸੁੱਖ ਆਜੂਗਾ ਇਹਦੀ ਕੋਈ ਗਰੰਟੀ ਨਹੀਂ ਹੁੰਦੀ ਹਾਂ ਨਾ ਹੋਣ ਨਾਲ ਦੁੱਖ ਜ਼ਰੂਰ ਇਸ ਕਰਕੇ ਲੋਕਾਂ ਨੂੰ ਲੱਗਦਾ ਵੀ ਜਿੱਦਣ ਆਊਗਾ ਤਾਂ ਸ਼ਾਇਦ ਸੁੱਖ ਵੀ ਆਜੂ ਤੇ ਸੁੱਖ ਕਿਉਂ ਨਹੀਂ ਆਉਂਦਾ ਉਹਦੇ ਨਾਲ ਪੈਸੇ ਨਾਲ ਸੁੱਖ ਕਿਉਂ ਨਹੀਂ ਆਉਂਦਾ ਦੱਸਦਾ ਜੀ ਉਹ ਵੀ ਉੱਥੇ ਵੀ ਆਉਣਾ ਹੁਣ ਜੇ ਇੱਕ ਆਪਣੇ ਪਿੱਛੇ ਭਾਈ ਸਾਹਿਬ ਆਏ ਸੀ ਉਹ ਪੁੱਛ ਕੇ ਗਏ ਵੀ ਇਹਦਾ ਹੱਲ ਦੱਸੋ ਤੁਸੀਂ ਕਿਹਾ ਵੀ ਚਲੋ ਮੈਂ ਵੀ ਦੱਸਦਾ ਵੈਸੇ ਤਾਂ ਜੇ ਇਹਦਾ ਹੱਲ ਲੱਭਣਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਸਮਝੋ ਤੇ ਉਸ ਚੀਜ਼ ਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰੋ ਇਕੱਲਾ ਪਾਠ ਹੀ ਨਾ ਰੱਡੀ ਚੱਲੋ ਕੀ ਕਹਿੰਦੇ ਸਾਹਿਬ ਉਹਦੇ ਹੁਣ ਆਨੰਦ ਸਾਹਿਬ ਦੇ ਵਿੱਚ ਇੱਕ ਲਾਈਨ ਆਉਂਦੀ ਹੈ ਜੀ ਤੁਸੀਂ ਬਾਬੇ ਨੇ ਐਗਜ਼ਾਮਪਲਾਂ ਹੀ ਇੰਨੀਆਂ ਤਕੜੀਆਂ ਦਿੱਤੀਆਂ ਨੇ ਉਹ ਕਹਿੰਦੇ ਜੈਸੀ ਅਗਨ ਉਧਰ ਮੈਂ ਤੈਸੀ ਬਾਹਰ ਮਾਇਆ ਮਾਇਆ ਅਗਨ ਸਭ ਇੱਕੇ ਜਿਹੀ ਕਰਤੇ ਖੇਲ ਰਚਾਇਆ ਜਿਹੜੀ ਬਾਂ ਦੇ ਪੇਟ ਦੇ ਵਿੱਚ ਇੱਕ ਆਪਣੇ ਬੱਚੇ ਲਈ ਖਿੱਚ ਹੈ ਨਾ ਵੀ ਮੇਰੇ ਬੱਚੇ ਨੂੰ ਤੱਤੀ ਵਾਹ ਨਾ ਲੱਗਿਆ ਨਾ ਐਸੀ ਖਿੱਚੀ ਮਾਇਆ ਦੀ ਹੈ ਜੇ ਤੁਸੀਂ ਮਾਂ ਨੂੰ ਕਹਿ ਦੋ ਵੀ ਆਪਣੇ ਬੱਚੇ ਦਾ ਫਿਕਰ ਛੱਡ ਦੇ ਉਹੋ ਜਿਹੀ ਮਾਇਆ ਦੇ ਵਿੱਚ ਫਸੇ ਹੋਏ ਬੰਦੇ ਨੂੰ ਕਹਿਣਾ ਹੋਵੇ ਵੀ ਮਾਇਆ ਦਾ ਫਿਕਰ ਕਰਨਾ ਛੱਡ ਦੇ ਅੱਛਾ ਮਾਇਆ ਇਕੱਲੀ ਪੈਸਾ ਨੀ ਮਾਇਆ ਪੁੱਤ ਦੀ ਭੁੱਖ ਹਰ ਕਿਸੇ ਹਰ ਕਿਸਮ ਦੀ ਚੀਜ਼ ਨੂੰ ਤੁਸੀਂ ਮਾਇਆ ਕਹਿ ਸਕਦੇ ਜਿਹੜਾ ਬੰਦਾ ਆਨੰਦ ਚ ਆ ਗਿਆ ਉਹਦੇ ਕੋਲੇ ਪੈਸਾ ਹੋਵੇ ਨਾ ਹੋਵੇ ਉਹ ਆਨੰਦ ਦੇ ਵਿੱਚ ਰਹਿੰਦਾ ਉਹ ਸ਼ੁਕਰ ਦੇ ਵਿੱਚ ਰਹਿੰਦਾ ਸੰਤੋਖ ਦੇ ਵਿੱਚ ਰਹਿੰਦਾ ਜਿਹੜਾ ਹੁਣ ਜੇ ਤੁਸੀਂ ਕਹਿੰਦੇ ਹੋ ਵੀ ਪੈਸਾ ਆਉਣ ਨਾਲ ਸੁੱਖ ਕਿਵੇਂ ਨਹੀਂ ਆਉਂਦਾ ਆਪਾਂ ਬਹੁਤ ਐਗਜ਼ਾਮਪਲਾਂ ਦੇਖ ਸਕਦੇ ਹਾਂ ਕੈਨੇਡਾ ਦੀ ਸਟੱਡੀ ਦੱਸਦੀ ਆ ਵੀ ਜਿੰਨੇ ਬੰਦਿਆਂ ਦੀ ਲੋਟਰੀ ਲੱਗਦੀ ਆ 80% ਬੰਦੇ ਆਉਣ ਵਾਲੇ 5-10 ਸਾਲਾਂ ਦੇ ਵਿੱਚ ਬਰਬਾਦ ਹੋ ਜਾਂਦੇ ਆ ਚਾਹੇ ਡਰੱਗਸ ਦੇ ਵਿੱਚ ਪੈ ਗਏ ਕੁਛ ਪੈ ਗਿਆ ਜਿਹੜੇ ਬਚਦੇ ਨੇ ਉਹ ਤਾਂ ਉਹ ਰਹਿ ਜਾਂਦੇ ਆ ਜਿਹੜੇ 80-85 ਸਾਲ ਦੇ ਉੱਤੇ ਲੋਟਰੀ ਜਿੱਤਦੇ ਆ ਥੈਂਕ ਯੂ ਬਾਈ ਜੀ ਮੇਰੇ ਕੋਲ ਸਮਾਂ ਘੱਟ ਆ ਸੋਰੀ ਕੰਟੈਂਟ ਸਰਾ ਹਰਵੰਤ ਸਿੰਘ ਹੁਣੀ ਕਹਿੰਦੇ ਸਬਰ ਦੇ ਨਾਲ ਤੁਸੀਂ ਅਮੀਰ ਹੋ ਜੰਡੀ ਸਾਹਿਬ ਗੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਗੱਲ ਸਾਹਿਬ ਮੇਰੇ ਫਰੈਂਡ ਸਰਕਲ ਚ ਆਪਣੇ ਵਰਗੇ ਤੁਹਾਡੇ ਵਰਗੇ ਮੇਰੇ ਵਰਗੇ ਬੰਦਿਆਂ ਤੋਂ ਲੈ ਕੇ ਇੱਦਾਂ ਦੇ ਬੰਦੇ ਵੀ ਆ ਗਏ ਜਿਹੜੇ ਬਿਲੀਅਨ ਤਾਈ ਵੀ ਹੈਗੇ ਲੋਕੀ ਪਰ ਮੈਨੂੰ ਲੱਗਦਾ ਜਿਹੜੇ ਕੰਟੈਂਟ ਹੈ ਉਹ ਆਪਾਂ ਹੀ ਆ ਆਪਣੇ ਤੋਂ ਜ਼ਿਆਦਾ ਕੰਟੈਂਟ ਕੋਈ ਨੀ ਉਹਨਾਂ ਕੋਲ ਪੈਸੇ ਹੋਣਗੇ ਪਰ ਜਿਹੜੀ ਕੰਟੈਂਟ ਹੈ ਜਿਹੜਾ ਆਨੰਦ ਆਪਣੇ ਕੋਲ ਆ ਉਹ ਭਾਲਦੇ ਆ ਵੀ ਤੁਹਾਡਾ ਕਿਤੇ ਸਾਨੂੰ ਵੀ ਆਨੰਦ ਮਿਲ ਜਾਏ ਆਨੰਦ ਆਪਣੇ ਕੋਲੇ ਰਹਿ ਜਾਂਦਾ ਜਿਹੜੇ ਆਪਣੇ ਵਾਲੀ ਲਾਈਫ ਚ ਆ ਉੱਥੇ ਕਹੋਵੇ ਜਿੱਥੇ ਨਾ ਤੇ ਅਮੀਰਾਂ ਚ ਨਾ ਗਰੀਬਾਂ ਚ ਤੁਹਾਡਾ ਰੋਟੀ ਪਾਣੀ ਚੱਲੀ ਜਾਂਦਾ ਆਕਾਸ਼ ਦੇ ਉੱਤੇ ਛੱਤ ਆ ਬਸ ਇਹ ਹੀ ਚਾਹੀਦਾ ਥੈਂਕ ਯੂ ਸਾਡਾ ਪੂਰਾ ਕੰਟੈਂਟ ਫੁੱਲ ਭਰਾ ਸੁਨੀਲ ਸੁਨੀਲ ਜੀ ਕੀ ਕਹਿਣਾ ਚਾਹੁੰਦੇ ਹੋ ਮੈਂ ਗੁਰਬਾਣੀ ਦੀ ਪਹਿਲਾਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਗੁਰਬਾਣੀ ਚੋਂ ਹੀ ਮੈਂ ਉਦਾਹਰਨ ਦੇਣੀ ਚਾਹੂੰਗਾ ਜੀ ਧਨ ਧਰਨੀ ਔਰ ਸੰਪਤ ਸਗਰੀ ਜੋ ਮਾਨਿਓ ਅਪਣਾਈ ਤਨ ਝੂਠੇ ਚ ਸੰਗ ਨਾ ਚਾਲੇ ਕਹਾ ਤਾਹੈ ਲਪਟਾਈ ਆਪਾਂ ਸਿਕੰਦਰ ਦੀਆਂ ਕਹਾਣੀਆਂ ਵੀ ਸੁਣਦੇ ਹਾਂ ਸਿਕੰਦਰ ਦੇ ਉਹਨਾਂ ਬਾਰੇ ਸੀਗੇ ਠੀਕ ਹੈ ਤੇ ਇਹ ਗੁਰੂ ਗ੍ਰੰਥ ਸਾਹਿਬ ਤਾਂ ਸਪਸ਼ਟ ਲੱਗਾ ਪਰ ਹੈ ਕੀ ਆ ਅਸੀਂ ਆਪਣੇ ਗੁਰੂ ਨੂੰ ਨਾ ਸਿਰਫ ਤੇ ਸਿਰਫ ਕੱਪੜੇ ਪਾ ਕੇ ਪੂਜਾ ਦਾ ਬਣਾ ਲਿਆ ਹੋਇਆ ਸੋਰੀ ਟੂ ਸੇ ਸਾਰਿਆਂ ਨੇ ਨੀ ਜ਼ਿਆਦਾਤਰ ਨੇ ਇਸੇ ਕਰਕੇ ਆਪਾਂ ਜਬਕਦੇ ਜੇ ਰਹਿੰਦੇ ਹਾਂ ਜਿਹੜੀ ਕੰਟੈਂਟਮੈਂਟ ਹੈ ਇੰਗਲਿਸ਼ ਦੇ ਇੱਕ ਪੋਇਟ ਨੇ ਲਿਖਿਆ ਕੰਟੈਂਟਮੈਂਟ ਇਜ਼ ਅ ਸਟੇਟ ਆਫ ਮਾਇੰਡ ਇਹ ਆਪਣੀ ਮੈਂਟਲ ਸਟੇਜ ਆ ਪੈਸੇ ਨਾਲ ਨੀ ਫਰਕ ਪੈਣਾ ਜਿਹੜੀ ਦਸ਼ਾ ਚ ਰਹਿੰਦੇ ਹੋ ਉਹਦੇ ਚ ਜਿਹੜੀ ਸੰਤੁਸ਼ਟੀ ਹੈ ਉਹੀ ਤੁਹਾਡੀ ਅਮੀਰੀ ਹੈ ਗਰੀਬ ਕੋਈ ਵੀ ਹੈ ਨੀ ਥੈਂਕ ਯੂ ਬਾਈ ਜੀ ਸਮਾਂ ਘੱਟ ਹੈ ਅਖੀਰ ਚ ਇੱਕੋ ਹੀ ਬੇਨਤੀ ਕਰਾਂ ਵੀ ਪੈਸਾ ਤੁਹਾਡੀ ਜ਼ਿੰਦਗੀ ਦੀ ਜ਼ਰੂਰਤ ਹੈ ਪੈਸਾ ਤੁਹਾਨੂੰ ਚਾਹੀਦਾ ਜ਼ਿੰਦਗੀ ਬਸਰ ਕਰਨ ਲਈ ਚਾਹੇ ਪੰਜਾਬ 'ਚੋਂ ਇੱਥੇ ਹੋ ਪੈਸਾ ਬਹੁਤ ਵੱਡੀ ਤਾਕਤ ਹੈ ਪਰ ਤੁਹਾਡੇ ਵਿਅਕਤੀਤਵ ਤੁਹਾਡੇ ਜਬੇ ਅੱਗੇ ਤੁਹਾਡੀ ਅਣਖ ਅੱਗੇ ਤੁਹਾਡੀਆਂ ਕਦਰਾਂ ਕੀਮਤਾਂ ਅੱਗੇ ਪੈਸਾ ਕੱਖ ਨਹੀਂ ਪੈਸਾ ਤੁਹਾਨੂੰ ਬਹੁਤ ਹੀ ਆਨੰਦ ਦੇ ਸਕਦਾ ਹੈ ਪਰ ਜੇ ਜ਼ਿੰਦਗੀ ਦੇ ਵਿੱਚ ਸਬਰ ਹੈ ਜੇ ਸਬਰ ਹੈ ਨਹੀਂ ਫਿਰ ਪੈਸਾ ਤੁਹਾਡੇ ਲਈ ਨਰਕ ਦਾ ਦੁਆਰ ਹੈ ਮਤਲਬ ਲਿਵਿੰਗ ਇਨ ਹੈਲ ਇੱਥੇ ਮੈਂ ਹੁਣ ਬਈ ਅੱਛਾ ਆਹ ਤਾਂ ਆ ਗਿਆ ਇਹਦੇ ਬਾਅਦ ਕੀ ਹੈ
जे किसी लख डालर साल का कमाने वाले लख डालर का चैक आ गया लख बैंक कमा जमा करा के कहना भी हूँ अगे की ये नहीं उन्हें सोचा भी मैनू साल के पैसे मिल गए ये मैं हमें ट्रिप पर जावा मैं घूमा मैं फिर नो जब तक तुम पैसे का आनंद नहीं लेंदे पैसे का कोई फायदा नहीं पैसे का नापा कोई नहीं है किसी नूं देख के एक ने जिन्हां कोल 100-100 million के जहाज ने अपने 400-400 million दीयां किश्तियां ने याट्स ने पर की उहनां च बह के खुश ने एक इकोनमी च बैठा किसी दे जहाज च खुश हो सकदा यस इकोनमी वाला खुश हो सकदा सेहत वधिया रखो वधिया खाओ अज जिहड़ा आनंद कर सकदे हो तुहाडी लिमिट दे मुताबक अज ही आनंद करो कल दा जीउणा नरका जिहड़ा कल लंघ गया वह भी नरक है अज च ही जीउणा है तो पैसे का आनंद जे 5,000 कमाने चो 500 डालर तुम अपने उपर नहीं लाया फिर वह 5,000 कमाने का कोई मतलब नहीं हुण यह सवाल आऊगा भी 5,000 ना मेरा तो पूरा नहीं पैंदा मैं 500 किवें ला लवां उत्थे ही है फिर सबर उत्थे ही है तुहाडियां की जिहड़ियां खर्चे घटाउण दी गल उत्थे ही आर्ट है एक जीउणा आर्ट है बाकी उस परवरदिगार का शुक्र मैडिटेशन जिंदगी दे विच जिन्हूं पाठ कह लो धर्म कह लो चप मार के बैठना कह लो मंदिर मस्जिद गुरद्वारे ईसाइयां दे गिरजाघर च जाना कह दो सारियां तो उपर उस परवरदिगार का शुक्र कि अज तुसीं जीव रहे हो पर जेब च पाए हुए 100 डालर का माण वह बड़ा जरूरी है किसे वल वेख के झूरना नहीं ਇਹ ਬਹੁਤ ਵੱਡੀ ਗੱਲ ਆ ਕੋਈ ਪੈਸਾ ਤੁਹਾਡੇ 'ਤੇ ਦਬਸ਼ ਪਾ ਕੇ ਤੁਹਾਡੇ 'ਤੇ ਮਦਦ ਤੁਹਾਨੂੰ ਦਿਖਾ ਕੇ ਅਤੇ ਤੁਹਾਨੂੰ ਜਾਲ 'ਚ ਫਸਾ ਕੇ ਤੁਹਾਡੇ ਤੋਂ ਗਲਤ ਕੁਛ ਕਰਾ ਲਵੇ ਫਿਰ ਉਹ ਸਾਰੀ ਜ਼ਿੰਦਗੀ ਲੱਤਾਂ ਘੜੀਸ ਕੇ ਨਰਕ 'ਚ ਜਿਉਣੀ ਹੈ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਅਤੇ ਸਬਰ 'ਚ ਰਹਿਣਾ ਚਾਹੀਦਾ ਅਤੇ ਮੂੰਹ 'ਚੋਂ ਨਿਕਲਣਾ ਚਾਹੀਦਾ ਸ਼ੁਕਰ ਅਦਾ 'ਤੇ ਤੇਰਾ ਸ਼ੁਕਰ ਹੈ ਕੱਲ੍ਹ ਨੂੰ ਮੁੜਦਿਆਂ ਫਿਰ